हेलो, सलाम, नमस्ते, सत श्री अकाल। मैं हाँ थोड़ी होस्ट ते दोस्त मोनी गिल। सत श्री अकाल, नमस्कार, अस्सलाम वालेकुम। मैं हाँ कुलदीप गिल ते तुसी देख रहे हो जस्ट चिल विद मिस्टर एंड मिसेस गिल। सुनो जी, मिस्टर मिसेस गिल, मेरा हुन डायलॉग मैं लगता फेवरेट हो गया। चिल कराने हैं एवरी टाइम विद सुरां दे नाल, और कोशिश कर दे कि यंग जनरेशन नू नाल इंक्लूड कर सकी। और अगर वाई नॉट, अगर यंग जनरेशन बा कमाल गा रही होवे, रागा नू गा रही होवे, सुरीला गा रही होवे, क्लासिकल गा रही होवे, ते क्यों नहीं। सो लो जी, अज जिहड़ी मैं यंग टैलेंट लैके आ रही हाँ, मेरे दिल दे बहुत करीब है। क्योंकि इस करके नहीं क्योंकि मेरे भरा ने उन्हें रैकमेंड किया है वह भी एक रीज़न है, तो इस करके क्योंकि वह कुड़ी ने प्रूव किया है कि शी इज़ अ ऑसम सिंगर। तो ज़्यादा देर ना लगाते हुए मैं नाम दस देवा, रूपम बरनारिया। सो रूपम बरनारिया जी, बहुत बहुत स्वागत है माई टीवी ते। सत श्री अकाल। सत श्री अकाल। सत श्री अकाल मैम। सत श्री अकाल सर। की हाल चाल है तोड़े? हाउ आर यू जी? सब बिल्कुल ठीक। सब बिल्कुल ठीक। साडी आवाज प्रॉपर आ रही है? हां जी, हां जी मैम। चलो दैट्स गुड। और मेनू भी आवाज पूरी बिल्कुल सही सुनाई दे रही है जी। जिस तरह भी साडी ऑडियंस आज, मेरे ख्याल मेनू लगता है शी इज द यंगेस्ट वन अज तक दे जिन्ने फनकार आए ने, मैनू लगता है सब तो यंग कुड़ी है। और मैनू लगता है सब तो भारी भी पैन वाली है, क्योंकि ये छोटा पैकेट बड़ा धमाका है। अज बस लाज रखी तू मेरी ओ मैम, बस तुहाडा आशीर्वाद चाहिदा, वड्डियां दा आशीर्वाद चाहिदा मैम। बस बहुत सारी सो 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 ग्रेटफुल, सो ग्रेटफुल कि तुसी मैम मैनू मौका दिता कि मैं तुहाडे नाल अज गलबात कर सकां। और जिन्ने भी सारे गुणी जन ने सारे मैं तो कुछ भी नहीं है जी। मैं बहुत थैंकफुल हाँ, और सब तो ज्यादा स्पेशली मैं जो जड़ा जिन्हों का थैंक करना चाहनी हूँ, एजाज शेर अली सर ने, क्योंकि उन्हों की बदौलत ही मैं अज तुहाडे नाल गलबात कर पा रही हूँ। और सारे नाल ही बिल्कुल सही। देखो जी, तुसी जिस शहर चो बिलोंग करते हो ना, उस शहर नो साडे सजदे जांदे ने सारी दुनिया। साडा भी सत श्री अकाल उथे अमृतसर। जदों भी मत्था टेकन जाओ ते साडे वालों मिस्टर और मिसेस गिल नो याद रखना, उदों एक मत्था जरूर टेकना मैम। बस तुसी ऑर्डर करना है मैनू। ओ सो स्वीट। और लो जी, जिस तरह की मैं दस रही सी कि एक कुड़ी जी क्लासिकली एडी वॉइस, एक तो बहुत खूबसूरत है, खुद भी खूबसूरत है, शी इज वेरी यंग। वैसे बाय द वे, हाउ ओल्ड आर यू? बहुत यंग कुड़ी है। और आई एम वेरी प्राउड एक्चुअली, ये बहुत सारा हार्डवर्क और बहुत सारी मेहनत जी बच्चे नू कुछ सिखाने वास्ते लगती है। पेरेंट्स सो सब तो पहला इतने तुहाडे मम्मी डैडी वास्ते, उन्हां वास्ते तालियां, क्योंकि अगर वो अगर बच्चों नू पुश ना करन और म्यूजिक वाले पासे ना पान तो पॉसिबल नहीं है जर्नी है। बिल्कुल मैम, बिल्कुल। जिन्नी कु मैं बायो पढ़ी तुहाडी, आई थिंक योर डैड प्लेज तबला और जी सर जी, ही बिलोंग्स टू पंजाब घराना, राइट जी सर। एक्चुअली मैं दसना चाहनी हूँ कि मेरी सारी ही फैमिली म्यूजिक नाल जुड़ी है। तबला दे वादक ने जी। सॉरी। और जी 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 बिल्कुल बिल्कुल, मेरे चाचा जी, ताया जी, सारे ही। अरे वाह, इधर भी तबला फिर तेरा उस्ताद अल्लाह रखा जी, तेरे शागिर्द ने कुलदीप। अरे अरे वाह सर, वाह सर, क्या बात। सो वी लव पंजाब घराना बिकॉज़ वी बिलोंग टू पंजाब घराना। बिल्कुल सर। बड़ी खुशी भी होंदी है कि जदों म्यूजिकल कराने नाल पूरा कराना अपना ही फैमिली दा कराना जुड़िया होवे, सो इस तो बेस्ट की हो सकता है। और आई एम सो प्राउड। एक होर इत्थे मैं प्राउड मोमेंट की गल करांगी टू योर पेरेंट्स, तुहाडे फैमिली नूं, कि एज ए फीमेल नूं उन्होंने एक मौका दिता है। So again, ए उन्हां वास्ते तालियां बनदियां ने। So salute। बिल्कुल बिल्कुल। I'm so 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 blessed कि मैनू इदां दे पेरेंट्स मिले, इदां दी फैमिली मिली जिहड़े कि इन्ना सपोर्ट करदे हर एक कदम ते। मतलब कोई भी ऐसा मौका नहीं मतलब छड्डदे कि जदों मैनू सपोर्ट नहीं करदे, हर एक चीज़ ते मैनू सपोर्ट करदे।
वाह क्या सारी बात, ही फैमिली। बहुत अच्छी गल है, वेरी वेरी गुड। सोताई में कहे तालियां दे जी हकदार मैम बनते ने, बिल्कुल क्योंकि बहुत घट प्लेटफॉर्म्स ने जिथे माँ बाप नू भी मौका मिलता है कि उन्होंने असी थैंक्स कर सके, या बच्चे थैंक्स कर सकन, और या जड़े होस्ट ने वो बिल्कुल थैंक्स मैम कर सकन, चैनल थैंक कर सकन। सो एज ए म्यूजिक फैमिली तो बिलोंग करते हुए सानू मैनू ये बड़ा अच्छा लगता है कि मैं एटलीस्ट मैं एक्नोलेज कर सकाँ पेरेंट्स का हार्ड वर्क बिहाइंड अ चाइल्ड, स्पेशली अ गर्ल चाइल्ड। कुड़ियां नू जी अग्गे मैम करन वास्ते बहुत बहुत थैंक यू, और मैं ये जरूर चाहवांगी कि साडा पंजाब बस अमेरिका तक ते पहुंच गया। देखो जी मैम बिल्कुल ठीक बिल्कुल है, अमेरिका चो असी लभ लिया थानू अज माई टीवी ते। सो मैं यही चाहवांगी कि थैंक बस यू बहुत मैम सारी दुआवां। लो जी हुण अज दा प्रोग्राम शुरू करदे आं, सीरियस टॉपिक ते आईए, दिल नू तो कहंदे ना धड़कन वधा लिए। जी सो मैम थोड़ी जी तुहाडी बैकग्राउंड दे बारे साडी ऑडियंस नू दसो कि ਕਿਹੜੀ ਉਮਰ ਤੋਂ ਤੁਸੀਂ ਗਾਣਾ ਸ਼ੁਰੂ ਕੀਤਾ? ਕਿਉਂਕਿ ਦੱਸਿਆ ਕਿ ਤੁਸੀਂ ਫੈਮਿਲੀ 'ਚ ਮਿਊਜ਼ਿਕ ਸੀਗਾ, ਅਤੇ ਇੱਦਾਂ ਕਿਉਂ ਲੱਗਿਆ ਕਿ ਮੈਂ ਵੋਕਲਿਸਟ ਬਣਨਾ, ਔਰ ਮੈਂ ਯੂ ਨੋ ਕਿਹੜੀ ਉਮਰ ਤੋਂ ਫਿਰ ਤੁਸੀਂ ਸ਼ੁਰੂ ਕੀਤਾ? ਥੋੜ੍ਹੀ ਜਿਹੀ ਜਰਨੀ ਆਪਣੀ ਦੱਸੋ। जी जी मैम बिल्कुल मैम, जिदा मैं दसी कि सारी ही फैमिली बैकग्राउंड मेरी म्यूजिक तो बिलोंग करती है। और मैं व्हेन आई वाज 4, मतलब मैं उदों ही मैं बायो च भी मेंशन कीता सी कि मैं भजन गाना शुरू कीता, और चौपाइस गांधी सी रामायणा जी दिया जी शब्द भी गांधी सी, और बस उतो ही मैनू मेरे मतलब पापा ने शुरू तो ही इन्ना ज्यादा मोटिवेट किया है, क्योंकि वो खुद संगीतकार ने, खुद तबला वादक ने, सारे मतलब शुरू तो माहौल ही इदा सी फैमिली विच, होर किसी बन्ने मतलब ध्यान ही नहीं ध्यान ही गया नहीं गया। म्यूजिक तो इलावा। वाह, सो मतलब जी जी बचपन तो ही, मैम, फिर फिर उसके हौली बाद हौली करके। जी कोई मैम ऐसा उस्ताद या गुरु जिन्होंने तुसी मेंशन करना चाहोगे कि जिन्हों तो तुसी ट्रेनिंग लिती? जी जी मैम बिल्कुल, मैं बचपन तो अपने पापा को सीखती आ रही हूँ, और अमेजिंग पिछले 5 साल तो मैं श्री दिपिन राजी को वोकल ट्रेनिंग ले रही हूँ जी, जो पर्सन, कि किराना जी किराना घराना तो बिलोंग करते ने। वाह वाह। या उन्होंने भी माई टीवी ते आना सी, ते आई विश कि हुण ते दिपिन जी बहुत दिन हो गए ने तुहानू ठीक हुंदे होए, सो उम्मीद जी करदी हां तुहानू बहुत जल्द मुलाकात करांगी माई टीवी ते। पिछे जे कोरोना दा शिकार बिल्कुल होए सी, और आई नो जी मैम ही जी इज अमेजिंग पर्सनालिटी, और मल्टी मल्टी बिल्कुल टास्क करने, मल्टी टैलेंट है उन्होंने विच, ये भी वाहिगुरु किसी किसी को नवाजदा है। तो लो जी बेटा, बिल्कुल मैम बिल्कुल। गलबात दी जर्नी इस तरह ही जारी आपा रखांगे, क्यों ते ना अज दी कुछ दसो। कुछ लोगों का थैंक यू कर ओके लिए, वेलकम सो कर वेट लिए। करो, कुछ स्पेशल गेस्ट आए ने। राहुल रैना जी, गुड इवनिंग। राहुल रैना जी लिख रहे हैं कि टुडे आई एम जॉइनिंग माय टीवी शो बिकॉज आई वाज नॉट वेल फॉर फ्यू डेज। राहुल जी, आई होप यू राहुल आर जी गेट डूइंग वेल सून। ग्रेट। हरनूर कन्वर, सत श्री अकाल, गुड इवनिंग टू ऑल। डॉली कन्वर, डॉली सत श्री दीदी, अकाल डॉली दीदी, ये मेरी तरफों सत श्री अकाल गारंटी है मैम, तुहानू डॉली बहुत मैम। मजा आएगा इस कुड़ी नू सुन के। ते शोएब अहमद लिख रहे हैं, ऑलवेज हैप्पी टू सी यंग जनरेशन हु हैव इंटरेस्ट इन म्यूजिक दैट्स ग्रेट। फील्ड। बेस्ट विशेस रूपम एंड थैंक्स मिस्टर एंड मिसेस गिल, थैंक शोहेब यू। जी आप फेवरेट बनते जा रहे हैं, थैंक यू देखो। सर, थैंक यू सर। सोम बहादुर, वाह, गॉड ब्लेस यू रूपम जी। अशोक कुमार, सच ए बिग प्लेटफॉर्म। थैंक यू जी। दीपेन इज सच ए बिग आर्टिस्ट। डॉली दीदी लिख रहे हैं, अशोक कुंवर, रेडी ग्रेट, रियली ग्रेट जॉब। सो परमजीत कौर जी लिखते हैं वेरी गुड। कुलदीप प्लीज ट्राई टू रीड एवरीवन। एवरीवन फिर बाद जो कमेंट्स आ रहे कि ओ मिस्टर गिल ने मैनू कट दिता, ते मेरे हिसाब ना एनीवेज सही ने। ते बेटा लो जी, बाकी असीं भी पढ़ते रहोंगे कमेंट्स, और मैं जरूर चाहवांगी कि अज दे दोस्तों तुसी शुरुआत ਕਿਹੜੇ ਰਾਗ ਨਾਲ, ਕਿਹੜੇ ਗੀਤ ਨਾਲ, ਕਿਹੜੇ ਸ਼ਬਦ ਨਾਲ, ਕਿਹੜੇ ਕਿਹੜੇ ਭਜਨ ਭਜਨ ਨਾਲ, ਨਾਲ ਕਿਸ ਸ਼ੁਰੂ ਚੀਜ਼ ਨਾਲ ਕਰੋ। ਕਰਨਾ ਚਾਹੋਗੇ? ਜੀ ਮੈਮ, ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਜਿਹੜੀ ਮੈਂ ਬੰਦਿਸ਼ ਗਾਵਾਂਗੀ ਰਾਗ ਰਾਗੇਸ਼ਰੀ ਦੀ, ਬਿਕਾਜ਼ ਹਾਂ, ਕਿਉਂਕਿ ਟਾਈਮ ਵੀ ਰਾਗੇਸ਼ਰੀ ਦਾ ਹੀ ਚੱਲ ਰਿਹਾ ਹੈ, ਇੰਡੀਆ ਦੇ ਵਿੱਚ ਸ਼ਾਮ ਹੋ ਗਈ ਹੈ ਔਰ ਜੀ। ਜੀ ਜੀ ਮੈਮ, ਜਿਹੜਾ ਹੁਣ ਸਮਾਂ ਚੱਲ ਰਿਹਾ ਉਹ ਰਾਗੇਸ਼ਰੀ ਦਾ ਹੀ ਹੈ ਵਕਤ, ਜੀ ਔਰ ਜਿਹੜੀ ਮੈਂ ਬੰਦਿਸ਼ ਗਾਉਣ ਦੀ ਕੋਸ਼ਿਸ਼ ਕਰਾਂਗੀ ਉਹ ਮੇਰੇ ਸਪੈਸ਼ਲੀ ਬਹੁਤ ਕਰੀਬ ਹੈ, ਕਿਉਂਕਿ ਮੈਂ ਉਹਦੇ ਪਿੱਛੇ ਜਿਹੜੀ ਥੋੜ੍ਹੀ ਜਿਹੀ ਸਟੋਰੀ ਹੈ ਮੈਂ ਤੁਹਾਨੂੰ ਦੱਸਦੀ ਹਾਂ, ਪਲੀਜ਼। ਕਿ ਮੇਰੀ ਗੁਰੂ ਜੀ ਨਾਲ ਕਲਾਸ ਲੱਗੀ ਹੋਈ ਸੀ ਔਰ ਰਾਗੇਸ਼ਰੀ ਹੀ ਚੱਲ ਰਿਹਾ ਸੀ, ਔਰ ਉਹ ਮਤਲਬ ਆਲ ਆਫ ਸਡਨ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ, ਉਹਨਾਂ ਨੇ ਫਟਾਫਟ ਬੰਦਿਸ਼ ਲਿਖੀ, ਬੰਦਿਸ਼ ਦੇ ਬੋਲ ਲਿਖੇ ਔਰ ਉਸੇ ਵਕਤ ਹੀ ਕੰਪੋਜ਼ ਕੀਤੀ ਔਰ ਮੈਨੂੰ ਦਿੱਤੀ, ਅਰੇ ਵਾਹ, ਔਰ ਮਤਲਬ ਮੈਨੂੰ ਬੜਾ ਅੱਛਾ ਲੱਗਾ ਕਿ ਮੇਰੇ ਲਈ ਉਹਨਾਂ ਨੇ ਇੱਕ ਬਣਾਈ ਆ ਸਪੈਸ਼ਲ ਔਨ ਦ ਟੂਨ, ਸਪੌਟ, ਇੱਕ ਔਰ ਯਾ
जी, बिल्कुल, एक अज एकदम ओही स्पेशल जी फीलिंग आई मैनू। अजमाई टीवी तो वही तुसी साझा कर रहे हो, हाँ जी, हाँ जी मैम, मैं क्या बात कोशिश है। करांगी कि मैं निभा पावा उस चीज नू। गॉड ब्लेस, बाकी ऑल सब ये ब्लेसिंग्स चाहिए मैम। थैंक यू, ऑलवेज, ऑल द बेस्ट, ऑल थैंक द यू सर। बेस्ट। यस। ठीक है, तब जी, ओके जी मैम, शुरू करो। प्लीज। क्या बात, तबला बात। श्याम जंग भरन जय श्याम भरन जय श्याम भरन जय श्याम। वाह वाह, क्या बात, क्या बात है बेटा।
स्पीचलेस एक्चुअली सानू इन्ना कई बार प्राउड फील होंदा है कि साड़ी आने वाली जनरेशन जिहड़ी है यू नो तुहाडी उम्र दे कलाकार खास करके राग और ऐसी ऐसी तालां गा रहे हैं है ना सौखा नहीं है जिहड़ी ताल तुसीं गाई है और जिहड़े तुहाडे पिता जी ने नौ लिया के मारे ने वंडरफुल क्या बात है उन्होंने यू नो तबले वास्ते भी ही प्लेड वेरी नाइस ते थैंक यू सर। वैसे अपने फादर साहब का नाम दसो जी। मैम विजय कुमार जी। विजय कुमार। और मैम मैं एक चीज मेंशन करना चाहनी है कि हुन मेरे नाल मेरे चाचू श्री अशोक कुमार जी ने मतलब मेरे संग अरे वाह क्या बात है। जी जी सो कमेंडेबल जॉब। बहुत ही मतलब बहुत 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 अच्छे तबला वादक ने। वो तो नजर आ गया, वो तो पता लग गया। मिस्टर गिल ना सुन के पता चल गया। मदर भी म्यूजिकल पास से सीखे या नहीं? नहीं सर एक्चुअली मम्मा हाउसवाइफ ही ने बट लेकिन हुन जिद्दा जिद्दा घर दा माहौल हुंदा है ओना नु भी पता लग जांदा है। असि जदो गाने आ कई वारी सुर इधर उधर हो जान या कुछ गलत हो जे ओ उसे वक्त ही टोक दंदे नहीं है इत्थो गलत कीता है एदा नहीं ओदा। दैट्स वेरी नाइस। तुहाडी मदर दा नाम दसो प्लीज। परमजीत कौर। परमजीत कौर। अरे वाह परमजीत कौर। मैं लादा है परमजीत कौर जी सानू मेरे ख्याल वॉच कर रहे से मैं लादा है राइट या शी इज राइट मैम हो सकदा है। वेलकम टुडा माय टीवी दे परमजीत जी ते वीरेंद्र कौर जी तोडा भी बहुत बहुत वेलकम। हां जी और दसना डॉली दीदी कैसा लगा? मैं क्या सी ना कुड़ी कमाल है और बाय द वे ए लाइव है या से रिकॉर्डेड नहीं सुन रहे। मेनू एक गल बहुत अच्छी लगी कि पिछला प्रोग्राम भी ऐसी पंजाब घराने ते ही सीगा साडा और एक बहुत बड़ी आर्टिस्ट बहुत बड़ा फनकार तरन्नुम नाज जी और अज फिर असी पंजाब घराने वाले पासे नु ही तुर पए हैं जी। नेचुरली तुहाडे फादर साहब उत्थे दे शागिर्द ने सो असीं पंजाब च ही फिर रहे हैं म्यूजिक लैके फिर आ। और बड़ी अच्छी गल ए भी है कि अजकल दी जनरेशन हो के मतलब इस दिमाग च ए नहीं आया कि मैं क्लासिकल नहीं करना या मैं कुछ होर कर लाँ यू नो कोई ऐसे अतरंगी टाइप दे सोंग कर लाँ विच इज़ नथिंग रोंग। अजकल ट्रेंड है असी भी सुनते हैं असी भी जाके डीजे ते डांस करके आने हैं लेकिन जो जो रूह नू डांस करावे ना जो रूह नू नचावे ओ म्यूजिक ही है। बिल्कुल मां है ना। बिल्कुल बिल्कुल। सो जिहड़ी रब नाल मेल करांदी है या रब याद करा देंदी है ते ओ तुसी कृष्णा दा विच वर्णन इस दे विच कीता मजा आ गया सुन के और ब्यूटीफुल जिन्ना ने लिखिया उनां लई वी तालियां। जी जी मैम बस। और थोड़े टीचर गुरुजी की मैम बंदिश। गुरुजी नु कहना के बहुत वधिया बंदिश। कृष्ण लीला जड़ी नजर आई ओदे च ओ भी खूबसूरत लगदे ता मैं कहना कि रब नाल मेल करा दंदी है ए गायकी ऐसी है ते और जी जी मैम बिल्कुल। और बेटा मैनु पता कि बहुत सारे तुसी कंपटीशन च भी गए हो so first ever competition ਜਿਹੜਾ ਸੀਗਾ ਉਹ ਸਕੂਲ ਚ ਆਫ ਕੋਰਸ ਸਕੂਲ ਸਕੂਲ ਦੇ ਵਿੱਚ ਹੀ ਹੋਏਗਾ ਕਿਉਂਕਿ ਬਚਪਨ ਤੋਂ ਗੱਲ ਕਰੀ ਹੈ ਖੁਦ ਹੀ ਛੋਟੀ ਜੀ ਹੈ 4 ਸਾਲ ਦੀ ਮਰ ਚੁੱਕਾ ਹੈ। so ਉਹ ਕਿਹੜਾ ਪਰਫਾਰਮੈਂਸ ਸੀ ਜਦੋਂ ਫਸਟ ਟਾਈਮ ਐਵਰ ਫਸਟ ਆਈ? ਜੀ ਮੈਮ ਮੈਂ ਬਹੁਤ ਛੋਟੀ ਸੀ ਔਰ ਆਈ ਥਿੰਕ ਆਈਲ ਬੀ ਇਨ ਮੇਬੀ 5th ਔਰ 6th ਕਲਾਸ ਵਿੱਚ ਹੋਵਾਂਗੀ। ਸਾਡੇ ਨਾ ਸਕੂਲ ਐਨੂਅਲ ਫੰਕਸ਼ਨ ਸੀਗਾ ਔਰ ਉਹਦੇ ਦੌਰਾਨ ਉਹਨਾਂ ਨੇ ਕੰਪੀਟੀਸ਼ਨ ਰੱਖਿਆ ਸੀ ਸਿੰਗਿੰਗ ਲਈ। ਓਕੇ। ਔਰ ਉੱਥੇ ਮੈਂ ਪਹਿਲਾਂ ਸੋਲੋ ਪਰਫਾਰਮ ਕੀਤਾ ਸੀ ਔਰ ਉਸ ਤੋਂ ਬਾਅਦ ਮੈਂ ਔਰ ਮੇਰੇ ਭਾਈ ਨੇ ਡੂਇਟ ਵੀ ਪਰਫਾਰਮ ਕੀਤਾ ਸੀ ਔਰ ਉੱਥੇ ਫਿਰ ਅਸੀਂ ਫਰਸਟ ਆਏ ਸੀ। ਮੇਰਾ ਸਭ ਤੋਂ ਪਹਿਲਾ ਕੰਪੀਟੀਸ਼ਨ ਸੀ ਉਹ। ਮਤਲਬ ਡੂਇਟ ਸੌਂਗ ਦੇ ਵਿੱਚ ਮਿਲਿਆ ਤਾਂ ਦੋਨਾਂ ਨੂੰ? ਦੋਵਾਂ ਚ। ਹਾਂਜੀ ਮੈਨੂੰ ਸੋਲੋ ਲਈ ਵੀ ਮਿਲਿਆ ਔਰ ਡੂਇਟ ਵਿੱਚ ਵੀ ਮਿਲਿਆ। ਕੀ ਬਾਤ ਹੈ। ਅੱਛਾ ਮੈਂ ਇੱਥੇ ਇੱਕ ਹੋਰ ਰਿਕਵੈਸਟ ਕਰਨਾ ਚਾਹਾਂਗੀ ਜਿਹੜਾ ਦੂਸਰਾ ਹੈੱਡਫੋਨ ਆਪਾਂ ਲਟਕਾਇਆ ਨਾ ਉਹਨੂੰ ਵਾਪਸ ਪਾਓ ਕਿਉਂਕਿ ਮੈਨੂੰ ਲੱਗਦਾ ਕੜਕੜ ਦੀ ਸਾਊਂਡ ਵਿੱਚ ਆ ਰਹੀ ਹੈ ਜਦੋਂ ਟੱਚ ਹੁੰਦਾ ਇੱਧਰ ਉੱਧਰ। ਜੀ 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 ਹਾਂਜੀ ਹਾਂਜੀ ਹਾਂ ਹੁਣ ਮੈਨੂੰ ਲੱਗਦਾ ਹੁਣ ਸ਼ਾਇਦ ਨਹੀਂ ਆਏਗੀ ਹੈ ਨਾ ਥੋੜ੍ਹੀ ਦੇਰ ਬਾਅਦ ਕੁਛ ਆਵਾਜ਼ ਆ ਰਹੀ ਸੀ ਵਿੱਚ। ਦੈਟਸ ਫਾਈਨ। ਹਾਂ ਔਰ ਮੈਨੂੰ ਪਤਾ ਜਦੋਂ ਪਰਫਾਰਮ ਕਰ ਰਹੇ ਹੋਗੇ ਉਦੋਂ ਇੱਕ ਲਾ ਲਾਂਗੇ ਅਤੇ ਉਦੋਂ ਇੱਕ ਹੈੱਡਫੋਨ ਲਾ ਲਾਂਗੇ ਤਾਂ ਕਿ ਤੁਹਾਨੂੰ ਪ੍ਰੋਪਰ ਤਬਲੇ ਦੀ ਸਾਊਂਡ ਸੁਣਾਈ ਦੇਵੇ। ਤੇ ਤੁਹਾਡੇ ਬ੍ਰਦਰ ਤੁਸੀਂ ਦੱਸਿਆ ਤੇ ਉਹ ਨਾਲ ਸਿੰਗਿੰਗ ਤੇ ਗਏ ਸੀ ਜਾਂ ਨਾਲ ਸਿੰਗਿੰਗ ਕਰਦੇ ਨੇ? ਉਹ ਵੀ ਸਿੰਗਿੰਗ ਕਰਦੇ ਨੇ। ਹਾਂਜੀ ਹਾਂਜੀ ਸਰ ਮੈਂ ਮੇਰੀ ਇਨਸਪੀਰੇਸ਼ਨ ਵੈਸੇ ਤਾਂ ਉਹੀ ਨੇ। ਵਾਹ ਸੋ ਸਵੀਟ ਕਿਊਟ ਸਿਸਟਰ ਹੈ ਨਾ। ਅੱਛੀ ਗੱਲ ਹੈ। ਚਲੋ ਇਹ ਵੀ ਅੱਛੀ ਗੱਲ ਹੈ ਕਿ ਮੈਂ ਜ਼ਰੂਰ ਕਹਿਣਾ ਚਾਹਾਂਗੀ ਮਾਈ ਟੀਵੀ 'ਤੇ ਇਹ ਕਦੀ ਮੌਕਾ ਮਿਲਿਆ ਤਾਂ ਇਹਨਾਂ ਦਾ ਪੂਰੇ ਪਰਿਵਾਰ ਦੇ ਨਾਲ ਅਸੀਂ
ਮਤਲਬ ਅੰਕਲ ਜੀ ਤਬਲੇ 'ਤੇ ਬੈਠੇ ਹੋਣ, ਬ੍ਰਦਰ ਨਾਲ ਬੈਠ ਕੇ ਸੰਗਤ ਕਰ ਰਿਹਾ ਹੋਵੇ ਰੂਪਮ ਦੇ, ਅਤੇ ਇੱਕ ਵਧੇ ਮਜ਼ੇਦਾਰ ਪਰਫਾਰਮੈਂਸ ਦੇਖਾਂਗੇ, ਉਹ ਵੀ ਕਦੀ ਇੱਕ ਇੱਕ ਬਹੁਤ ਕੀ ਕਹਿੰਦਾ ਇੱਕ ਜੀ ਜੀ ਮੈਮ ਫੈਮਿਲੀ ਗੈਟ ਟੂਗੇਦਰ ਕਰਾਂਗੇ ਮਾਈ ਟੀਵੀ ਤੇ। ਜ਼ਰੂਰ ਸਰ, ਜ਼ਰੂਰ ਜ਼ਰੂਰ। ਵੈਸੇ ਅਗਰ ਸਿੰਗਿੰਗ ਦੀ ਗੱਲ ਕੀਤੀ ਜਾਵੇ ਤਾਂ ਬੈਸਟ ਸਿੰਗਰ ਤੁਹਾਡੇ ਲਈ ਤੁਸੀਂ ਕਿਹਨੂੰ ਫੋਲੋ ਕਰਦੇ ਹੋ ਜਾਂ ਕਿਹਨੂੰ ਇੰਸਪੀਰੇਸ਼ਨ ਕਿਹਨੂੰ ਮੰਨਦੇ ਹੋ? ਜਿਸ ਮੈਮ ਮੈਂ ਕਲਾਸੀਕਲ ਦੀ ਅਗਰ ਗੱਲ ਕਰਾਂ ਔਰ ਮੈਂ ਕਲਾਸੀਕਲ ਸਿੰਗਿੰਗ ਦੀ ਗੱਲ ਕਰਾਂ ਤਾਂ ਮੈਨੂੰ ਅਸ਼ਵਨੀ ਭਿੜੇ ਜੀ, ਵਿਦੁਸ਼ੀ ਅਸ਼ਵਨੀ ਭਿੜੇ ਜੀ ਤੋਂ ਮੈਂ ਬਹੁਤ ਇੰਸਪਾਇਰ ਸੀ। ਔਰ ਅਗਰ ਮੈਂ ਸੂਫੀ ਮਿਊਜ਼ਿਕ ਦੀ ਗੱਲ ਕਰਾਂ ਤਾਂ ਸੂਫੀ ਮਿਊਜ਼ਿਕ 'ਚ ਮੇਰੇ ਜਿਨ੍ਹਾਂ ਨੂੰ ਮੈਂ ਬਹੁਤ ਮੰਨਦੀ ਹਾਂ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ। ਔਰ ਜੀ ਜੀ ਸਰ, ਮਤਲਬ ਉਹ ਮਤਲਬ ਮੈਂ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦੀ ਹਾਂ ਕਿ ਸਾਡੇ ਘਰ ਹਰ ਵਕਤ ਮਤਲਬ ਖਾਨ ਸਾਹਿਬ ਦੀ ਕਵਾਲੀ, ਉਹਨਾਂ ਦੇ ਗਜ਼ਲਾਂ ਉਹੀ ਚੱਲਦੀ ਰਹਿੰਦੀ ਹੈ। ਕੀ ਬਾਤ ਹੈ! ਸੋ ਅਗਰ ਹੁਣ ਤੁਸੀਂ ਏਡੇ ਵੱਡੇ ਉਸਤਾਦ ਦਾ ਨਾਮ ਲੈ ਹੀ ਲਿਆ ਨੁਸਰਤ ਜੀ ਦਾ, ਨਹੀਂ ਬੇਟਾ ਕੀ ਕੋਈ ਕੁਛ ਪੁੱਛੋ, ਡੈਡੀ ਕੁਛ ਕਹਿ ਰਹੇ ਨੇ, ਅੰਕਲ ਕਿਸੇ ਨੇ ਕੁਛ ਲਿਖ ਕੇ ਪਾਇਆ ਜੀ ਹਾਰਮੋਨੀਅਮ ਦੀ ਆਵਾਜ਼ ਘੱਟ ਆ ਰਹੀ ਹੈ, ਅਤੇ ਕੋਈ ਨਹੀਂ ਕਰਦੇ ਹਾਂ ਜੀ, ਉਹਨਾਂ ਨੂੰ ਵੀ ਵਾਧੂ ਕਰ ਦਿਆਂਗੇ ਜੀ ਨੈਕਸਟ ਟਾਈਮ। ਨਹੀਂ, ਕਿਸੇ ਨੇ ਲਿਖਿਆ ਤਰੁਣ ਇਸ ਔਨ ਹਾਰਮੋਨੀਅਮ ਪਲੇਟ ਸੋ ਵੈਲ। ਓ ਓਕੇ, ਸੋਰੀ ਦੈਟ, ਸੋਰੀ ਅਬਾਊਟ ਦੈਟ। ਓਕੇ, ਸੇ ਦੈਟ ਅਗੇਨ। ਤਰੁਣ ਹਾਰਮੋਨੀਅਮ ਤੇ ਹੈਗਾ, ਰਾਈਟ? ਕੁਲਦੀਪ ਸਾਹਿਬ ਦਾ ਕਮਾਲ ਹੈ ਜਿਹੜਾ ਤੁਹਾਨੂੰ ਇਤਨੀ ਅੱਛੀ ਗੱਲਾਂ ਸਿਖਾਉਂ, ਕਿਆ ਬਾਤ ਹੈ! ਮੈਨੂੰ ਮੇਰੇ ਸ਼ੋਅ ਕੋ ਕੈਸੇ ਮਾਲੂਮ ਸ਼ੋਹੇਬ ਜੀ, ਇਹ ਮੇਰਾ ਅਸਰ ਵੀ ਹੋ ਸਕਦਾ ਹੈ। ਸ਼ੋਹੇਬ ਜੀ, ਤੁਸੀਂ ਚਾਹੁੰਦੇ ਹੋ ਮੇਰਾ ਆਖਰੀ ਸ਼ੋਅ ਹੋਵੇ ਆ? ਟ੍ਰਸਟ ਮੀ, ਚਿਲ ਕਰਾਉਣਾ ਮਿਸਟਰ ਗਿੱਲ ਨੂੰ ਮੈਂ ਹੀ ਸਿਖਾਇਆ, ਗਵਾਚੋ ਐਸੇ ਮਿਸਟਰ ਗਿੱਲ। ਐਨੀਵੇਸ, ਜੋ ਕਪਾਟ ਸ਼ੋਹੇਬ ਜੀ, ਥੈਂਕ ਯੂ, ਆਪ ਜੋ ਵੀ ਕਮੈਂਟਸ ਲਿਖਤੇ ਹੈ ਸਿਰ ਮੱਥੇ 'ਤੇ, ਕਿਉਂਕਿ ਆਡੀਅੰਸ ਹੈ ਅਤੇ ਅਸੀਂ ਹਾਂ, ਆਡੀਅੰਸ ਹੈ ਅਤੇ ਸਾਡੇ ਫਨਕਾਰ ਹੈਗੇ ਨੇ। ਔਰ ਅੱਛੀ ਗੱਲ ਇਹ ਹੈ ਕਿ ਯੂ ਗਾਇਜ਼ ਆਰ ਔਸਮ ਆਡੀਅੰਸ, ਕਿਉਂਕਿ ਜਿਹੜਾ ਮਿਊਜ਼ਿਕ ਅਸੀਂ ਲੈ ਕੇ ਆਉਂਦੇ ਹਾਂ ਉਹ ਉਹ ਮੈਨੂੰ ਵੀ ਕਈ ਵਾਰ ਡਰ ਹੁੰਦਾ ਕਿ ਯੂ ਨੋ ਉਹ ਤੁਸੀਂ ਪਸੰਦ ਕਰੋਗੇ ਕਿ ਨਹੀਂ। ਸੋ ਇੱਕ ਤਾਲੀਆਂ ਤੁਹਾਡੇ ਸਾਰਿਆਂ ਲਈ ਵੀ ਬਣਦੀਆਂ ਨੇ, ਸਾਡੀ ਆਡੀਅੰਸ ਬੜੀ ਸੁਰੀਲੀ ਹੈ। ਇੱਕ ਹੋਰ ਕਮੈਂਟ ਪੜੂੰਗਾ, ਮਜ਼ਹਰ ਹੁਸੈਨ ਹਾਸ਼ਮੀ। ਅਰੇ ਵਾਹ ਹਾਸ਼ਮੀ ਜੀ, ਵੈਲਕਮ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਰੂਪਮ, ਸਤਿ ਸ਼੍ਰੀ ਅਕਾਲ ਰੂਪਮ, ਵੈਰੀ ਟੈਲੈਂਟਡ ਯੰਗ ਆਰਟਿਸਟ, ਗੋਡ ਬਲੈਸ ਸਰ। ਥੈਂਕ ਯੂ ਹਾਸ਼ਮੀ ਜੀ, ਸਤਿ ਸ਼੍ਰੀ ਅਕਾਲ ਸਰ, ਥੈਂਕ ਯੂ ਸੋ ਮਚ ਸਰ, ਥੈਂਕ ਯੂ ਸੋ ਮਚ। ਔਰ ਰੂਪਮ ਬੇਟਾ, ਹੁਣ ਦੱਸੋ ਕਿ ਹੁਣ ਨੈਕਸਟ ਤੁਸੀਂ ਕੀ ਸੁਣਾਓਗੇ, ਕਿਉਂਕਿ ਮੈਂ ਤੇ ਅੱਜ ਹੁਣ ਬੈਠੀ ਹਾਂ ਅੱਜ ਚਿਲ ਹੋਣ ਵਾਸਤੇ, ਅੱਜ ਮੇਰੀ ਰੂਹ ਚਿਲ ਹੋਣ ਵਾਸਤੇ ਬੈਠੀ। ਜੀ ਮੈਮ, ਮੈਂ ਕੋਸ਼ਿਸ਼ ਕਰਾਂਗੀ, ਇੱਕ ਮੈਨੂੰ ਬਹੁਤ ਅੱਛੀ ਲੱਗਦੀ ਹੈ ਚੀਜ਼, ਸਲਾਮਤ ਅਲੀ ਖਾਨ ਸਾਹਿਬ ਦੀ ਸਾਵਲ ਮੋੜ ਨੂੰ ਹਾਰ। ਆਹਾ, ਕੀ ਬਾਤ ਹੈ! ਮੈਂ ਸਿਰਫ ਹਾਂਜੀ ਸ਼ੋਰ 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 ਕੀ ਲਿਖਿਆ ਬੁਖਾਰੀ ਜੀ? ਅਰੇ ਕੀ ਬਾਤ ਹੈ! ਸਈਦ ਜੀ, ਸਤਿ ਸ਼੍ਰੀ ਅਕਾਲ, ਸਲਾਮ ਵਾਲੇਕੁਮ, ਥੈਂਕ ਯੂ ਸਰ, ਆਪ ਐਸੇ ਹਮੇ ਪਿਆਰ ਦੇਤੇ ਰਹੇ, ਆਸ਼ੀਰਵਾਦ ਦੇਤੇ ਰਹੇ, ਯੇ ਹਮੇ ਬਹੁਤ ਜ਼ਰੂਰਤ ਹੈ ਇਸਕੀ। ਅਬ ਮੈਂ ਉਰਦੂ ਸ਼ੁਰੂ ਹੋ ਗਈ ਹੂੰ ਆਪਕੇ ਸਾਥ। ਲੋ ਬੇਟਾ, ਸ਼ੁਰੂ, ਯੇ ਆਪਕੋ ਸਿੰਗਰ ਬਹੁਤ ਪਸੰਦ ਆਏਗੀ। ਸਈਦ ਜੀ, ਮੈਮ ਮੈਂ ਕੋਸ਼ਿਸ਼ ਕਰਾਂਗੀ ਸਰ, ਬਹੁਤ ਛੋਟੀ ਜਿਹੀ ਕੋਸ਼ਿਸ਼। Give your best, full confidence, go for it. Dalveer Singh ji kuch comment hi padh lena. Competition.
जी करो चाचा। हाँ जी मैम करा जी प्लीज गो अहेड। तत्ती रो रो बात निहारा तत्ती रो रो बात निहारा ओ सावन मोर मुहारा सावन मोर मुहारा सावन मोर हात तेरो तत्तिरो रो मैं बात निहारा सावन मोर मुहारा सावन मोर मुहारा सावन मोर मुहारा तीर मनावा सद सद जोश मैं पाला पावा सद सद जोश मैं पाला वाह क्या बात मैं तो करनी यत्न हजारा क्या बात है मैं तो करनी यत्न हजारा सावन मोर क्या बात है मुहारा सावन मोर मुहारा सावन मोर मुहारा सावन मोर क्या बात है क्या बात है।
ਜਿਹੜੇ ਵੀ ਮਿਊਜ਼ਿਕ ਲਿਸਨਰ ਨੇ ਸਪੈਸ਼ਲੀ ਪੰਜਾਬੀ ਲਿਸਨਰ ਨੇ ਔਰ ਸ਼ਾਮ ਚੁਰਾਸੀ ਘਰਾਣੇ ਨਾਲ ਜਿਹੜੇ ਜੁੜੇ ਨੇ ਨਾ ਉਹਨਾਂ ਦੇ ਤੇ ਇਹ ਰਗ ਰਗ ਚ ਵਸਿਆ ਇਹ ਗੀਤ ਔਰ ਬਿਲਕੁਲ ਬਿਲਕੁਲ ਬੇਟਾ ਪੂਰਾ ਜਸਟਿਸ ਕੀਤਾ ਬਹੁਤ ਬਹੁਤ ਹੀ ਅੱਛਾ ਮੈਂ ਬਹੁਤ ਛੋਟੀ ਜੀ ਕੋਸ਼ਿਸ਼ ਬਹੁਤ ਛੋਟੀ ਜੀ ਕੋਸ਼ਿਸ਼ ਬਹੁਤ ਵਧੀਆ ਐਡੇ ਵੱਡੇ ਉਸਤਾਦ ਉਸਤਾਦ ਸਲਾਮਤ ਅਲੀ ਖਾਨ ਸਾਹਿਬ ਦਾ ਨਾਮ ਲੈਣਾ ਹੀ ਬਹੁਤ ਵੱਡੀ ਗੱਲ ਹੈ ਤੇ ਉਹਨਾਂ ਦਾ ਗਾਇਆ ਕੁਛ ਤੁਸੀਂ ਅੱਗੇ ਗਾਉਣ ਦੀ ਕੋਸ਼ਿਸ਼ ਕਰਕੇ ਉਹਨੂੰ ਨਿਭਾ ਜਾਓ ਇਹੀ ਬਹੁਤ ਵੱਡੀ ਗੱਲ ਹੈ ਬਟ ਯੂ ਡਿਡ ਵੰਡਰਫੁਲ ਯੂ ਡਿਡ ਗੁੱਡ ਕਿਸੇ ਨੇ ਕਮੈਂਟ ਵੀ ਪਾਇਆ ਹੈਗਾ ਕਿ ਆਗਾ ਤਨਵੀਰ ਜੀ ਲਿਖ ਰਹੇ ਨੇਗੇ ਕਲਾਮ ਖਵਾਜਾ ਗੁਲਾਮ ਫਰੀਦ ਉਸਤਾਦ ਸਲਾਮਤ ਅਲੀ ਖਾਂ ਵਾਹ ਜੀ ਵਾਹ ਬਹੁਤ ਅੱਛੇ ਅੱਛਾ ਗਾ ਰਹੀ ਹੈ ਤੁਹਾਨੂੰ ਲਿਖ ਰਹੇ ਨੇ ਸੈਯਦ ਸਖਾਵਤ ਬੁਖਾਰੀ ਜੀ ਲਿਖ ਰਹੇ ਨੇ ਵਾਹ ਬਹੁਤ ਅੱਛੀ ਕੋਸ਼ਿਸ਼ ਹਰਨੂਰ ਡੋਲੀ ਦੀਦੀ ਕਿਆ ਬਾਤ ਹੈ ਸਈਦ ਹੁਸੈਨ ਰਿਜ਼ਵੀ ਵੈਰੀ ਨਾਈਸ ਵੋਇਸ ਕਲਾਸੀਕਲ ਮਿਊਜ਼ਿਕ ਵਿਕਰਾਂਤ ਕਸ਼ਯਪ ਵੈਰੀ ਗੁੱਡ ਰੂਪਮ ਭਰਨਾਰੀਆ ਬਹੁਤ ਅੱਛੇ ਕਿਆ ਬਾਤ ਫਾਰਿਸ਼ ਫਰੀ ਵਾਹ ਕਿਆ ਕਹਿਣਾ ਹੈ ਇਜ਼ ਅ ਵੈਰੀ ਗੁੱਡ ਤਬਲਾ ਪਲੇਅਰ ਥੈਂਕ ਯੂ ਸੋ ਮਚ ਥੈਂਕ ਯੂ ਸਰ ਅਸ਼ੋਕ ਕੁਮਾਰ ਜੀ ਸਪੀਚਲੈਸ ਲਿਖ ਰਹੇ ਨੇ ਵਿਜੇ ਕੁਮਾਰ ਵੈਰੀ ਨਾਈਸ ਸਈਦ ਬੁਖਾਰੀ ਜੀ ਤਾਲੀਆਂ ਵਜਾ ਰਹੇ ਨੇ ਬਹੁਤ ਸਾਰੇ ਕਮੈਂਟਸ ਬੇਸਿਕਲੀ ਆ ਗਏ 131 ਕਮੈਂਟਸ ਆਏ ਨੇ ਹੁਣ ਮੈਂ ਕਮੈਂਟ ਤੁਸੀਂ ਕਾ ਕਮੈਂਟ ਨਹੀਂ ਪੜਦਾ ਹੁਣ ਮੈਂ ਕਮੈਂਟ ਪੜ ਰਿਹਾ ਲੇਕਿਨ ਤੁਸੀਂ ਕਮੈਂਟ ਵੀ ਪੜੀ ਚਲੋ ਤੇ ਮੈਂ ਇੱਕ ਵਾਰ ਗੱਲ ਦੱਸਾਂ ਕਿ ਬੇਟਾ ਇਟਸ ਨਾਟ ਈਜ਼ੀ ਦਿਸ ਕੰਪੋਜੀਸ਼ਨ ਇਹਦੇ 'ਚ ਇੰਨੀਆਂ ਕੁ ਮੁਰਕੀਆਂ ਨੇ ਔਰ ਸੁਰਾਂ ਦਾ ਸੁਰਾਂ ਨੂੰ ਤੁਸੀਂ ਫੜ ਕੇ ਰੱਖਣਾ ਕਿੱਥੇ ਥਰੋ ਕਰਨਾ ਹੈ ਕਿੱਥੇ ਉਹਨੂੰ ਫੜ ਕੇ ਰੱਖਣਾ ਹੈ ਇੱਕ ਸਿੰਗਰ ਹੀ ਜਾਣ ਸਕਦਾ ਅਤੇ ਬਿਲਕੁਲ ਅਮੇਜ਼ਿੰਗ ਕੰਟਰੋਲ ਔਨ ਯੋਰ ਸੁਰ ਬੇਟਾ ਥੈਂਕ ਯੂ ਚਾਚਾ ਜੀ ਕੱਲਾ ਤਬਲਾ ਹੀ ਵਜਾ ਰਹੇ ਸੀ ਕਿ ਨਾਲ ਕੁਛ ਹੋਰ ਵੀ ਵਜਾ ਰਹੇ ਸੀ ਕੁਛ ਹੋਰ ਵੀ ਸਾਊਂਡ ਆਈ ਤਬਲੇ ਦੇ ਨਾਲ ਮਤਲਬ ਥੋੜੀ ਡਿਫਰੈਂਟ ਸਾਊਂਡ ਹੈ ਤਬਲੇ ਦੀ ਨਹੀਂ ਨਹੀਂ ਮੈਮ ਤਬਲਾ ਹੀ ਹੈ ਮੇ ਬੀ ਹੋ ਸਕਦਾ ਹਾਂਜੀ ਹਾਂਜੀ ਤਬਲਾ ਹੀ ਹੈ ਅੱਛਾ ਫਿਰ ਬੜੇ ਖੁਸ਼ ਹੋ ਕੇ ਵਜਾ ਰਹੇ ਨੇ ਜਿਵੇਂ ਤਬਲੇ ਵੀ ਜਿਵੇਂ ਹੁੰਦਾ ਨਾ ਕਿ ਕਦੀ ਵੱਡੇ ਤਬਲੇ ਹੁੰਦੇ ਨੇ ਉਹਦਾ ਟਿਊਨਿੰਗ ਥੜਾ ਥੱਲੇ ਹੈ ਨਾ ਇਸ ਕਰਕੇ ਗਣੇਸ਼ ਜੀ ਲਿਖ ਰਹੇ ਨੇ ਗਣੇਸ਼ ਜੀ ਕੀ ਲਿਖ ਰਹੇ ਨੇ ਇੱਕ ਮਿੰਟ ਇਹਨਾਂ ਦਾ ਕਮੈਂਟ ਜ਼ਰੂਰ ਪੜ੍ਹਨਾ ਚਾਹੀਦਾ ਮੈਨੂੰ ਗਣੇਸ਼ ਜੀ ਲਿਖ ਰਹੇ ਨੇ ਵਾਹ ਜੀ ਵਾਹ ਸੁਣ ਨਹੀਂ ਸਕਾ ਅਭੀ ਅਭੀ ਜੁਆਇਨ ਕੀਆ ਲੇਕਿਨ ਮੁਲਤਾਨੀ ਕਾਫੀ ਕੇ ਸੁਰ ਬਹੁਤ ਅੱਛੇ ਲੱਗ ਰਹੇ ਥੇ ਵਾਹ ਜੀ ਵਾਹ ਦਲਬੀਰ ਸਿੰਘ ਗੁੱਡ ਵੀਡੀਓ ਵਿਕਰਾਂਤ ਕਸ਼ਯਪ ਬਹੁਤ ਸੋਹਣਾ ਸੋ ਸੋ ਬੇਸਿਕਲੀ ਰੂਪਮ ਯੂ ਲਵ ਕਲਾਸੀਕਲ ਜਿਹੜਾ ਕਿ ਮੈਨੂੰ ਲੱਗ ਰਿਹਾ ਹੈ ਤੁਹਾਡੀ ਸ਼ੁਰੂਆਤ ਕਲਾਸੀਕਲ ਚੋਂ ਫਿਰ ਸੈਕਿੰਡ ਹੀ ਤੁਹਾਡੀ ਪੇਸ਼ਕਸ਼ ਜੇ ਉਸਤਾਦ ਸਲਾਮਤ ਅਲੀ ਖਾਨ ਸਾਹਿਬ ਨੂੰ ਗਾਓਗੇ ਅਤੇ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਤੁਸੀਂ ਪਿਆਰ ਕਰਦੇ ਹੋ ਸੋ ਕੌਣ ਐਸਾ ਸ਼ਖਸ ਰਹਿ ਗਿਆ ਹੋਰ ਕਿਹੜਾ ਐਸਾ ਉਸਤਾਦ ਰਹਿ ਗਿਆ ਜਿਹਨੂੰ ਤੁਸੀਂ ਇਜ਼ਨਟ ਸ਼ੀ ਟੋਟਲੀ ਡਿਜ਼ਰਵ ਮਾਈ ਟੀਵੀ ਹਾਂਜੀ ਸ਼ੀ ਡਸ ਰਾਈਟ ਨਹੀਂ ਮਾਈ ਟੀਵੀ ਡਿਜ਼ਰਵ ਹਰ ਹਾਊਸ ਦੈਟ ਮਤਲਬ ਦੋਨੋਂ ਇੱਕ ਦੂਸਰੇ ਲਈ ਵਾਕਈ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਬੇਟਾ ਕਿ ਤੁਸੀਂ ਇਸ ਚੈਨਲ 'ਤੇ ਆਏ ਹੋ ਔਰ ਮੇਰੇ ਬੇਟਾ ਹੀ ਨਿਕਲ ਰਿਹਾ ਮੁੱਚਾ ਬਲੈਸਿੰਗਸ ਨਿਕਲ ਰਹੀਆਂ ਨੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਯੰਗ ਟੈਲੈਂਟ ਨੂੰ ਅਸੀਂ ਜਦੋਂ ਸੁਣਦੇ ਹਾਂ ਇੰਨਾ ਤਿਆਰ ਸੁਣਦੇ ਹਾਂ ਤਾਂ ਬੜੀ ਖੁਸ਼ ਹੁੰਦੀ ਹੈ ਨੈਕਸਟ ਟਾਈਮ ਮੈਂ ਚਾਹਵਾਂਗੀ ਕਿ ਸਲਾਮਤ ਨਜ਼ਾਕਤ ਅਲੀ ਜੀ ਦਾ ਪਿੱਛੇ ਜੇ ਉਹਨਾਂ ਨੇ ਸਲਾਨਾ ਰੱਖਿਆ ਅਤੇ ਉਹਦੇ 'ਚ ਸਤਨਿੰਦਰ ਬੋਦਲ ਜੀ ਨੇ ਉਹਦੇ 'ਚ ਸ਼ੁਰੂਆਤ ਕੀਤੀ ਤਾਨਪੁਰਾ ਥੋੜ੍ਹਾ ਘੱਟ ਹੋ ਸਕਦਾ ਸਖਾਵਤ ਭਾਈ ਨਾਲ ਗੱਲ ਕਰਕੇ ਨਹੀਂ ਤਾਂ ਸਤਿੰਦਰ ਬੋਦਲ ਨੂੰ ਅਸੀਂ ਜ਼ਰੂਰ ਕਵਾਂਗੇ ਔਰ ਹਾਂ ਨਹੀਂ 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 ਬਹੁਤ ਅੱਛਾ ਬਹੁਤ ਅੱਛਾ ਆਰਟਿਸਟ ਹੀ ਇਜ਼ ਯੈਸ ਹੀ ਇਜ਼ ਵੈਰੀ ਵੈਰੀ ਪ੍ਰਾਊਡ ਹੋਣਾ ਤੇ ਉਸੇ ਚਾਹੁੰਗੇ ਕਿ ਫੀਮੇਲ ਨੂੰ ਨਾਲ ਲੈ ਕੇ ਚੱਲੇ ਫੀਮੇਲ ਪਾਵਰ ਨੂੰ ਨਾਲ ਲੈ ਕੇ ਚੱਲੇ ਧੀਆਂ ਨੂੰ ਕਹਿੰਦੇ ਨੇ ਧੀਆਂ ਬਚਾਓ ਬੇਟੀ ਬੜਾਓ ਬੇਟੀ ਪੜਾਓ ਹੈ ਨਾ ਲੇਕਿਨ ਬੇਟੀ ਨੂੰ ਅੱਗੇ ਵੀ ਵਧਾਓ ਸੋ ਇਹ ਵੀ ਬਹੁਤ ਜ਼ਰੂਰੀ ਹੈ ਜਿਹੜਾ ਸਿਰਫ ਪੜਾਓ ਲਿਖਾਓ ਤੇ ਜ਼ੋਰ ਨਾ ਦਿਓ ਉਹਨੂੰ ਅੱਗੇ ਵੀ ਵਧਾਓ ਸੋ ਉਹਦੇ 'ਤੇ ਵੀ ਪੂਰਾ ਜ਼ੋਰ ਦੇਵੋ
और ਉਹ ਕਿਸੇ ਪੱਖੋਂ ਘਟ ਨਹੀਂ ਹੈਗੀ ਔਰ ਇੱਕ ਮਿੰਟ, ਮੈਂ ਤੈਨੂੰ ਟੀਵੀ ਚੈਨਲ ਦਾ ਮਾਲਕ ਬਣਾਤਾ, ਹੋਰ ਕਿੰਨਾ ਕੁ ਵਧਾ ਦਾਂ ਤੈਨੂੰ। ਅਰੇ ਯਾਰ ਮੈਂ ਆਪਣੀ ਗੱਲ ਨਹੀਂ ਕਰ ਰਹੀ, ਆਈ ਐਮ ਅਮੇਜ਼ਿੰਗ, ਮੈਂ ਤਾਂ ਆਪਣੀ ਤਕਦੀਰ ਲਿਖਾ ਕੇ ਲੈ ਕੇ ਆਈ ਹਾਂ ਰੱਬ ਤੋਂ। ਜਸਟ ਜੋਕਿੰਗ। ਹਰ ਬੰਦਾ ਤਕਦੀਰ ਲਿਖਾ ਕੇ ਲੈ ਕੇ ਆਉਂਦਾ, ਲੇਕਿਨ ਉਹੀ ਮੈਂ ਗੱਲ ਕਰ ਰਹੀ ਹਾਂ। ਲੇਕਿਨ ਇੰਪੋਰਟੈਂਟ ਇੰਪੋਰਟੈਂਟ ਕਿ ਬਚਪਨ 'ਚ ਪੇਰੈਂਟਸ ਔਰ ਭੈਣ ਭਰਾ ਕਿੰਨਾ ਕੁ ਸਾਥ ਦਿੰਦੇ ਨੇ, ਔਰ ਜਿਵੇਂ ਤੁਹਾਡਾ ਜੀਵਨ ਵਿਆਹ ਵਿਆਹ ਹੁੰਦਾ, ਫਿਰ ਤੁਹਾਡਾ ਪਤੀ ਤੁਹਾਡਾ ਔਰ ਸਸੁਰਾਲ ਕਿਵੇਂ ਸਹਿਯੋਗ ਦਿੰਦਾ, ਇਹ ਸਾਰੀਆਂ ਚੀਜ਼ਾਂ ਜਦੋਂ ਰਲਦੀਆਂ ਨੇ ਨਾ, ਫਿਰ ਜਾ ਕੇ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਨਿਕਲਣਾ ਸ਼ੁਰੂ ਹੁੰਦੇ। ਸੋ ਇਹ ਜਿੰਨੇ ਵੀ ਜਿਨ੍ਹਾਂ ਦੇ ਘਰ ਪੁੱਤਰ ਨੇ, ਜਿਹਨਾਂ ਕੁੜੀਆਂ ਨੂੰ ਚਾਹੁੰਦੇ ਨੇ ਕਿ ਅੱਛੀ ਬਹੂ ਆਵੇ, ਸੋ ਮੈਂ ਉਹਨਾਂ ਨੂੰ ਰਿਕੁਐਸਟ ਕਰਕੇ, ਕਿਉਂਕਿ ਕਹਿੰਦੇ ਨਾ ਕਿ ਨਵੀਂ ਪੀੜ੍ਹੀ ਤੁਹਾਨੂੰ ਕੁਛ ਸਿਖਾਉਂਦੀ ਹੈ, ਅਤੇ ਉਹ ਮੈਂ ਜ਼ਰੂਰ ਰਿਕੁਐਸਟ ਕਰਾਂਗੀ ਕਿ ਇਹ ਨਾ ਸੋਚੋ ਕਿ ਮੈਂ ਇੱਕ ਸਿਰਫ ਬਹੂ ਘਰ ਲਈ ਕੰਮ ਕਰਨ ਵਾਸਤੇ ਲੈ ਕੇ ਆਉਣੀ ਹੈ, ਇਹ ਸੋਚੋ ਕਿ ਮੈਂ ਇੱਕ ਘਰ ਦੀ ਬੇਟੀ ਲੈ ਕੇ ਆਉਣੀ ਹੈ। ਉਹਨੂੰ ਬਹੂ ਨਾ ਸਮਝੋ, ਉਹਨੂੰ ਬੇਟੀ ਸਮਝੋ, ਔਰ ਅਗਰ ਉਹਨੂੰ ਬੇਟੀ ਸਮਝੋਗੇ ਤਾਂ ਬੇਟੀ ਤੁਹਾਨੂੰ ਚਾਰ ਪੁੱਤਰਾਂ ਤੋਂ ਵੱਧ ਕੇ ਪਿਆਰ ਕਰੇਗੀ। ਜਿੰਨਾ ਇੱਕ ਪੁੱਤਰ ਪਿਆਰ ਕਰਦਾ ਨਾ, ਉਹ ਚਾਰ ਪੁੱਤਰਾਂ ਦੇ ਮੁਕਾਬਲੇ ਇੱਕ ਕੁੜੀ ਆਉਂਦੀ ਹੈ। ਸੋ ਐਨੀਵੇਜ਼, ਨਾਟ ਟੂ ਵੁਮੈਨ ਪਾਵਰ ਟੂਡੇ। ਅਤੇ ਹੁਣ ਮੈਨੂੰ ਬੇਟਾ ਦੱਸੋ ਕਿ ਹੁਣ ਕੀ ਸੁਣਾਉਣ ਦੀ ਕੀ ਇੱਛਾ ਹੈਗੀ ਹੈ, ਕੀ ਸੁਣਾਉਣਾ ਚਾਹੋਗੇ? ਮੈਮ ਮੈਂ ਸੋਚ ਰਹੀ ਹਾਂ ਕਿ ਰਾਗ ਮਾਂਡ ਦਾ ਇੱਕ ਬਹੁਤ ਬਹੁਤ ਫੇਮਸ ਗਾਣਾ ਕੇਸਰੀਆ ਬਾਲਮ, ਅਗਰ ਤੁਹਾਡੀ ਇਜਾਜ਼ਤ ਹੋਵੇ, ਮਤਲਬ ਇਹ ਮਿਸ਼ਰੀ ਚੱਲਦਾ ਜੀ, ਚੱਲਣ ਦੋ, ਔਰ ਉਹਦਾ ਬੇਸ ਰਾਗ ਮਾਂਡ ਹੈ। ਠੀਕ ਹੈ, ਹਾਂਜੀ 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 ਮੈਮ ਕਰ ਰਹੀ ਹਾਂ ਜੀ। ਚੋਇਸ ਬਾਈ ਦ ਵੇ ਬਹੁਤ ਅੱਛੀ ਹੈ ਰੂਪਮ, ਸੌਂਗ ਦੀ ਚੋਇਸ ਬਹੁਤ ਅੱਛੀ ਹੈ। ਇੱਕ ਸਿੰਗਰ ਲਈ ਇੰਪੋਰਟੈਂਟ ਹੈ, ਜਿੰਨੇ ਵੀ ਆਉਣ ਵਾਲੇ ਸਿੰਗਰ ਉਹਨਾਂ ਨੂੰ ਵੀ ਦੱਸਦਾ, ਇਟਸ ਰੀਅਲੀ ਇੰਪੋਰਟੈਂਟ ਟੂ ਚੂਜ਼ ਅ ਸੌਂਗ ਅਕੋਰਡਿੰਗ ਟੂ ਯੋਰ ਵੋਇਸ, ਆਪਣੀ ਆਵਾਜ਼ ਔਰ ਆਪਣੀ ਚੋਇਸ ਤੁਹਾਨੂੰ ਪਤਾ ਹੋਣੀ ਚਾਹੀਦੀ ਕਿ ਮੈਂ ਕੀ ਕੀ ਗਾਣਾ ਔਰ ਮੈਂ ਕੀ ਗਾ ਸਕਦਾ। ਜੀ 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 ਬਿਲਕੁਲ ਮੈਮ ਜੀ, ਮੈਮ ਕਾਨਪੁਰਾ ਸੁਣ ਰਿਹਾ ਜੀ। ਹਾਂਜੀ, ਥੋੜ੍ਹਾ ਜਿਹਾ ਹੋਰ ਕਰ ਲਓ, ਲਾਊਡ ਕਰ ਲਓ ਥੋੜ੍ਹਾ ਜਿਹਾ। ਪਰਫੈਕਟ ਜੀ ਮੈਮ, ਮੇਰੇ ਨਾਲ ਢੋਲਕ ਤੇ ਆਸ਼ੂ ਭਈਆ ਹੈਗੇ ਮੇਰੇ, ਉਹ ਵੀ ਨਾਲ ਜੁੜੇ ਨੇ ਹੁਣ। ਮੈਂ ਕਹਾਂ ਮੈਨੂੰ ਆਵਾਜ਼ ਆਈ ਸੀ ਕਿਸੇ ਚੀਜ਼ ਦੀ, ਢੋਲਕ ਦੀ ਆਵਾਜ਼ ਆਈ ਸੀ, ਮੇਰਾ ਕੰਨ ਬਹੁਤ ਬਰੀਕ ਹੈ। ਨਹੀਂ ਸੀਗਾ, ਹਾਂਜੀ ਹਾਂਜੀ ਹਾਂਜੀ, ਹੁਣ ਹੁਣ ਆਏ ਹੁਣੇ ਆਏ। ਸਾਨੂੰ ਪਿੱਛੇ ਜੇ ਕਿਸੇ ਨੇ ਦੱਸਿਆ ਕਿ ਤਾਨਸੇਨ ਤਾਂ ਨਹੀਂ ਪਰ ਅਸੀਂ ਕਾਨਸੇਨ ਹੈਗੇ ਆ। ਬਿਲਕੁਲ ਬਿਲਕੁਲ, ਮੈਨੂੰ ਆਵਾਜ਼ ਆਈ ਸੀ, ਮੈਂ ਕਿਹਾ ਇਟਸ ਨਾਟ ਓਨਲੀ ਤਬਲਾ। ਪਿੰਕੀ ਪਾਰਸ ਮਾਈ ਸਿਸਟਰ, ਉਹ ਤੁਹਾਨੂੰ ਲਿਖਦੇ ਨੇ ਰੂਪਮ ਆਪ ਬਹੁਤ ਅਲੱਗ। ਅੱਛਾ, ਇੱਕ ਹੋਰ ਕੁੜੀ ਦਾ ਮੈਂ ਕਮੈਂਟ ਪੜਨਾ ਸੀ। ਅੱਛਾ, ਲੱਗ ਰਿਹਾ ਹੈ ਉਹ ਪਿੰਕੀ ਕੀ ਕਹਿ ਰਹੀ ਹੈ? ਪਿੰਕੀ ਪਾਰਸ ਮੇਰੇ ਵੱਡੇ ਸਿਸਟਰ ਨੇ, ਤਾਨੀਆ ਤਾਨੀਆ ਨੇ ਕਮੈਂਟ ਲਿਖਿਆ ਹੈ। ਅੱਛਾ, ਤਾਨੀਆ ਰੂਬੀ ਖਾਨਾ ਹੀ ਹੈ? ਯਾ ਯਾ ਆਗਾ ਜੀ, ਥੈਂਕ ਯੂ, ਆਪਨੇ ਬੜੇ ਸਾਰੇ ਕਮੈਂਟਸ ਡਾਲੇ ਹੈ, ਲੇਕਿਨ ਆਪ ਇਸ ਪਰਫਾਰਮੈਂਸ ਕੇ ਬਾਅਦ ਪੜ੍ਹੇਂਗੇ। ਦੀਪੂ ਜੀ ਵੀ ਜੁਆਇਨ ਕਰ ਗਏ ਨੇ, ਲੋ ਬੇਟਾ ਓਵਰ ਟੂ ਯੂ। ਜੀ ਮੈਮ, ਜੀ ਮੈਮ, ਬੇਸਿਕਲੀ ਕੇਸਰੀਆ ਬਾਲਮ ਨੂੰ ਸੀ ਰਾਜਸਥਾਨੀ ਮੰਗਿਆ ਫੋਕ, ਔਰ ਜੋ ਮੈਂ ਕੇਸਰੀਆ ਬਾਲਮ ਵਿੱਚ ਆਈ ਟ੍ਰਾਈ ਟੂ ਸਿੰਗ ਤਿੰਨ ਅਲੱਗ ਅਲੱਗ ਲੈਂਗੁਏਜਸ, ਕਿਉਂਕਿ ਹਰ ਇੱਕ ਪ੍ਰਾਂਤ ਦਾ, ਹਰ ਇੱਕ ਸਿਟੀ ਦਾ ਆਪਣੀ ਲੈਂਗੁਏਜ ਹੈ, ਅਲੱਗ ਢੰਗ ਹੈ ਗਾਣ ਦਾ, ਗਾਇਕੀ ਦਾ ਅਲੱਗ ਢੰਗ ਹੈ, ਤੇ ਮੈਂ ਕੋਸ਼ਿਸ਼ ਕਰਾਂਗੀ, ਉਮੀਦ ਹੈ ਤੁਹਾਨੂੰ ਅੱਛੀ ਲੱਗੇਗੀ। ਇਜਾਜ਼ ਭਾਈ ਜੋੜ ਗਏ ਨੇ ਸਾਡੇ ਨਾਲ। ਇਜਾਜ਼ ਭਾਈ ਦੇਖੋ ਕਿਆ ਡਾਇਮੰਡ, ਸਰ ਨਮਸਕਾਰ, ਨਮਸਕਾਰ, ਡਾਇਮੰਡ ਦੀ ਆਪਨੇ ਮਜੇ ਇਹ ਇਹ ਕੁੜੀ ਮੈਂ ਲੈ ਜਾਣੀ ਆਪਣੇ ਕੋਲ। ਵਾਟ ਐਨ ਅਮੇਜ਼ਿੰਗ ਸਿੰਗਰ, ਥੈਂਕ ਯੂ ਇਜਾਜ਼ ਭਾਈ। Thank you so much, Ejaz Sher Ali sir. Thank you so much for providing me this opportunity, sir. So grateful. Thank you, sir. Jio. Jio. Ji, ma'am, ijazat se. Please. Isha. Sabri. Sabri, aaj aaya nahi?
इजाजत जरूर लेना चाहूंगी सर, अगर इजाजत देन पे। भाई बेटा उन्होंने तो शो ही देता है इजाज़ भाई। हाँ जी मैम, इजाज़त जी। बिल्कुल जी, और रुपम उन्होंने सो पहले लिखा कि इजाज़त हो बेटा, लिखता है इजाज़त देती। आ, बड़े सारे नमस्कार और सत श्री अकाल और इरशाद। केसरिया बाल मोरे, केसरिया बाल मोरे पधारुं भारी देश देश जी भारी केसरिया बाल मो पधारे भारी देश देश जी भारी पधारो। क्या बात है, पधारो भार देश जी केसरिया बाल आवोनी, पधारो भारी देश देश जी पधारो भारी देश जागण आगण कह गयो और दे गयो कोल अनेक। मैम एदे विच हुण जावण और आवण दा एक थोड़ा जा विरेशन सामने कोशिश करांगी। ओके विरेशन है जेज जावण आवण कह गयो और दे गयो कोल अनेक। जावण जावण क्या बात है, जावण आवण कह गयो और दे गयो कोल अनेक। गिनता गिनता घिस गए। क्या बात है, गिनता गिनता घिस गए भरी अंगड़ियों रेख रे अंगड़ियाँ रेख रे केसरिया बाल पधारो भारी देश देश जी पधारो भारी देश। मैम सब तो पहला मैं गुजराती दा थोड़ा जा अंग थोड़े सामने पेश करने की कोशिश करूंगी। ए झिरे झिरे, क्या बात है, झिरे गुड जॉब। गुजरात अंग मनिया जांदा जी। जी जी
साजन साजन हूं करूं अन साजन जीव जड़ी पण साजन रे साजन साजन हूं करूं अन साजन जीव जड़ी साजन लखा चिड़िरी अणली हूं तो वाचू घड़ी घड़ी हूं मैम सिंधी सिंध प्रांत थोड़ी जी हो मिया ओ बलो हा ओ बलो मारू सपना सुहेणा के मारो के मारू मारू झीलते हा लाल ओ मिया हो हूँ असि वापस पंजाब च आ जाने हैं पंजाब की गल करते हैं ठेके तो पता चल गया ठीक है गो फॉर अखाना चुरा सजना क्या बात ना दिल दुखा सजना क्या बात है अखाना चुरा बिना चुरा क्या बात है ना दिल ना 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 हो ना बिना हो क्या बात है ना दिल सजना बस तेरे सानू रोग ते ना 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 ला ना क्या बात है ना ला ला भोलारी चांदनी हर याद सतावे भोलारी हो भोलारी हो भोलारी वाह जी वाह अमेजिंग मैं राजस्थान वर्जन तो मैं जरूर सुने लेकिन गुजराती दे विच मैं पधारो मारे देश मैं आज बड़ा मज़ा आया और सिंधी अंग भी पहली बार मतलब सुनने को मैनू मैं आप पहली बार सुने मतलब अफकोर्स सुने बड़ी बारी सिंधी रंग लेकिन इस गाने नू इन्हें पंजाब दे आले दुआले जिन्ने स्टेट ने ना राजस्थान चलेगी फिर गुजरात चलेगी सिंध जाके फिर पंजाब वापस आ गई कि मैं बेस मेरा आई पंजाब वेरी गुड ब्यूटीफुल वेरी गुड और खास करके गुजराती जो तुसी किया ना वो साउंड बिकॉज मैं महाराष्ट्र तो मैं बॉम्बे तो साढ़े उत्थे जो नवरात्रि होंगी है और जो नौ दिन होंगे ने ना पूरा बॉम्बे गुजरात बनया होंगे और कमाल गाया तुसी परफेक्ट जिन्हों गुजराती टोन फड़नी होंगी ना जैन टका के जिन्हों फड़ी दी
ਉਹ ਕੀਤਾ ਤੁਸੀਂ। ਥੈਂਕ ਯੂ ਸਰ, ਥੈਂਕ ਯੂ ਸਰ, ਥੈਂਕ ਯੂ। ਔਰ ਵਾਕਈ ਉਹਦੇ 'ਚ ਉਹ ਹੁੱਕ ਸਟਾਈਲ ਜਿਹੜਾ ਆਇਆ ਉਹਨਾਂ ਦਾ, ਉਹ ਡੈਫੀਨੇਟਲੀ ਪੂਰਾ ਫੀਲ ਹੋਇਆ। ਔਰ ਉਹ ਜਿਹੜਾ ਤੁਸੀਂ ਪਧਾਰੋ 'ਚ ਪਹਿਲਾਂ ਤੁਸੀਂ ਰਾਜਸਥਾਨੀ ਵਰਜਨ, ਹਾਂ ਜਦ ਰਾਜਸਥਾਨ ਵਰਜਨ ਨੇ ਇਹਨਾਂ ਨੇ ਕਿਹਾ ਸੀ ਮੈਂ ਵਰਸ ਉਹਨੂੰ ਚੇਂਜ ਕਰਾਂਗੀ। ਜੀ ਜੀ ਸਰ, ਜਾਵਣ ਆਵਣ ਆਵਣ ਵਾਲਾ। ਆਵਣ ਆਵਣ ਤੇ ਤੁਸੀਂ ਇੰਜ ਗਿਆ, ਬੰਦਾ ਵਿਚਾਰਾ ਡਿੱਗਦਾ ਡਿੱਗਦਾ ਹੀ ਆਇਆ ਉੱਚੀ ਨੂੰ। ਸਟੈਪ ਬਾਈ ਸਟੈਪ ਬਾਈ ਸਟੈਪ, ਅਮੇਜ਼ਿੰਗ। ਬਹੁਤ ਜੀ ਜੀ ਬਹੁਤ ਹੀ ਹੌਲੀ ਹੌਲੀ ਔਰ ਹੌਲੀ ਹੌਲੀ। ਇੱਕ ਇੱਕ ਬਤਾ ਕੀ ਖਾਸੀਅਤ ਹੈ ਤੁਹਾਡੇ ਗਾਣ ਦੇ ਵਿੱਚ ਬੇਟਾ? ਤੁਹਾਡੇ ਲੋਅਰ ਸੁਰ ਵੀ ਬੜੇ ਪੱਕੇ ਨੇ, ਉੱਪਰ ਵਾਲੇ ਸੁਰ ਤੇ ਅੱਛੇ ਹੈ ਹੀ ਹੈ ਨੇ, ਲੇਕਿਨ ਲੋਅਰ ਸੁਰ ਵੀ ਬਹੁਤ ਅੱਛੇ ਨੇ। ਕਿਉਂਕਿ ਜਿਹੜਾ ਤੁਸੀਂ ਪਹਿਲਾ ਰਾਗ ਸ਼ੁਰੂ ਕੀਤਾ ਸੀ ਇਸ ਪ੍ਰੋਗਰਾਮ ਦਾ, ਉਹ ਜਦੋਂ ਤੁਸੀਂ ਗ੍ਰਾਮ ਤੋਂ ਸ਼ੁਰੂ ਕੀਤਾ ਨਾ ਥੱਲੋਂ, ਤੇ ਉਹਦੇ ਤੋਂ ਹੀ ਸਮਝ ਆ ਜਾਂਦੀ ਹੈ ਜੀ ਕੁੜੀ ਫੱਟੇ ਚੁੱਕੇਗੀ। ਮੈਂ ਇੱਕ ਗੱਲ ਕਹੂੰਗਾ, ਬੜੀ ਵੱਡੀ ਗੱਲ ਹੈ, ਮੇਰੀ ਆਪਣੀ ਬੇਟੀ ਜੀ ਸਰ ਜੀ ਤੁਹਾਡੇ ਵਰਗੀ ਹੈ, ਸੋ ਮੈਨੂੰ ਇੰਝ ਲੱਗਿਆ ਕਿ ਜਿਵੇਂ ਮੇਰੀ ਆਪਣੀ ਧੀ ਗਾ ਰਹੀ ਹੈ ਸਾਹਮਣੇ। ਔਰ ਜੀ ਥੈਂਕ ਯੂ ਸਰ, ਥੈਂਕ ਯੂ ਸਰ। ਸ਼ਕਲ ਤੇ ਖੂਬਸੂਰਤ ਹੈ ਹੀ ਹੈ, ਔਰ ਸੀਰਤ ਵੀ ਬਹੁਤ ਖੂਬਸੂਰਤ, ਸੀਰਤ ਵੀ ਹੈ, ਦਿਲ ਵੀ ਬਹੁਤ ਸੋਹਣਾ ਹੈ, ਤੇ ਆਵਾਜ਼ ਤੇ ਮਾਸ਼ਾਅੱਲਾ ਕਮਾਲ। ਔਰ ਲੋ ਜੀ ਹੁਣ ਹੁਣ ਕਮੈਂਟ ਪਾ ਸਕਦੇ, ਵੱਡਿਆਂ ਦਾ ਆਸ਼ੀਰਵਾਦ ਜੀ। ਬੜੇ ਸਾਰੇ ਕਮੈਂਟਸ ਆਏ ਨੇ, ਬਹੁਤ ਸਾਰੀ ਬਲੈਸਿੰਗਸ ਆਈਆਂ ਨੇ। ਪਿੰਕੀ ਪਾਰਸ ਲਿਖਦੇ ਨੇ ਲਵਲੀ ਰੂਪਮ, ਇੱਕ ਨੇ ਕਿਸੇ ਨੇ ਹਿੰਦੀ 'ਚ ਕੁਛ ਲਿਖਿਆ, ਨਵੀਨ ਜਗਤ ਸਵਰ, ਮੈਂ ਹੁਣ ਭੁੱਲ ਗਈ ਹਾਂ ਹਿੰਦੀ, ਸੌਰੀ, ਇੰਗਲਿਸ਼ 'ਚ ਪੜ੍ਹ ਲੈਣਾ। ਲਵ ਅਸ਼ੋਕ ਕੁਮਾਰ ਲਿਖ ਰਿਹਾ, ਰੂਹ ਕੋ ਟੱਚ ਕਰ ਗਏ, ਕਿਆ ਬਾਤ ਹੈ। ਕਪੂਰ ਸਿੰਘ ਲਿਖ ਰਿਹਾ ਨਾ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ ਜੀ। ਦੀਪੂ ਆਸ਼ਤ ਲਿਖ ਰਹੇ ਨੇ, ਗੋਡ ਬਲੈਸ ਯੂ ਰੂਪਮ। ਆਗਾ ਤਨਵੀਰ ਜੀ ਲਿਖ ਰਹੇ, ਲਤਾ ਜੀ ਕਾ ਕੋਈ ਸੌਂਗ ਸੁਣਾ ਦੇ, ਜ਼ਰੂਰ ਸੁਣਾਉਣਗੇ ਜਦੋਂ ਟਾਈਮ ਲੱਗੇਗਾ। ਲੇਕਿਨ ਲੇਕਿਨ ਆਪਾਂ ਹੁਣ ਜਿਹੜੀ ਇਹਨੂੰ, ਮਤਲਬ ਮੈਨੂੰ ਪਤਾ ਕਿ ਹੁਣ ਇਹਨੇ ਵਰਸਟੈਲਿਟੀ ਆਲਰੇਡੀ ਦਿਖਾ ਦਿੱਤੀ ਇਹਨੇ, ਔਰ ਡਿਫਰੈਂਟ ਘਰਾਨਿਆਂ ਦੇ ਰੰਗ ਵੀ ਆਲਮੋਸਟ ਦਿਖਾ ਦਿੱਤੇ ਨੇ। ਅਤੇ ਬੇਟਾ ਸਿਰਫ ਇਹ ਤਿੰਨ ਚਾਰ ਸਟੇਟਾਂ 'ਚ ਹੀ ਗਏ ਹੋ ਕਿ ਤਾਂ ਸਾਊਥ ਵਾਲੇ ਪਾਸੇ ਵੀ ਗਏ ਹੋ ਥੱਲੇ, ਕੋਈ ਹੋਰ ਲੈਂਗੁਏਜ ਗਈ? ਨਹੀਂ ਨਹੀਂ ਸਰ, ਹਲੇ ਸਾਊਥ ਵੱਲ ਨਹੀਂ ਗਈ। ਹਾਂ ਸਰ, ਜਾਊਂਗੀ, ਜ਼ਰੂਰ ਜਾਊਂਗੀ। ਕਿਉਂਕਿ ਕਹਿਣਾ ਹੀ ਕਿਆ ਹੈ, ਮੈਨੂੰ ਤਾਨੀਆ ਯਾਦ ਆ ਗਈ, ਗਾਣਾ ਬੜਾ ਅੱਛਾ ਹੈ। ਹਾਂ ਤਾਨੀਆ ਦਾ, ਤਾਨੀਆ, ਹਾਂ ਕਿਉਂਕਿ ਸ਼ਕਲ ਉਹ ਕਹਿੰਦੀ ਸੀ ਮੈਂ ਸਾਊਥ ਇੰਡੀਅਨ ਲੱਗਦੀ ਹਾਂ। ਤਾਨੀਆ ਰੂਬੀ ਖਾਨ ਆਏ ਸੀ ਪਿੱਛੇ ਜੇ, ਬਹੁਤ ਅੱਛੀ, ਮੈਨੂੰ ਬੜੀ ਪਿਆਰੀ ਲੱਗਦੀ ਜੀ ਜੀ ਜੀ। ਸ਼ੀ ਵਾਸ ਵਾਚਿੰਗ ਯਰ ਸ਼ੋਅ, ਤੈਨੂੰ ਹੈਲੋ ਸਿਸਟਰ ਲਿਖਿਆ ਉਹਨੇ, ਯੂ ਨੋ ਸ਼ੀ ਡਿਡ। ਥੈਂਕ ਯੂ ਤਾਨੀਆ, ਹੈਲੋ ਹੈਲੋ। ਔਰ ਅੱਛਾ ਹੁਣ ਇਹ ਦੱਸੋ ਕਿ ਜਿੱਦਾਂ ਤੁਸੀਂ ਕਿਹਾ ਉਸਤਾਦ ਨੁਸਰਤ ਫਤਿਹ ਅਲੀ ਖਾਨ ਤੁਹਾਨੂੰ ਬੜੇ ਪਸੰਦ ਨੇ, ਐਂਡ ਬਾਏ ਦਾ ਵੇ ਮੈਨੂੰ ਵੀ ਬੜੇ ਪਸੰਦ ਨੇ, ਔਰ ਉਹਨਾਂ ਦਾ ਕੁਛ ਕੋਈ ਕਵਾਲੀ, ਕੋਈ ਐਸਾ ਕੋਈ ਗਜ਼ਲ, ਕੋਈ ਗਜ਼ਲ, ਕੋਈ ਗੀਤ, ਕੁਛ ਵੀ ਜੋ ਤੁਹਾਨੂੰ ਪਸੰਦ ਹੋਵੇ ਜੀ ਜੀ ਜੀ, ਜ਼ਿਆਦਾ ਕੀ ਗਾਉਂਦੇ ਹੋ ਮੈਮ? ਜੀ ਮੈਮ, ਮੈਨੂੰ ਉਹਨਾਂ ਦੀ ਇੱਕ ਬਹੁਤ, ਜਿਹੜੀ ਮੈਨੂੰ ਬਹੁਤ ਅੱਛੀ ਲੱਗਦੀ ਆ ਚੀਜ਼, ਔਰ ਮੈਂ ਆਪਣੇ ਸ਼ੋਅ 'ਚ ਵੀ ਗਾਈ ਸੀ ਵੌਇਸ ਆਫ ਪੰਜਾਬ ਦੇ ਵਿੱਚ, ਤੇਰੇ ਬਿਨਾ ਰੋਗੀ ਪਿਆਸੇ ਨੈਣ, ਬਹੁਤ ਟਫ ਸੌਂਗ ਹੈ ਜੀ ਜੀ, ਔਰ ਮੈਂ ਕੋਸ਼ਿਸ਼ ਕਰਾਂਗੀ ਥੋੜਾ ਜਿਹਾ ਗਾ ਪਾਵਾਂ। ਅੱਛਾ, ਪਾਪਾ ਹਿੰਟ ਦੇ ਰਹੇ ਨੇ ਕਿ ਕੋਈ ਚਾਚਾ ਜੀ ਹਿੰਟ ਦੇ ਰਹੇ ਨੇ? ਨਹੀਂ ਨਹੀਂ, ਪਾਪਾ ਕਹਿ ਰਹੇ ਸੀ ਸਕੇਲ ਕਿਹੜਾ ਹੈ, ਉਹ ਪੁੱਛ ਰਹੇ। ਓਕੇ, ਗੋ ਫਾਰ ਇਟ, ਪਾਪਾ ਨੂੰ ਸਕੇਲ ਵੀ ਦਿਓ। ਜੀ ਜੀ ਜੀ, ਪਾਪਾ ਜੀ, ਚਾਚਾ ਜੀ, ਭਰਾ ਸਭ ਤਿਆਰ ਬੈਠੇ ਨੇ, ਉਹ ਤੇ ਮੰਮੀ ਉੱਥੇ ਸਭ ਸਾਰੇ ਬੈਠੇ ਨੇ, ਲਾਈਵ ਪ੍ਰੋਗਰਾਮ ਸੁਣ ਰਹੇ। ਬਿਲਕੁਲ ਬਿਲਕੁਲ, ਆਪ ਸੀ ਸ਼ਾਪ ਕਰ ਲਓ। ਅੱਛਾ ਲੱਗਦਾ ਹੈ ਫੈਮਿਲੀ ਸਾਰੀ ਜਿਆਦਾ ਯੰਗ, ਯਾ ਫੈਮਿਲੀ ਜਦੋਂ ਸਪੋਰਟ ਪੂਰੀ ਦਵੇ। ਅੱਛਾ ਪਹਿਲੇ ਤਾਂ ਟਿਊਨ ਹੈ ਉੱਥੇ, ਅੱਛਾ ਉਹ ਵੈਸੇ ਇਹਦਾ ਹੈ, ਪਰ ਤੁਸੀਂ ਕੋਈ ਨਹੀਂ ਸੰਵਾਦ ਬਣਾਇਆ ਕੋਈ ਗੱਲ। ਮੈਮ ਇੱਕ ਪਾਪਾ ਕਹਿ ਰਹੇ ਨੇ ਕਿ ਤੂੰ ਉਹਨਾਂ ਦਾ ਜਿਹੜਾ ਉਹਨਾਂ ਦਾ ਫੇਵਰਿਟ ਗਾਣਾ ਉਹ ਗਾ। ਗੋ ਗੋ ਫॉर ਇਟ, ਗੋ, ਅੱਜ ਪਾਪਾ ਦੀ ਵੀ ਸੁਣੋ। ਅੱਜ ਨਹੀਂ, ਹਮੇਸ਼ਾ ਹੀ ਪਾਪਾ ਨੂੰ ਸੁਣਨੀ ਚਾਹੀਦੀ। ਗਣੇਸ਼ ਜੀ ਲਿਖ ਰਹੇ ਨੇ, ਆਪ ਪਹਿਲੇ ਤੇ ਕਰ ਰਹੇ ਹੋ, ਇਸ ਉਮਰ ਮੇਂ ਐਸੀ ਵਰਸ ਸਟੈਟਾਲਿਟੀ, ਬਹੁਤ ਸੁਰੀਲੀ ਕੁੜੀ। ਗਣੇਸ਼ ਜੀ ਬਹੁਤ ਅੱਛਾ ਕਮੈਂਟ ਪਾ, ਗਣੇਸ਼ ਜੀ ਲਿਖ ਰਹੇ ਨੇ ਤੈਨੂੰ ਰੂਪਮ। ਹਾਂਜੀ ਸਰ, ਗਣੇਸ਼ ਜੀ ਲਿਖ ਰਹੇ, ਇਸ ਉਮਰ ਮੇਂ ਐਸੀ ਵਰਸਟੈਲਿਟੀ, ਵਾਕਈ ਕਮਾਲ, ਬਸ ਸੁਰ ਕੋ ਐਸਾ ਹੀ ਪਕੜ ਕੇ ਰੱਖਣਾ, ਸੰਭਾਲੇ ਰਹਿਣਾ ਹੈ। ਵਾਹ ਜੀ ਗਣੇਸ਼ ਜੀ, ਕੀ ਬਾਤ ਹੈ, ਥੈਂਕ ਯੂ ਸਰ, ਥੈਂਕ ਯੂ ਸੋ ਮਚ। ਗਣੇਸ਼ ਜੀ ਜੋ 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 ਇਸਕੋ ਦੇਖ ਰਹੇ, ਇਸਕੋ ਸ਼ੇਅਰ ਵੀ ਕਰੇ, ਤਾਂ ਕਿ ਇਸ ਲੜਕੀ ਕੋ ਅੱਛੇ ਸੇ ਪਪੂਲੈਰਿਟੀ ਮਿਲੇ, ਔਰ ਮੈਂ ਚਾਹਤੀ ਹੂੰ ਕਿ ਐਸੇ ਬੱਚੇ, ਸਪੈਸ਼ਲੀ ਗਰਲ ਪਾਵਰ ਕੋ, ਜੋ ਅੱਛੀ ਲੜਕੀਆਂ ਹਮਾਰੀ ਕਲਾਸਿਕਲ ਗਾ ਰਹੀ ਹੈ, ਉਨਕੋ ਜ਼ਰੂਰ ਸਪੋਰਟ ਕੀਆ ਕੀਜੀਏ। ਸ਼ਹਿਜਾਦ ਹੁਸੈਨ ਲਿਖ ਰਹੇ ਨੇ, ਇਸ ਉਮਰ ਮੇਂ ਯੇ ਫੈਨ, ਵਾਹ। ਜੀ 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 ਮੈਮ ਜੀ,
दिपिन राज जी वेलकम है, आपको मिस कर रहे हैं दिपिन जी। राम राम, राम राम भैया, राम राम जी। पैरी पहने हैं जी। बिल्कुल, और मैं आपका आपका जिक्र चल रहा था और मैं चाहती हूँ कि आप भी बहुत जल्दी आएं। और बाय द वे, व्हाट एन अमेजिंग सिंगर शी इज। और ये लड़की जहाँ भी जाएगी आशीर्वाद है उनका बिल्कुल। ये नाम चमकाएगी सबका, ये सरस्वती भी है और लक्ष्मी भी है। वाह, जी मैम, मुझसे साहब जी का एक गाना मैं अगे सोने यार भी नचा, अरे वाह, कोशिश करांगी गाना। परेश कदी झांझर पाके हो, क्या बात, परेश कदी झांझर पाके गल प्रेम दी माला पाके, मैं अगे सोने यार दे नचा नचा, मैं अगे सोने यार दे नचा नचा, मैं बूहे दिलदार दे नचा, मैं अगे सोने यार दे नचा नचा, मैं अगे सोने यार दे नचा। नीरक्षम तेरे इश्क ने जाया करके थैया थैया, तेरे इश्क ने जाया करके थैया थैया, छेती बोड़ तभी बा नहीं ते मैं मर गई हूँ, छेती बोड़ तभी बा नहीं ते मैं मर गई हूँ, तेरे इश्क ने जाया करके थैया थैया, तेरे इश्क में जाया करके थैया थैया। नाल सजन दे जच दिया मैं बोली बोला सच दिया मैं, नाल सजन दे जच दिया मैं बोली बोला सच दिया मैं, जग तो बिना बच दिया मैं यार नचावे नच दिया मैं, तन मन दी सुरत पुल्हा के हो, तन मन दी सुरत पुल्हा के माही खातिर भेस बटा के, मैं अगे सोने यार दे नचा नचा, मैं अगे सोने यार दे नचा नचा, मैं बूहे दिलदार दे नचा, मैं अगे सोने यार दे नचा नचा, मैं अगे सोने यार दे नचा नचा, मैं अगे सोने यार दे नचा नचा, मैं अगे सोने यार दे नचा। और क्या संगत है दोनों दी, ढोलकी दी और तबले दी, कमेंडेबल जॉब की उन्होंने आपस दे विच, रमज बहुत अच्छी है। और बैक टू यू बेटा, खान साहब नु गाना, नुसरत फतेह अली खान साहब नु गाना इन्ना क टफ है क्योंकि उन्होंने साह लैण दी जगह नहीं रखते अपने अपने कंपोजिशंस ने ना, ये जिहड़े सिंगर ने जान सकते हैं कि उहदे च ब्रीथिंग दी टैक्नीक इन्नी स्मार्ट होनी चाहिए, अदरवाइज तुसीं सुर चो निकल जाओगे। बिल्कुल बिल्कुल, व्हाट अ गुड जॉब,
वाओ और मैम ए कंपोजिशंस सुनने में बहुत आसान लगदियां, बहुत मजेदार लगदियां, बट इन्हां नु गाना, इन्हां दे सुर समझना बहुत टफ है जी। बिल्कुल। और मैनू यही सीगा, मैं क्या ये संभाल जाएगी, क्योंकि नहीं नहीं समझ साढ़े दिमाग दे विच रस्सियां हुई ने, पुरानियां रीतां ने जिहड़ियां उन्हां दियां, ओ बिल्कुल बिल्कुल कंपोजिशंस विच बिल्कुल दिमाग च वड़ियां पईयां ने। उन्हें पता है कि हुण उन्हां ने आ इत्थे गाना है, आ जी जी सुर ते जी जी जाना है, हाँ जी मैं क्या कि कुड़ी सुर चो बाहर जा नहीं सकती क्योंकि जैसिम शर्मा जी वॉच कर अरे रहे हैं। वाह जैसिम, जैसिम शर्मा लिख रहे हैं बहुत वेरी सारा नाइस, गॉड प्यार। ब्लेस यू, यू नो। थैंक यू जैसिम सर, थैंक यू सो मच। जैसिम इज ऑल्सो जेम ऑफ आवर कंट्री, बिल्कुल बेशक बेशक। और गजल गायकी नू कमाल गांदे ने। बाय द वे जैसिम जी, पिछे जे हुणे मैं तुहाडी मनी जी दे नाम, मनी भरदवाज जी दे नाल एक पिछे जे कॉम्पिटिशन सुनी, व्हाट एन अमेजिंग आर्टिस्ट यू आर, क्योंकि जो तुसी गांदे हो ना, यू नो बिल्कुल हाउ टू कह लो अपनी आवाज़ नू मैं किस तरह यूज़ करना, अपनी आवाज़ की क्वालिटी नू मैं किस तरह बन के रखना है ना, ये तुहानू आंदा है। सो ये बड़ी एक सिंगर लई, ये तुहाडे लई भी एक मैं कहांगी रूपम, कि हमेशा जी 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 वैसे तो थोड़ी यू आर वेरी यंग और तुसी बचपन तो गाँव आ रहे हो, तो आई थिंक वर्सटैलिटी इज़ द की टू काइंड ऑफ प्रैक्टिस, ऑल काइंड ऑफ सुर जड़े अंदर अंदर ही होंगे ने, वो प्रैक्टिस हो जाते हैं। अपनी आवाज़ में पछाण के गाना कि मैं मेरी आवाज़ की कहती है, उन्होंने सुनना बिल्कुल और वह जे गाने लैना, ये बहुत इंपॉर्टेंट है। और आई थिंक या ये खासियत है, और ये फैमिली का सपोर्ट है, क्योंकि फादर साहब बिल्कुल ने पता बिल्कुल है मैम, कि बिल्कुल मेरी बेटी की गा सकती है। ये बिल्कुल बहुत मैम जरूरी बिल्कुल होंगे कि मैं की कर सकना, जदों अंदरों पता हो कि मैं ये कर सकना, फिर दूजे पासे देखने की लोड़ भी नहीं पैंदी। उस्ताद रफीक जी इस दुनिया ते जी नहीं रहे, सर और उन्हां नाल साडे मैं कहांगी धन भाग ने कि सानूं उन्हां नाल इंटरव्यू करन दा मौका मिलिया, क्योंकि जिहड़े लेजेंड्स ने उन्हां तों ही असीं सिखदे हां। और उन्होंने असं मैं पूछा से कि तुसी जनरेशन नूं की कहना चाहोगे जिहड़े सिंगर बनना चाहते हैं, तो उन्होंने कहा कि 10 डिफरेंट टाइप के सिंगर चूज करो, कुछ गज़ल हो जी गए, कवाली हो गए, यू नो, या सूफी हो गए, डिफरेंट 10 सिंगर चूज करो, उन्होंने तुसी गाओ तो तुसी आप ही सिंगर बन जाओगे, वाह वाह वाह, क्या बात क्या है बात ना। क्या बात, तो क्योंकि तुसी डिफरेंट जोनर्स नू टच कर रहे हो, हर एक जोनर की अपनी खूबसूरती है, यू नो। जी जी मैम, तो वो चीज़ जो तो एक सिंगर पूरा सिंगर बन जाता, जो उन्होंने लगता है कि जी मैं यू नो आ भी गा सकता, आ भी गा सकता। और अजकल जो साढ़े इंडिया और पाकिस्तान च कह लो कंपीटिशन हो रहे हैं साढ़े देशों के विच, वो विनर लभदे ने जी जो सब कुछ कर सके, जी जी बिल्कुल बिल्कुल, राइट, हाँ उन्होंने जी विनर बना देते सही हैं। बात, हालांकि मैं च एग्री नहीं करती, क्योंकि मैंने लगता है कि हर एक चीज़ की अपनी एक जोनर है। कोई जो गजल जी गायक जी है ना, जी वो गजल गायक ऐसा है कि फिर वो जैसिम वर्गा बन जाता है, यू नो। बिल्कुल ते बिल्कुल अगर मैम, कोई यू नो अगर कोई रॉक और पॉप गाने वाला है तो वो वखरा, ओदा एक वखरा एक स्टाइल है, जी जी लेकिन जी मैम, असि लेकिन किसी नु कंपेयर नहीं कर नहीं करना सकते, चाहिए हर एक मेरे ख्याल जोन में। अपना अपनी खूबसूरती है, हर एक जोन दी। सो कितने कि जेडे कॉम्पीटिशन्स ने, आई लव दैम, क्योंकि उही मेरे जी रूह की खुराक ने, और वो मैं देखदी हाँ कि साड़ी आने वाली जनरेशन की कर रही है, जस्ट लाइक यू। तो असी यहोजे तुहाडे वर्गे हीरियां नू असी उन्हां दे विच ही वेखदे हाँ। जैसिम शर्मा ने कमेंट लिखे, हाँ कहते शुक्रिया मोनी जी, कुलदीप जी, आप दोनों बहुत सुरीले हो हर एहजाज से, थैंक यू क्या बात है। ते जैसिम, रही बाकी जड़े उस टीचर ने सानू दस्या कि 10 सिंगर्स दी वर्सेटैलिटी, जिन्हों असल च कही वर्ड, यू नो, जदों सारा सारा थोड़े तो अच्छा अच्छा लई जाओ तो कितने बंदा आप भी अच्छा बन जाता है, बिल्कुल बिल्कुल सही बिल्कुल, यू नो। बाकी यू आर सो यंग, स्काई इज द लिमिट फॉर किसी यू ने पिछे लिखा सी ये शायद पुराना रियाज तुरदा आ रहा, समथिंग लाइक दैट। जी। ये अरे कुड़ी दी वाह, जड़ी बहुत गले शुक्रिया, गले दी तुसी अगर देखोगे ना, ये गरारी जड़ी गरारी मीन्स कि जड़ी मुर्गियां मारदी ऐसे पंजाबी च, सॉरी मैं पंजाबी निकल आंदी मेरी पंजाबी जो बचपन से सुने वर्ड्स, नहीं बिल्कुल ठीक है मैम, ते ओ एदी ना नेचुरल है, एदी गरारी एरे कोल ना वाहिगुरु ने दित्ती हुई है, ते ओनू इन्हें तराशा है, इनू इनू पता है कि इनू यूज किस तरह करना है। जिवें मेरी छोटी सिस्टर है, साढ़े घर च खैर सारे असी बाथरूम सिंगर ही हाँ, क्योंकि प्रोफेशन इनू बनाया नहीं, प्रोफेशन बनाया नहीं इनू। तो मेरी छोटी भैन है रानी पारस, वो गाँदी है, सिंगिंग करती है, लेकिन उन्हें भी हूँ ही पिछले लेटली ज़्यादा गाना शुरू किया है ब्याह तो बाद। तो वो नैचुरल गॉड गिफ्टेड मुर्गियाँ ने, वो ना भी मारे ना तो वो मुर्गी वज जाती वाह क्या बात, है। तो वो गॉड गिफ्टेड है, मकसद है कि जी साड़ी ऑडियंस है, मैंने एक्सप्लेन कर रही हूँ
ਕਿ ਉਹ ਰੱਬ ਦਿੰਦਾ ਕਈ ਵਾਰੀ ਕਈ ਆਵਾਜ਼ਾਂ ਨੂੰ ਉਹਨੂੰ ਤਰਾਸ਼ਣੀ ਪੈਂਦੀਆਂ ਨੇ ਅਤੇ ਇਹਦੇ ਕੋਲ ਉਹ ਮੁਰਕੀ ਹੈਗੀ ਹੈ ਅਤੇ ਤਾਂ ਹੀ ਇਹਨੇ ਜਦੋਂ ਸਾਵਲ ਮੋੜ ਮੁਹਾਰ ਜਿਹੜਾ ਇਹਨੇ ਗਾਇਆ ਅਤੇ ਉਹਦੇ ਵਿੱਚ ਜਿਹੜੀ ਇਹ ਮੁਰਕੀਆਂ ਲਗਾਉਂਦੀ ਸੀ ਨਾ ਇਹ ਕਿਤੇ ਕਿਤੇ ਡਬਲ ਗਰਾਰੀ ਲਾਉਂਦੀ ਸੀ ਅਤੇ ਉਹ ਜਿਹੜਾ ਧਿਆਨ ਨਾਲ ਜਦੋਂ ਤੁਸੀਂ ਦੁਬਾਰਾ ਪ੍ਰੋਗਰਾਮ ਵੇਖੋਗੇ ਅਤੇ ਜਾਂ ਹੁਣ ਇਹ ਕੁਛ ਹੋਰ ਗਾਏਗੀ ਅਤੇ ਉਹਦੇ 'ਚ ਵੇਖਣਾ ਕਿ ਇਹਦੀ ਡਬਲ ਗਰਾਰੀ ਸਿਰਫ ਕੁਛ ਖਾਸ ਲੋਕ ਨੇ ਜਿਹੜੀ ਡਬਲ ਗਰਾਰੀ ਗਾ ਸਕਦੇ ਨੇ ਡਬਲ ਮੁਰਕੀਆਂ ਮਾਰ ਸਕਦੇ ਨੇ ਕਿਉਂਕਿ ਇੱਕ ਤਾਂ ਰੱਬ ਵੱਲੋਂ ਇੱਕ ਉਹਨਾਂ ਕੋਲ ਮਿੰਟ ਹੁੰਦੀ ਹੈ ਉਹ ਸੋਚੇਗੀ ਇਹ ਸਾਹਮਣੇ ਲੈਕਚਰ ਦੇਣ ਲੱਗ ਪਏ ਨੇ ਦੋਵੇਂ ਇੱਕ ਬੈਠੇ ਨਹੀਂ ਨਹੀਂ ਔਰ ਨਹੀਂ ਇੱਕ ਇੱਕ ਜਿਹੜੇ ਬਿਲਕੁਲ ਬਹੁਤ ਨਹੀਂ ਜ਼ਿਆਦਾ ਰਿਆਜ਼ ਕਰਦੇ ਨੇ ਸੋ ਇਹ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਗਾਉਂਦੇ ਤੇ ਸਾਰੀ ਦੁਨੀਆ ਹੈ ਹਨਾ ਕੁਆਲਿਟੀਜ਼ ਦੱਸ ਰਹੀਆਂ ਕਿ ਕਿਹੜੀ ਚ ਕੁਆਲਿਟੀ ਔਰ ਜੋ ਸਾਨੂੰ ਨੋਟਿਸ ਹੋਈ ਹੈ ਬਿਲਕੁਲ ਜੋ ਮਹਾਰਾਜ ਨੇ ਨੋਟਿਸ ਕੀਤੀ ਮਹਾਰਾਜ ਨੇ ਸਾਨੂੰ ਥੋੜਾ ਬਹੁਤ ਸੁਣਨ ਦੀ ਤਾਕਤ ਦੇਤੀ ਹੈ ਤੇ ਥੋੜਾ ਬਹੁਤ ਸੁਣ ਅਸੀਂ ਕੇ ਕੋਈ ਗਿਆਨ ਗੁਰੂ ਨਹੀਂ ਬੈਠੇ ਹਾਂ ਅਸੀਂ ਵੀ ਅਸੀਂ ਲਰਨਰ ਹਾਂ ਅਸਲ 'ਚ ਅਸੀਂ ਪਤਾ ਕੀ ਸਿੱਖ ਰਹੇ ਹਾਂ ਅਸੀਂ ਇੰਨੇ ਕੁ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਨਾ ਅਸੀਂ ਹਰ ਬੰਦੇ ਹਰ ਨੂੰ ਪੁੱਛਿਆ ਤਾਂ ਐਪੀਸੋਡ 'ਚ ਸਿੱਖਦੇ ਕੁਝ ਸਿੱਖ ਰਹੇ ਹਾਂ ਅਸੀਂ ਆਪ ਸਿੱਖ ਰਹੇ ਹਾਂ ਅਸੀਂ ਤੇਰੇ ਤੋਂ ਵੀ ਸਿੱਖ ਰਹੇ ਹਾਂ ਕੀ ਬਾਤ ਹੈ ਕੀ ਬਾਤ ਔਰ ਆਮ ਸੋ ਪ੍ਰਾਊਡ ਨਹੀਂ ਨਹੀਂ ਮੈਮ ਟੂ ਹੈਵ ਯੂ ਮੈਂ ਤੇ ਨੋ ਬਹੁਤ ਛੋਟੀ ਜਿਹੀ ਬੱਚੀ ਹਾਂ ਆਮ ਰੀਲੀ ਬਲੈਸਡ ਟੂ ਹੈਵ ਯੂ ਔਨ ਮਾਈ ਟੀਵੀ ਬਸ ਇੱਦਾਂ ਹੀ ਗਾਉਂਦੇ ਰਹੋ ਮੈਮ ਆਈ ਐਮ ਸੋ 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 ਗ੍ਰੇਟਫੁਲ ਤੁਸੀਂ ਮੈਨੂੰ ਐਡਾ ਵੱਡਾ ਪਲੇਟਫਾਰਮ ਦਿੱਤਾ ਬਸ ਛੱਡੀ ਸਾਰੇ ਨਾ ਗੁਰੂ ਇਹਨੂੰ ਜੀ ਜੀ ਛੱਡੀ ਨਾ ਮੈਮ ਜੀ ਜੀ ਡੋਲੀ ਦੀਦੀ ਗਰਾਰੇ ਲਿਖ ਕੇ ਹੱਸ ਰਹੇ ਨੇ ਦੇਰੇ ਸਮਝ ਆ ਗਈ ਗਰਾਰੀ ਰਾਈਟ ਤੇ ਕਿਉਂਕਿ ਪੁਰਾਣੇ ਬਜ਼ੁਰਗਾਂ ਤੋਂ ਜਿਵੇਂ ਉਹ ਗੱਲ ਕਰਦੇ ਸੀ ਉਹੀ ਦਿਮਾਗ ਦੇ ਵਿੱਚ ਉਹੀ ਵਰਡਸ ਹੈਗੇ ਨੇ ਸਾਡੇ ਪਰਦੇਸ 'ਚ ਰਹਿ ਕੇ ਉਹੀ ਚੀਜ਼ਾਂ ਰਹਿ ਜਾਂਦੀਆਂ ਜਿਹੜੀ ਪੁਰਾਣੀ ਸੁਣੀ ਹੁੰਦੀਆਂ ਨੇ ਕਿਉਂਕਿ ਨਵਾਂ ਕੁਝ ਸੁਣਨ ਨੂੰ ਮਿਲਦਾ ਨਹੀਂ ਯੂ ਨੋ ਪਰਦੇਸ ਦੇ ਵਿੱਚ ਜੋ ਮਾਂ ਬਾਪ ਨੇ ਪੁਰਾਣਾ ਗੱਲਾਂ ਪੰਜਾਬੀ ਜੋ ਆਉਂਦੀ ਹੈ ਉਹੀ ਆਉਂਦੀ ਹੈ ਹੁਣ ਤਾਂ ਹਿੰਦੀ ਵੀ ਹੌਲੀ ਹੌਲੀ ਭੁੱਲਦੇ ਜਾ ਰਹੇ ਆ ਅਤੇ ਉਰਦੂ ਤਾਂ ਭੁੱਲ ਹੀ ਜਾਓ ਅਤੇ ਯਾ ਸੋ ਲੈਂਗੁਏਜ ਉਹ ਲੂਜ਼ ਹੁੰਦੀ ਜਾਂਦੀ ਹੈ ਹੌਲੀ ਹੌਲੀ ਅਤੇ ਕੋਸ਼ਿਸ਼ ਇਹੀ ਹੈ ਕਿ ਪਰਦੇਸ 'ਚ ਰਹਿ ਕੇ ਆਪਣੇ ਦੇਸ਼ ਨਾਲ ਜੁੜ ਕੇ ਰਹੀਏ ਆਪਣੀ ਮਿੱਟੀ ਨਾਲ ਆਪਣੇ ਕਲਚਰ ਨਾਲ ਆਪਣੇ ਮਿਊਜ਼ਿਕ ਨਾਲ ਜੁੜ ਕੇ ਰਹੀਏ ਸੋ ਬੇਟਾ ਬੈਕ ਟੂ ਯੂ ਨਾਓ ਹੁਣ ਦੱਸੋ ਤੁਹਾਡੀ ਚੋਇਸ ਦਾ ਹੁਣ ਜਰਨ ਸ਼ਰਫ ਫਤਿਹ ਅਲੀ ਖਾਨ ਸਾਹਿਬ ਹੋ ਜਾਣ ਜੀ ਜੀ ਮੈਮ ਮੈਂ ਉਹਨਾਂ ਦਾ ਸਭ ਤੋਂ ਮੇਰਾ ਫੇਵਰੇਟ ਜਿਹੜਾ ਉਹਨਾਂ ਦਾ ਗਾਣਾ ਤੇਰੇ ਬਿਨਾਂ ਰੋਗੀ ਕੈਸੇ ਨੈਣ ਮਾਈ ਫੇਵਰੇਟ ਕੋਸ਼ਿਸ਼ ਕਰ ਕੋਸ਼ਿਸ਼ ਕੋਸ਼ਿਸ਼ ਗੋ ਫॉर ਇਟ ਬੇਟਾ ਸੁਣਿਆ ਨਹੀਂ ਕੋਸ਼ਿਸ਼ ਕੋਸ਼ਿਸ਼ ਅਕਸਰ ਕਾਮਯਾਬ ਹੋ ਜਾਂਦੀ ਹੈ ਵਾਅਦੇ ਅਕਸਰ ਟੁੱਟ ਜਾਇਆ ਕਰਤੇ ਹੈ ਔਰ ਮੇਰਾ ਤਾਂ ਦਿਲ ਕਰ ਰਿਹਾ ਮੈਂ ਤਾਂ ਫਲਾਈਟ ਲੈ ਕੇ ਆ ਜਾ ਤੇਰੇ ਕੋਲ ਔਰ ਤੈਨੂੰ ਦਿਨ ਰਾਤ ਸੁਣਾ ਹਰ ਜਗ੍ਹਾ ਮੈਮ ਤੁਸੀਂ ਬਸ ਮੈਨੂੰ ਫੋਨ ਕਰ ਲਿਆ ਕਰੋ ਜਦੋਂ ਮਰਜ਼ੀ ਹੈਲੋ ਕੋਈ ਸਪਾਂਸਰ ਹੀ ਮਿਲ ਜਾਏ ਮੈਨੂੰ ਟਿਕਟਾਂ ਭੇਜ ਦਿਆ ਕਰੇ ਹਾਂ ਇੱਕ ਗੱਲ ਦੀ ਪ੍ਰੋਮਿਸ ਹੈ ਤੇਰੇ ਨਾਲ ਜਦੋਂ ਇੰਡੀਆ ਆ ਕੇ ਦਰਬਾਰ ਸਾਹਿਬ ਦਰਸ਼ਨ ਕਰਾਉਣਾ ਤੈਨੂੰ ਜ਼ਰੂਰ ਮਿਲਾਂਗੇ ਤੈਨੂੰ ਜ਼ਰੂਰ ਮਿਲਾਂਗੇ ਜ਼ਰੂਰ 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 ਲਓ ਜੀ ਬੇਟਾ ਹੁਣ ਰੂਥ ਤੇਰੇ ਪਕੜੋ ਜੀ ਜੀ ਮੈਮ ਮਿੰਟਾਂ ਤੁਸੀਂ ਅਗਰ ਕੁਝ ਪੜ੍ਹਨਾ ਚਾਹੋ ਤਾਂ ਪੜ੍ਹ ਸਕਦੇ ਹੋ ਗੰਨੇ ਚ ਲੈ ਕੁਝ ਪਹਾੜੀ ਹੋ ਜਾਏਗਾ ਸਰ ਆ ਪਹਿਲੇ ਪੇ ਲਗਾ ਲਓ तीसरा तीसरा काला अच्छा शेर अली ने नहीं सॉरी अली शेर अली शेर जी मैं मोना दवे सुनिया सी सुनिया सी बहुत बहुत अच्छा ਸਾਰੇਗਾਮਾ ਪਾ ਵਿੱਚ ਜਿਹੜਾ ਉਹਨਾਂ ਨੇ ਪਰਫਾਰਮ ਕੀਤਾ ਬਿਲਕੁਲ ਉਹ ਆਈਕਨਿਕ ਉਹਨਾਂ ਦਾ ਸੀਗਾ ਹੁਣ ਬਿਲਕੁਲ ਮਿਸਟਰ ਗਿੱਲ ਵੀ ਸਮਾਰਟ ਹੁੰਦੇ ਜਾ ਰਹੇ ارشاد ਪਰਦੇਸ
ਪਰਦੇਸੀ ਹੋਇਆ ਤੇਰੀ ਅਨਿਤ ਵਤਨਾਂ ਨੂੰ ਲੋੜ ਕਮਲੀ ਛੱਡ ਗਯੋ ਮਾਇਆ क्या बात ते बैठी कख गलियां दे सोला में तेरे बिना रोगी होए कैसे तेरे बिना रोगी होए कैसे रोवा तेलावा तेरा नाम हाँ मेरी सजना कितने जावा आदिना कितने मैंनु चाहे तेरे बिना रोग होए तेरे बिना क्या बात धरा बाबा गा बाबा गा बाबा जाने दा बगा sada sada bada sada bada dada baba gama baba gama baba dada baba gama baba gama baba akhane vekhi tere yaar tu ho ni bada ni ni daga ni dani da baba baba sada ni dani pani re dani da baba dani dani lo dani dani da baba akhane vekhi tere yaar tu ho lami aaj दिन किथे गईया ने रातां हंजुआं च भिज गईया कई बरसातां चंगा नी कीता तोड़ के दिल मेरा tere bina sabama maga gare re ga dani da bani maga maga tere bina rogi hoye kaise main tere bina rogi hoye kaise main tere bina rogi hoye kaise main फड़िया जावे ठेके च गाना ते बहुत दूर दी गल्ल सोचा मैं क्या इतना डिफिकल्ट ठेका कुड़ी वास्ते दित्ता इन्होंने बड़ा मुश्किल क्योंकि असीं जदों भी सुनते हैं हर एक इंसान दे विच अपनी विच रूहदारी हुंदी है ना एक कलाकार है ना जिहड़ा ओह हर गाने नूं अपना बना के गाँदा ना जदों मज़ा तां आंदा और बिल्कुल बिल्कुल मैम बिल्कुल सही बात इह हले आपां पिछले शो दे विच पिछे जे सुन के हटे हैं मतलब पूरा हफ्ता ही होया जी जी हाँ जी हाँ जी और इह इदां लग रिहा कि इहनूं असीं दुबारा सुन रहे हैं मतलब बोरियत नहीं फील होंगी और न्यूपन हर हमेशा न्यूपन लगता है और उस्ताद नुसरत फतेह अली दी जिन्नी कंपोजिशंस ने हैट्स ऑफ उस्ताद जी जिथे भी हो तुसी खान साहब ने ऐसी ऐसी कंपोजिशन बनाई है ऐसा ऐसी कंपोजिशन के जदों सुनिए नवी लगती है जदों सुनिए नवी लगती है और बेटा जी जो तुहाडा अपना टच है दे विच मुर्कियां दा आह क्या बात और सोने पे सुहागा जिहड़ी अज इन्होंने ठेका रख्या नाल
क्या बात है। बिल्कुल बिल्कुल। वाकई कमाल, ओवरऑल टोल की भी कमाल, हारमोनियम भी कमाल, सब पूरा। अच्छा हुण हुण हारमोनियम की गल कुलदीप ने याद दिला दी है, तो बेटा तुसी गाते इन्ना अच्छा लैंदे हो, हारमोनियम का की राज है, हारमोनियम किदा सीखिया? मैम हारमोनियम मतलब ऐदा गाँदे गाँदे खुद ही बजाना शुरू किया। पापा नू पापा जिदा दसदे ने ना, पापा कहने मैनू गाँव का बड़ा ही शौक सी, हाँ पर सरकमस्टांसेस ऐदा दे सी कि वो तबला तबला वालोना दा ज्यादा बन गया। उन्होंने मेरे वालों और जरूर छोटे कहना कि होंदे शुक्र को थैंक जी यू, तुसी तबला कर रहे हो, क्योंकि बहुत अमेजिंग तबला बजा रहे हो। जी जी जरूर मैम, जी जरूर। फिर वाजा फिर अपने आप आ गया। हाँ जी मैम, ऐसे ही बस करते करते हौली हौली। वाह क्या बात है, अमेजिंग, वेरी गुड। क्योंकि थैंक यू मैम ये चीज़ ना वाहगुरु ये मेहनत नाल कमाई जाती है, मतलब वाहगुरु तो दिंदा ही है, जेन हो जा देना कि खूबसूरत जेन देना कि एक जड़ा आर्टिस्ट है ना उन्होंने वाहगुरु ने एक वक्रे मूड के नाल बनाता है, अपने रंग के नाल बनाता है, यू नो, क्योंकि उन्हें बड़े सारे लोगों को खुश करना होंगे अपनी आवाज़ के नाल, तो लेकिन उन्होंने बिल्कुल बिल्कुल अमेजिंग होना मैम, बड़ा हुण जरूरी ये है। जरूर दसो कि बेटा प्रैक्टिस रियाज किन्नी देर करते हो तुसी? एवरीडे रियाज करते हो? हाँ जी हाँ जी हाँ जी हाँ जी मैम, बिल्कुल जरूर, उस तो बिना चलती नहीं गड्डी। यही मैं लोगों को दसना चाहना कि कई बच्चों इंज लगता है कि आने वाली जनरेशन के सिंगर्स नू कि इन्ना गा लिए फिर सानू शायद रियाज की लोड़ नहीं है, लेकिन नहीं, रियाज एक ऐसी चीज़ है सारी जिंदगी दी लोड़ पैंदी है। बिल्कुल बिल्कुल, मैं जिन्ना पंडित करी जाओगे उन्ना ही या अगे इम्प्रोवाइजेशन हुंदियां जांदियां। मैं पंडित शिव कुमार शर्मा जी दी मैं वीडियो देख रहा सीगा, वाह ते उन्हां दे जिहड़े होस्ट सीगे वह भी योगेश शमसी, वह भी उस्ताद अलरख खान साहब दे शागिर्द ने, अब्बा जी दे शागिर्द जी ने, जी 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 ते वह लै रहे सीगे, ते वाह उस च वाह। पंडित जी कहंदे कि योगेश भाई ने पूछा कि सर आप रियाज अब कितना करते हैं, वो कहंदे बुढ़ापे च रियाज दी सगों ज़्यादा लोड़ है। बिल्कुल सो कहंदे जिन्ना असी ओल्ड हुई जाने सानू रियाज उन्ना उन्हें ज़्यादा संभाल के करना पैंदा है। रखना पैंदा जी खड़ा। जी जी और बिल्कुल बिल्कुल एक होर बिल्कुल सही बहुत बात। इंपॉर्टेंट चीज़ है, कहंदे रियाज दा मतलब ये भी नहीं हैगा कि तुसी 10 10 12 12 घंटे बैठे गाई जाओ, एक अच्छा टीचर, अच्छी तालीम, और उस बिल्कुल तालीम दा रियाज होना चाहिए, दैट्स इंपॉर्टेंट। बिल्कुल बिल्कुल सही बात है। सो नहीं मैनू हुण नहीं पता कि तुसी हले भी सीख रहे हो कि नहीं, पर जरूर अपना कोई होर भी नहीं मैम, गुरु जरूर रखना है ना, मेरे गुरु तो नहीं मैम, बिना मैं ना गुरु जी को ही सीख रही हूँ गुड, क्योंकि गुरु तो जी। बिना ज्ञान नहीं आता, जिवें माँ बाप सानू गाइड करते ना, उन्होंने साडे फ्लॉज और अच्छाइयाँ सब पता होंदियां ने, है ना, खामियां और खूबियां। सो एक गुरु भी बिल्कुल सेम जी इदा ही है, गुरु नू भी तुहाडी खामियां और जी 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 खूबियां जी पता होंदियां ने, और उन्हों भी पता है कि ये गां मेरा नाम अगे रोशन पैदा करेगी, है ना, यू नो, मेरा मेरा शागिर्द है या मेल और फीमेल डजन मैटर, ते उन्हां नू भी यही होंदा है कि सानू एक अच्छा शागिर्द भी चाहिए है, ते वो एक एज ए शागिर्द एक गुरु होना भी बहुत जरूरी है, ताकि वो सारी जिंदगी तुहानू बिल्कुल अच्छा मैम गाइड कर सके, जी और जी जी यू नो, ते और जरूर चाहवांगी कि तुसी इदे गाते रहो। और हुण मैनू दसो मैनू कि एक एक मैं हूँ मेरी एक ख्वाहिश हैगी है कि तुसी मेरी एक पसंदीदा एजाज शेर अली दी फैमिली दा जड़ा तुसी जो गाया सी वो मैं एक बार फिर सुनना चाहवांगी। जरूर जरूर, मेरी मैम बहुत इच्छा सी कि मैं एक उन्होंने ट्रिब्यूट छोटी जी जे मैं दे सका, अगर प्लीज आई विल साडे बी बहुत सा बहुत विल बी खुशी खुशी ग्लैड, दी गल है, सो ग्लैड क्योंकि वो एक ऐसा जी नाम है मैम। उस्ताद शेर अली मेर अली बिल्कुल खान बिल्कुल साहब, बिल्कुल एक ऐसा नाम है कि उन्हां दी जिहड़ी तर्जा ने ना वो इन्नी क बिल्कुल खूबसूरत जी, ने, बड़ी खूबसूरत, बड़ी रोमांटिक, सॉफ्ट सॉफ्ट और बड़े सुकून वालियाँ, रूहधारी वालियाँ, यू नो, जिन्हों कहना फुल जी ऑफ जी जी रोमांस जी उन्हां जी दियाँ तर्जा ने, क्यों नहीं, ऑफकोर्स। जी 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 मैम, मैं पिछले वीडियो भी अपलोड की थी फेसबुक पे, शामा पै गई हैं, और वन ऑफ फेवरेट जी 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 मैम बिल्कुल, मैं थोड़ी जी कोशिश करांगी, बाकी उन्होंने मैच तो कर ही नहीं सकते, लेकिन छोटी जी कोशिश ऐसे जरूर कर सकते हैं। जी बिल्कुल। ऐशा कमेंट्स देख रहे सी, रणजीत सिंह जी कुछ लिख रहे हैं। अपना रणजीत सिंह के कनाडा कनाडा बड़ा अच्छा लिखा है।
ਅਨੁਪਮ ਸਤਵੀਰ ਸਿੰਘ ਜੀ ਲਿਖ ਰਹੇ ਨੇ ਨੁਸਰਤ ਸਾਹਿਬ ਨੂੰ ਸੁਣਨਾ ਹੀ ਬਹੁਤ ਔਖਾ ਕੰਮ ਹੈ ਐਗਜ਼ੈਕਟਲੀ ਬਹੁਤ ਖੂਬਸੂਰਤ ਅੰਦਾਜ਼ ਨਾਲ ਰੂਪਮ ਨੇ ਗਾਇਆ ਵੈਰੀ ਨਾਈਸ ਥੈਂਕ ਯੂ ਸਰ ਥੈਂਕ ਯੂ ਸਰ ਉਹਨਾਂ ਦੀ ਗਾਇਕੀ ਨੂੰ ਸੁਣਨਾ ਔਰ ਅੰਡਰਸਟੈਂਡ ਕਰਨਾ ਹੀ ਬੜਾ ਮੁਸ਼ਕਿਲ ਹੈ ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਉਹਨਾਂ ਉਹ ਨਾ ਸਾਹ ਲੈਣ ਦੀ ਜਗ੍ਹਾ ਹੀ ਨਹੀਂ ਛੱਡਦੇ ਬਿਲਕੁਲ ਮੈਮ ਬਿਲਕੁਲ ਬਹੁਤ ਮੁਸ਼ਕਿਲ ਬਹੁਤ ਮੁਸ਼ਕਿਲ जी मैम इजाजत इजाज भाई आपके लिए शामा पै गई हैं सॉरी सर गलती गुस्ताखी माफ छोटी सी कोशिश आपकी नजर शाला खैर होवे ओ दिदम दे सुखावालिया इदामान ते मरात गुजारा मैं तक नहीं आरावे तुझे ती घर आवे मैं तक नहीं आरावे तुझे ती घर आवे मैंनु तेरे मिलने दा चा मैंनु तेरे ਆ ਜਾਓ ਸ਼ਮਾ ਕਰ ਦੇ
बड़ा मुश्किल है, बड़ी मुश्किल तर्जा होंगे इन्ह दियाँ, और बड़े ठहर के सुर लाने पैंदे हैं क्योंकि इन्ना क बड़ा ठहर ठहर के गाने वाला गायकी है इन्ह दी। और जिथे नुसरत फतेह अली खान साहब मेरे फेवरेट ने, उथे ही मेरे बहुत दिल के करीब, क्योंकि इन्ह दी कंपोजिशंस दिल च उतरन वाली, बिल्कुल बिल्कुल, क्योंकि सुकून वाली होंदी है। जदों मैं लगदा ना कि मैं रिलैक्स होना, मैं यू नो आई जस्ट वांट टू चिल आउट, बिल्कुल बिल्कुल, इन्हां नूं मैं सुनदी हां। और कमाल दी गल है कि लाइव, और इन्हां दी खासियत पता है कि इह दो जाने गांदे ने और दो इक हो के गांदे ने, बिल्कुल बिल्कुल, उस्ताद शेर अली जी, उस्ताद मेहर अली जी खान साहब, और इन्हां दी इक खासियत है कि इह आपस जिहड़ी इन्हां दी दो जाने दी रमज है इक दूजे दी पछाणन दी, टीम वर्क, टीम वर्क इज अमेजिंग। बहुत खूबसूरत इन्हां दी कंपोजिशन ने, मैनूं जिवें तुसीं गाया ना, मैनूं इंज महसूस होया कि एक तरले कर रहा है कोई, कोई कोई दिलों आवाज निकल रही है। गांदे सुना ना ते दोनों ब्रदर्स एक्सप्रेशंस बड़े ते इन्ने खूबसूरत एक्सप्रेशन ने, और लगदा है कि तुसीं ना अद्धी स्टोरी उहनां दी गायकी जिहड़ी उदा ही समझ आने उहनां दे इशारियां नाल। हां जी हां जी हां जी हां जी मैम, बिल्कुल, उहनां दी फील जिहड़ी उहनां दे चेहरे ते ही क्योंकि ते ओ मेनू ओ बेचारा मेनू गा गा के भेजदा कि मोनी जी ये आपके लिए। सो एक तो कमेंट में जरूर पढूंगा, रंजीत सिंह लिख रहे ने, आई विश आई हैड डॉटर लाइक यू, गॉड ब्लेस यू, बच्चे बहुत वधिया, परफेक्ट आकार विच इज वेरी इंपॉर्टेंट। इरशाद साबरी जी लिख रहे ने, सलाम अर्ज किया है सारी टीम को, शाबाश इरशाद, असि तेरा हर गाने तो पहले इरशाद इरशाद करने ते तू हुण आ रहा। But he's a very you, very good you. singer, very good friend. Roop Chauhan ji likh rahe hain, Sat Sri Akaal Mr. and Mrs. Gill. Roop ji kaise hain? Eh ji Pakistan mein. Bahut acche tabla player hain, bahut acche tabla player. Tayar tadakta padakta tabla player. Ji ji ji, bilkul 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 bilkul. Roop ji keh rahe, Kuldeep bhai kaise hain, Moni ji kaise, sab theek thaak Roop ji, I hope you are fine. Ashok Kumar ji likh rahe hain, Ustad Sher Ali Mehr Ali ji ko baar baar sajda. Waqai sajda. क्योंकि ऐसे ऐसे कंपोजिशंस ने, और एक और इंपॉर्टेंट बंदा गाने नाल प्यार हो जांदा, एक और नानक नीर जी लिख रहे हैं, वाह वाह सो ब्यूटीफुल, नानक नीर जी जैसिम शर्मा के पिताजी ने, वाह थैंक यू सर, थैंक यू सो मच, थैंक यू सो मच। द रीजन असी सारे दे नाल लैने आ, सारे दे कमेंट्स पढ़ने आ, बिकॉज दीस आर ब्लेसिंग्स फॉर यू। यस जी जी, दीस आर ब्लेसिंग्स फॉर आवर चैनल, आवर चैनल एज वेल, क्योंकि ए इन्ने क सुरीली साड़ी ऑडियंस है। आई एम सो ग्लैड एंड सो थैंकफुल टू गॉड कि वाहगुरु तो मैं कुछ होर भी मंगती तो मैं मिल जाना सी, और जो इस तरह का यू नो साढ़े आर्टिस्ट जो अभी लैके आने उन्होंने प्यार मिलता तो सानू लगता सानू प्यार मिल रहा है। तो रणजीत जी, इतने मैं एक एक गल दे विचों तुहाडे एडिशन करना चाहवागी, तुसीं कहा कि आई विश मेरी धी भी इहो जी हुंदी, एक पंजाबी च कहावत है धियां सब दियां सांझियां, ਤੇ ਇਹ ਮੈਂ ਜੋ ਇਹ ਸਾਡੇ ਹੀ ਆਪਣੀ ਧੀ ਹੈ, ਸਭ ਦੀ ਧੀਆਂ ਨੂੰ ਸਾਂਝਾ ਸਮਝੋਗੇ ਤੇ ਤੁਹਾਨੂੰ ਕਦੀ ਮਹਿਸੂਸ ਹੀ ਨਹੀਂ ਹੋਏਗਾ ਕਿ ਇਹ ਆਪਣੀ ਧੀ ਨਹੀਂ ਹੈ, ਤਾਂ ਹੀ ਮੈਂ ਕਹਿੰਦੀ ਹਾਂ ਕਿ ਧੀਆਂ ਨੂੰ ਸਪੋਰਟ ਕਰੋ। ਦੂਸਰਾ ਰਿਸ਼ਤਾ ਸਾਡਾ ਸਾਰਿਆਂ ਦਾ ਇਹ ਹੈ ਕਿ ਅਸੀਂ ਸਾਰੇ ਹੀ ਸੰਗੀਤਕਾਰ ਹਾਂ, ਬਿਲਕੁਲ ਜੀ ਜੀ ਜੀ, ਅਸੀਂ ਅਸੀਂ ਇੱਕ ਪਰਿਵਾਰ, ਕੰਨ ਸੁਰੇ ਹੋਈਏ ਜਾਂ ਗਾਣ ਸੁਰੇ ਹੋਈਏ, ਅਸੀਂ ਸ਼ਾਇਦ ਗਾ ਵਜਾਣਾ ਸਿੱਖਿਆ ਤੁਹਾਡੇ ਵਰਗਾ, ਲੇਕਿਨ ਅਸੀਂ ਯੂ ਨੋ ਜਾਂ ਗਾਇਕ ਹੋਈਏ ਜਾਂ ਸੰਗੀਤਕਾਰ ਹੋਈਏ, ਇਹ ਫੈਮਿਲੀ ਇੱਕੋ ਹੀ ਹੈ। ਇਸ ਕਰਕੇ ਇਸ ਨਾਤੇ ਵੀ ਅਸੀਂ ਸਾਰੇ ਇੱਕ ਦੂਜੇ ਦੇ ਭੈਣ ਭਰਾ ਜਾਂ ਵਟਐਵਰ ਰਿਸ਼ਤਾ ਕਿਸੇ ਨੇ ਰੱਖਣਾ ਹੋਵੇ, ਉਸ ਤੋਂ ਵੀ ਵੱਡਾ ਰਿਸ਼ਤਾ, ਬਿਲਕੁਲ ਬਿਲਕੁਲ, ਸੁਰਾਂ ਦਾ ਰਿਸ਼ਤਾ, ਸੁਰਾਂ ਦਾ ਰਿਸ਼ਤਾ। ਤੇ ਬੇਟਾ ਵੈਸੇ ਅਗਰ ਗੱਲ ਕੀਤੀ ਜਾਵੇ ਕਿ ਹੋਰ ਗਾਇਕੀ ਦੇ ਵਿੱਚ ਹੋਰ ਕੀ ਕੀ ਪਸੰਦ ਹੈ, ਮਤਲਬ ਕਿਸ ਟਾਈਪ ਦਾ ਹੋਰ ਕਿਸ ਤਰ੍ਹਾਂ ਦਾ ਮਿਊਜ਼ਿਕ ਹੋਰ ਤੁਸੀਂ ਸੁਣਦੇ ਹੋ?
जी मैम, मैनू फोक अपने पंजाब का गाना बहुत अच्छा लगता है। आज फोक दी भी चल खो जे, जिदा तुसी कहो। गो फॉर इट। पापा ने देख के इशारा कर, डैडी गावांगे हुण नहीं। हुण कहिंदे चक दो फट्टे बेटा फोक फोक तो फोक। बहुत इंपॉर्टेंट है। फोक अपनी मिट्टी नाल सानू जोड़ के रखता है। बिल्कुल जिथे बिल्कुल, पंजाब फोक ही तो है। ते जिथे रूह आ रही है तो उत्थे उत्थे फोक का साढ़े हड्डा दे विच वड़िया होया। फोक फोक ना होवे तो असीं अधूरे हों उत्ते बिना, यू नो। सो गो फॉर इट, मैनू पता उह च वी छा जाणा तूं। जी जी मैम, मैं तुहानूं थोड़े थोड़ा जिहा दसना चाहांगी कि जी मैं ना जदों बहुत छोटी सी, आई थिंक होवांगी मैं 6 या 7 साल दी, उदों मैं सब तो पहले दूरदर्शन ते परफॉर्म कीता सी, अरे दूरदर्शन केंद्र जालंधर। वाह, और उत्थे मैं एक मधाणिया गाया सी और घोड़ी गाई सी। अरे वाह, क्या और बात है। जी, और मतलब मैं बहुत ज्यादा छोटी सी, मतलब सारे ने बहुत प्यार किया सी। और उस तो बाद, उस प्रोग्राम तो बाद मैनू नेक्स्ट 2 इयर्स लई फिर बुलाया गया उसे प्रोग्राम ते फोक लई। क्या बात दैट्स है, गुड। वेरी गुड वेरी एक गुड। एक कमेंट मैं जरूर पढ़ूंगा। जी गणेश जी लिख रहे ने, जी जी वाह जी कुलदीप जी क्या बात कही, माई टीवी है ही माई आर्टिस्टों का। थैंक वाह, यू, थैंक यू गणेश जी। थैंक यू। आप लोगों के ऊपर हमें माण है। माण पंजाबी च कहता जी, वी कैन काउंट ऑन यू। सानू प्राउड है कि साढ़े को जी ऑडियंस है। थैंक यू। और जी, सुनाओ बेटा कोड़ी। नहीं जो सर मैं, हाँ जी हाँ जी जो सर, कोड़ी जो जो सुनाऊंगी तेरा, जी। नहीं जो जो तेरा तेरा दिल दिल करे। करे, फोक दे हर रंग सुना। देखो जी, व्याह शादी है जो पंजाबी व्याह शादी ने, वो तो फोक तो बिना रह नहीं सकते। गीतों तो, घोड़ियों तो बिना, बोलियों तो बिना। जी मैम, टिपिकल जड़ी अपनी पंजाब दी जिन्हों कोड़ी मन्या जांदा। कोशिश करेंगी मैम। सुनाओ। कैसी गल है, अमेजिंग तरह। जी मैम, इजाजत। जी इरशाद साबरी। जद लगे आवेरा तेनू माई आवे, जदों लगे आवेरा तेनू माई आवे, तेरी मानो मिलन बधाइयां वे, लटके दे वाले सुने दिया, सुने आवीरा मैं तेनु घोड़ी चढ़े नीया, मेरे आवीरा मैं तेनु घोड़ी चढ़े नीया। क्या बात है,
ਮੇਰੇ ਚੰਨ ਨਾਲ ਸੋਹਣਿਆ ਵੀਰਾ ਵੇ ਮੇਰੇ ਚੰਨ ਨਾਲ ਸੋਹਣਿਆ ਵੀਰਾ ਵੇ ਤੇਰੇ ਸਰ ਤੇ ਸਜੇ ਸੋਹਣਾ ਚੀਰਾ ਵੇ ਲਟਕੇ ਦੇ ਵਾਲ ਸੁਣੇ ਦੀਆ ਸੋਹਣਿਆ ਵੀਰਾ ਮੈਂ ਤੈਨੂੰ ਤੋੜੀ ਚੜੇ मेरे आवीरा मैं तेनू कोड़ी चढ़ेनी। क्या बात है, बिफोर वी से एनीथिंग एक कमेंट मैं जरूर पढ़ूंगा, काले खां पाग। अरे वाह क्या बात, अरे वाह काले खान भाग ने नुसरत फतेह अली खान साहब दे नाल जड़े एक भाग असी कहंदे हुंदे सी भाई भाग, मेरे फादर साहब कहंदे सी कि क्या जबरदस्त गांदे है ते उन्होंने 25 साल 24-25 साल उन्हां दे नाल गाया और फट अमेजिंग आर्टिस्ट ते अगों एक काले खान उन्हां दे बेटे है, ए भी कमाल दे आर्टिस्ट ने। जी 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 बिल्कुल बिल्कुल, नमस्कार सर, नमस्कार। फोक ए भी बहुत कमाल गांदे ने। थैंक यू सर आंदा तुहाडे। नानक नीर जी लिख रहे ट्रू फोक कंपोजिशन, ਤੇ ਬੇਟਾ ਇਹ ਘੋੜੀ ਗਾ ਰਹੇ ਹੋ ਤੁਸੀਂ, ਤੁਹਾਡਾ ਭਰਾ ਵੱਡਾ ਛੋਟਾ ਤੁਹਾਡੇ ਤੋਂ? ਵੱਡਾ, ਵੱਡੇ ਵੱਡੇ। ਘੋੜੀ ਚੜਿਆ ਹੋ ਕਿ ਨਹੀਂ ਹਲੇ ਤੱਕ? ਹਲੇ ਨਹੀਂ, ਨਹੀਂ ਹਲੇ। ਆਪ ਛੋਟੇ ਛੋਟੇ ਨੇ ਦੋਨੋਂ, ਉਹਨੂੰ ਕਹੋ ਘੋੜੀ ਦਾ ਤਾਂ ਪਤਾ ਨਹੀਂ ਪਰ ਠੇਕੇ ਤੇ ਪੂਰਾ ਚੜਿਆ ਤੂੰ, ਟੋਲਗੀ ਦੇ ਆਲੇ ਠੇਕੇ ਤੇ ਨਹੀਂ। ਜੀ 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 ਜੀ, ਟੋਲਗੀ ਦੇ, ਪੰਜਾਬ 'ਚ ਠੇਕੇ ਦੇ ਵੀ ਦੋ ਮਤਲਬ ਨੇ ਨਾ, ਇੱਕ ਵਜਾਣ ਦਾ ਇੱਕ ਦੂਜਾ। ਸੋ ਕਮਾਲ ਦਾ, ਕਮਾਲ ਦਾ ਠੇਕਾ, ਅਰੇ ਵਾਹ ਕਿਆ ਬਾਤ ਹੈ। ਮੇਰੀ ਤਰਫੋਂ ਦੋਨਾਂ ਨੂੰ, ਤੁਹਾਡੇ ਫਾਦਰ ਸਾਹਿਬ ਬਜਾ ਰਹੇ ਨੇ ਜਾਂ ਭਰਾ ਬਰਾਜ ਬਜਾ ਰਹੇ ਨੇ ਦੋਨਾਂ ਨੂੰ, ਕਿ ਜੀ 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 ਸੁਰ ਹੈ ਤਾਲ ਤੋਂ ਬਿਨਾਂ ਸੁਰ ਨਹੀਂ ਹੈਗਾ। ਸੋ ਅਗਰ ਉਹਦੇ 'ਚ ਤਾਲ ਦਾ ਤੜਕਾ ਹੋਵੇ ਨਾ ਤਾਂ ਫਿਰ ਉਹ ਡਬਲ ਇਨਹੈਂਸ ਹੁੰਦਾ ਮਿਊਜ਼ਿਕ, ਯੂ ਨੋ। ਅਤੇ ਬੇਟਾ ਹੁਣ ਮੈਂ ਇੱਕ ਮਧਾਣੀਆਂ ਵੀ ਸੁਣਨਾ ਚਾਹਾਂਗੀ। ਮੈਂ ਮਧਾਣੀਆਂ ਤੁਹਾਡਾ ਸੁਣਿਆ ਹੋਇਆ ਅਤੇ ਮੈਂ ਜ਼ਰੂਰ ਚਾਹਾਂਗੀ ਕਿ ਭਾਵਾਂ ਦੋ ਲਾਈਨਾਂ ਹੋਣ ਉਹਦੇ ਮਧਾਣੀਆਂ ਦੀ। ਜੀ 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 ਮੈਮ। मधानिया हालो मेरे दादे यार किना जमिया किना ने ले जानिया है, हायो मेरे दादे यार किना जमिया किना ने ले जानिया है, छलिया मावा धियां मिलन लगियां चार कंधा ने चुबारे दियां खलियां है, मावा धियां मिलन लगियां चार कंधा ने चुबारे दियां खलियां है, चुबारे दियां खलियां है, चुबारे दियां खलियां। मतलब असीं बड़े गल वी आ कि अज एक यंगर जनरेशन भी जुड़ी है सानू फोक जिहड़ा गा रही है, और सानू दी लेजेंड कराना तुफैल नियाज़ी खान साहब ਉਹਨਾਂ ਦੇ ਫੈਮਿਲੀ 'ਚੋਂ ਸਾਨੂੰ ਹਰ ਕਹਿ ਲਓ ਕਿ 2-3 ਮਹੀਨੇ ਬਾਅਦ ਉਹਨਾਂ ਦਾ ਬੜਾ ਵੱਡਾ ਫੈਮਿਲੀ ਹੈ, ਉਹ ਸਾਨੂੰ ਬੜੇ ਪ੍ਰਾਊਡ ਫੀਲ ਹੁੰਦਾ ਕਿ ਉਹਨਾਂ ਨੇ ਫੋਕ ਦਾ ਇੱਕ ਨਵਾਂ ਰੰਗ ਦੇ ਤਾ ਸੀ ਫੋਕ ਨੂੰ, ਕਿ ਫੋਕ ਨੂੰ ਸੁਰੀਲੇ ਤਰੀਕੇ ਨਾਲ ਵੀ ਗਾਇਆ ਜਾ ਸਕਦਾ। ਅਤੇ ਉਹ ਮੈਨੂੰ ਯਾਦ ਤਾਜ਼ਾ ਹੋ ਗਈ ਬੇਟਾ, ਜਦੋਂ ਵੀ ਅਸੀਂ ਸੁਣਦੇ ਹਾਂ ਤਾਂ ਫੋਕ ਦੇ ਵਿੱਚ ਉਹਨਾਂ ਦਾ ਨਾਮ ਹਮੇਸ਼ਾ ਹੀ ਰਹੇਗਾ ਔਰ ਹਮੇਸ਼ਾ ਹੈ ਔਰ ਤਾਂ ਜ਼ਿੰਦਗੀ ਰਹੇਗਾ। ਫੋਕ 'ਚ ਵੈਸੇ ਵੀ ਪੰਜਾਬ ਦੇ ਬੜੇ ਆਰਟਿਸਟ ਨੇ, ਲੇਕਿਨ ਸਾਡੇ ਆਪਣੇ ਦਿਲ ਦੇ ਜਿਹੜੇ ਬਹੁਤ ਕਰੀਬ ਨੇ, ਸਰਦੂਲ ਸਿਕੰਦਰ ਜੀ। जी जी वाह वाह क्या बात, क्या बहुत बात, क्या बड़ा बात, बड़े लोग, बहुत ही
ਸੁਰੀਲੇ ਤਾਂ ਹੈ ਹੀ ਹੈ, ਦਿਲ ਦੇ ਵੀ ਬੜੇ ਖੂਬਸੂਰਤ ਇਨਸਾਨ ਨੇ। ਅੱਛਾ ਹੁਣ ਥੋੜਾ ਜਿਹਾ ਸੁਣੇ ਨੇ, ਥੋੜਾ ਜਿਹਾ ਡਿਫਿਕਲਟ ਚ ਪਾਨੇ ਆ। ਹਾਂਜੀ, ਤੇ ਫਿਲਮਾਂ ਵੇਖਦੀ ਕੁੜੀ ਸਾਡੀ? ਮੈਂ ਤਾਂ ਬੜੀਆਂ ਵੇਖਦੀ ਆ। ਹਾਂਜੀ ਮੈਮ, ਅੱਜ ਕੋਰੋਨਾ ਚ ਅੱਜ ਕੱਲ ਥੀਏਟਰ ਬੰਦ ਹੋਏ ਨੇ, ਅਦਰਵਾਈਜ਼ ਤੇ ਅਸੀਂ ਛੱਡੀ ਕੋਈ ਨਹੀਂ ਸੀ, ਸਾਰੀ ਫਿਲਮਾਂ ਵੇਖਦੇ ਸੀ। ਤੇ ਮੈਂ ਮੈਂ ਇੱਕ ਗੱਲ ਤੁਹਾਨੂੰ ਸ਼ੇਅਰ ਕਰਦੀ ਆ ਕਿ ਮੈਂ ਆਪਣੀ ਮੈਂ ਜਦੋਂ ਮੈਂ ਹੁਣ 20 ਸਾਲ ਦੀ ਹੋਈ ਪਿਛਲੇ ਸਾਲ, ਮੈਂ ਆਪਣੀ 20 ਸਾਲਾਂ ਦੇ ਵਿੱਚ ਪਹਿਲੀ ਵਾਰ ਥੀਏਟਰ ਗਈ ਜਲੰਧਰ। ਵਾਏ, ਮਤਲਬ ਕਦੇ ਗਏ ਨੀ, ਕਦੇ ਮਤਲਬ ਬਣਿਆ ਹੀ ਨੀ ਏਦਾਂ ਕੁਛ ਵੀ, ਮਤਲਬ ਮੈਨੂੰ ਇੰਨਾ ਪਸੰਦ ਵੀ ਨੀ ਏਦਾਂ ਜਾਣਾ। ਅਗਰ ਘਰੇ ਕੋਈ ਲੱਗ ਜਾਏ ਤਾਂ ਲੱਗ ਜਾਏ, ਠੀਕ ਹੈ, ਦੇਖ ਲਈ ਏਦਾਂ। ਜਦੋਂ ਮੈਂ ਜਾਣ ਲੱਗੀ ਤਾਂ ਕਰੋਨਾ ਆ ਗਿਆ। ਔਰ ਮੈਂ ਪਹਿਲੀ ਵਾਰ ਗਈ, ਮੈਨੂੰ ਅੱਛਾ ਲੱਗਿਆ ਜਾ ਕੇ। ਸੋ ਪਹਿਲੀ ਵਾਰ ਜਿਹੜੀ ਪਹਿਲੀ ਵਾਰ ਦੇਖਿਆ ਇੰਨੀ ਵੱਡੀ ਸਕਰੀਨ। ਮੂਵੀ ਕਿਹੜੀ ਦੇਖੀ? ਮੂਵੀ ਕਿਹੜੀ ਸੀ? ਆਈ ਗੈਸ ਗੁੱਡ ਨਿਊਜ਼। ਓ, ਦਲਜੀਤ ਦੋਸਾਂਝ। ਅੱਛਾ, ਤਾਂ ਫੇਵਰੇਟ ਐਕਟਰ ਕੌਣ ਹੈ? ਮੈਮ ਐਸਾ ਹੈ ਵੈਸੇ ਕੋਈ ਹੈ ਨਹੀਂ, ਮਤਲਬ ਖਾਸ ਨਹੀਂ ਕੋਈ। ਸ਼ਾਹਰੁਖ ਖਾਨ, ਸਲਮਾਨ ਖਾਨ, ਰਿਤਿਕ ਰੋਸ਼ਨ, ਨਵਿਆਂ ਦੇ ਵਿੱਚੋਂ ਕੌਣ ਹੈ ਬਈ ਅੱਜ ਕੱਲ? ਜੈਕੀ ਸ਼ਰਾਫ ਦਾ ਮੁੰਡਾ ਕੀ ਆ? ਟਾਈਗਰ ਸ਼ਰਾਫ, ਮਤਲਬ ਮੈਨੂੰ ਸਾਰੇ ਅੱਛੇ ਲੱਗਦੇ, ਮੈਨੂੰ ਐਦਾਂ ਮੇਰੀ ਕੋਈ ਸਪੈਸ਼ਲ ਪ੍ਰਾਇੋਰਟੀ ਨਹੀਂ ਹੈਗੀ, ਮਤਲਬ ਜਿਹੜਾ ਜਿਹੜੇ ਲੱਗੇ ਹੋਣ ਟੀਵੀ ਤੇ ਠੀਕ ਹੈ। ਨਹੀਂ ਵੈਸੇ ਕੋਈ ਨਾ ਕੋਈ ਤਾਂ ਹੁੰਦਾ ਨਾ, ਕੋਈ ਇੱਕ ਇੱਕ ਐਕਟਰ ਪਸੰਦ ਹੁੰਦਾ। ਆਈ ਲਾਈਕ ਸਲਮਾਨ ਖਾਨ ਵੈਰੀ ਮੱਚ ਐਂਡ ਟਾਈਗਰ ਸ਼ਰਾਫ ਮੈਨੂੰ ਵੀ ਪਸੰਦ ਨੇ। ਅੱਛਾ, ਚਲੋ। ਤੇ ਫੀਮੇਲ ਫੀਮੇਲ ਦੇ ਵਿੱਚੋਂ ਕੌਣ ਪਸੰਦ ਹੈ? ਮੈਨੂੰ ਫੀਮੇਲ ਵਿੱਚੋਂ ਐਸ਼ਵਰਿਆ ਰਾਏ ਜੀ, ਮਾਧੁਰੀ ਦੀਕਸ਼ਿਤ, ਉਹ ਬਹੁਤ ਪਸੰਦ ਨੇ। ਓਕੇ, ਤੇ ਹੁਣ ਨਵੀਆਂ ਅੱਜ ਕੱਲ ਪਿੱਛੋਂ ਭਰਾ ਨੇ ਕੋਈ ਇਸ਼ਾਰਾ ਦੱਸਿਆ? ਉਹ ਆਪਣੀ ਪਸੰਦ ਦੱਸ ਰਹੇ ਹੈ। ਉਹ ਆਪਣੀ ਪਸੰਦ ਆਪਣੀ ਆਪਣੀ ਬੋਲ ਰਹੇ ਹੈ ਨਵਾਂ ਦਿਨ ਦੀ ਦੇਖੀ ਕਿ ਬੇਟਾ ਤੇਰਾ ਵੀ ਇੰਟਰਵਿਊ ਆ ਰਿਹਾ ਬੜੀ ਜਲਦ ਤਾਂ ਪੁੱਛेंगे। ਨਵਾਜ਼ੁਦੀਨ ਸਿੱਦੀਕੀ ਬਹੁਤ ਵਧੀਆ ਐਕਟਰ, ਬਿਲਕੁਲ ਜੀ ਆਰਟ ਐਕਟਰ, ਐਕਟਰ ਜਿਹਨੂੰ ਕਹਿੰਦਾ ਉਹ ਨਵਾਜ਼ੁਦੀਨ ਹੈ। ਅੱਛਾ, ਹੁਣ ਸਿੰਗਰਸ ਤੇ ਹੁਣ ਮੈਂ ਘੁਮਾ ਫਿਰਾ ਕੇ ਇੱਥੇ ਲੈ ਕੇ ਆਣੀ ਸੀ ਨਾ ਗੱਲ, ਯੰਗ ਸਿੰਗਰਸ ਤੇ ਯੰਗ, ਮਤਲਬ ਹੁਣ ਤੁਹਾਨੂੰ ਫੀਮੇਲ ਮਤਲਬ ਬਾਲੀਵੁੱਡ ਦੇ ਸਿੰਗਰ ਕਿਹੜੇ ਪਸੰਦ ਨੇ? ਜੀ ਮੈਮ, ਬਾਲੀਵੁੱਡ ਮੈਨੂੰ ਸ਼੍ਰੇਆ ਘੋਸ਼ਾਲ ਜੀ ਬਹੁਤ ਪਸੰਦ ਨੇ, ਉਹਨਾਂ ਦੀ ਆਵਾਜ਼ ਤੋਂ ਹੈ। ਸ਼ਿਲਪਾ ਰਾਓ, ਉਹਨਾਂ ਨਾਲ ਮੇਰੀ ਗੁਰੂ ਜੀ ਦੇ ਥਰੂ ਹੀ ਮੀਟਿੰਗ ਹੋਈ ਵੀ ਸੀ। ਅਰੇ ਵਾਹ, ਜੀ ਜੀ ਓਕੇ। ਔਰ ਉਹਨਾਂ ਦੇ ਘਰੇ ਹੀ ਆਏ ਸੀ ਉਹ। ਮੇਲ ਸਿੰਗਰ ਚ ਕੌਣ ਪਸੰਦ ਹੈ? ਹਾਂਜੀ, ਮੇਲ ਮੇਲ ਸਿੰਗਰ, ਯੰਗ ਮੇਲ ਸਿੰਗਰ, ਮਤਲਬ ਕੁੜੀਆਂ ਸੇ ਵੈਸੇ, ਮਤਲਬ ਜ਼ਿਆਦਾ ਜਿੱਦਾਂ ਗਾਣੇ ਜੋ ਅੱਜ ਕੱਲ ਚੱਲ ਰਿਹਾ ਅਰੀਜੀਤ, ਉਹੀ ਚੱਲ ਰਹੇ ਨੇ। ਹਾਂ ਤਾਂ ਹੈ, ਅਰੀਜੀਤ ਚੱਲ ਰਿਹਾ, ਸਹੀ ਗੱਲ। ਤੇ ਐਸਾ ਕੋਈ ਗਾਣਾ ਹੈ ਜਿਹੜਾ ਬਾਲੀਵੁੱਡ ਦਾ ਤੁਹਾਨੂੰ ਬੜਾ ਪਸੰਦ ਹੋਵੇ ਕਿ ਮੈਂ ਤਾਂ ਚਾਹ ਰਹੀ ਹਾਂ ਕਿ ਤੇਰੀ ਵਰਸਟੈਲਿਟੀ ਦਿਖਾ ਸਕਾਂ ਕਿ ਕਲਾਸੀਕਲ ਦੇ ਗਾਂਦੀ ਗਾਂਦੀ ਹੈ, ਪਰ ਕੋਈ ਫਿਲਮੀ ਸੌਂਗ ਪਸੰਦ ਹੈ ਕੋਈ ਕੋਈ ਭਾਵੇਂ ਸ਼੍ਰੀਆ ਦਾ ਹੋਵੇ ਜਾਂ ਕਲਾਸੀਕਲ ਹੀ ਹੋਵੇ, ਭਾਵੇਂ ਕਿਸੇ ਦਾ ਵੀ ਹੋਵੇ ਲੇਕਿਨ ਫਿਲਮੀ ਹੋਵੇ? ਜੀ ਮੈਮ, ਇੱਕ ਉਹਨਾਂ ਦਾ ਇੱਕ ਗਾਣਾ ਮੈਨੂੰ ਅੱਛਾ ਲੱਗਦਾ, ਮੋਹੇ ਰੰਗ ਦੋ ਲਾਲ। ਅਰੇ ਵਾਹ ਵਾਹ ਵਾਹ, ਸੁਣੀਏ ਤੁਹਾਡੀ ਆਵਾਜ਼, ਬੜਾ ਡਿਫਿਕਲਟ ਸੌਂਗ ਹੈ, ਬਹੁਤ ਔਖਾ ਗਾਣਾ, ਕੋਸ਼ਿਸ਼ ਕਰ ਸਕਦੀ ਹਾਂ ਮੈਮ। ਚਲੋ ਦੋ ਦੋ ਲੈਣਾ ਹੋ ਜਾਣ ਉਹਦੀਆਂ ਵੀ। ਜੀ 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 ਜੀ, ਰਣਜੀਤ ਸਿੰਘ ਜੀ ਲਿਖ ਰਹੇ ਨੇ, ਵੈਲ ਰੇਜ਼ਡ ਡਾਟਰ ਸੈਲੂਟ ਟੂ ਪੇਰੈਂਟਸ। ਵਾਕਈ ਜੀ ਮੈਮ, ਕੋਸ਼ਿਸ਼ ਕਰਾਂਗੀ ਜੀ, ਦੋ ਦੋ ਦੀ ਲਾਈਨ ਦੋ। ਓਕੇ, ਸੌਰੀ ਬੇਟਾ, ਤੇਰੇ ਗਾਣ ਤੋਂ ਪਹਿਲਾਂ ਇੱਕ ਕਮੈਂਟ ਪੜੂੰਗਾ ਮੈਂ ਤੇਰੇ ਲਈ, ਲਿਖਿਆ ਕਿਸੇ ਨੇ, ਰੂਪ ਚੌਹਾਨ ਲਿਖ ਰਹੇ, ਬਹੁਤ ਅੱਛਾ ਔਰ ਸੁਰੀਲਾ ਵੋਇਸ ਟੋਨ ਹੈ ਆਪਕਾ, ਜੀਤੇ ਰਹੋ, ਮੈਂ ਥੋੜੇ ਦਿਨੋਂ ਤੱਕ ਆਪਸੇ ਆਪਣੀ ਇੱਕ ਕੰਪੋਜੀਸ਼ਨ ਗਵਾਉਂਗਾ ਜਲਦ। ਅਰੇ ਵਾਹ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ। ਮੈਂ ਇਹੀ ਚਾਹਤੀ ਹੈ, ਇਹੀ ਰੀਜ਼ਨ ਹੈ ਕਿ ਮਾਈ ਟੀਵੀ ਐਸਾ ਟੈਲੈਂਟ ਲੇਕਰ ਆਤਾ ਹੈ ਕਿ ਆਪ ਦੇ ਇੱਕ ਦੂਸਰੇ ਸੇ ਮਿਲ ਸਕੇ ਔਰ ਇੱਕ ਦੂਸਰੇ ਕੇ ਸਾਥ ਮਿਲਕਰ ਕੋਈ ਔਰ ਅੱਛਾ ਮਿਊਜ਼ਿਕ ਬਣਾ ਸਕੇ। ਕਿਉਂ ਨਹੀਂ, ਮਾਈ ਪਲੇਜਰ, ਮਾਈ ਪਲੇਜਰ। ਲੈ ਬੇਟਾ ਸੁਰ ਰੱਖ ਲੈ ਔਰ ਦੇਖ ਲੈ ਤੈਨੂੰ ਕਿਹੜਾ ਸੁਰ ਚਾਹੀਦਾ ਔਰ ਗੋ ਫॉर ਇਟ। मोहे रंग दोला नंद के लाल लाल, छेड़ो नहीं बस रंग दोला मोहे रंग दोला नंद के लाल लाल, छेड़ो नहीं बस रंग दोला मोहे रंग दोला। ਬਿਊਟੀਫੁਲ ਬਿਊਟੀਫੁਲ, ਆਈ ਥਿੰਕ
ਜਿਹੜੇ ਕਿ ਸਾਡੇ ਮਿਊਜ਼ਿਕ ਅਗਰ ਕੋਈ ਹੈਗੇ ਨੇ ਮਿਊਜ਼ਿਕ ਅਰੇਂਜਰ ਕੋਈ ਇੱਥੇ ਬੈਠਾ ਤੇ ਦੇਖੋ ਇਹਦੀ ਵੌਇਸ ਕੁਆਲਿਟੀ ਕਿੰਨੀ ਖੂਬਸੂਰਤ ਹੈ। ਯੰਗ ਜਿਹੜੀ ਫੀਮੇਲ ਆਰਟਿਸਟ ਆ ਅੱਜ ਕੱਲ੍ਹ ਆ ਰਹੀਆਂ ਨੇ ਤੇ ਉਹਨਾਂ ਤੇ ਵੌਇਸ ਬਹੁਤ ਸੂਟ ਕਰੇਗੀ। ਔਰ ਸ਼੍ਰੇਆ ਘੋਸ਼ਾਲ ਜੀ ਹਾਲਾਂਕਿ ਮੇਰੇ ਬਹੁਤ ਫੇਵਰੇਟ ਨੇ ਪਰ ਮੈਂ ਸੋਚਦੀ ਹਾਂ ਸ਼੍ਰੇਆ ਘੋਸ਼ਾਲ ਜੀ ਥੋੜ੍ਹਾ ਜਿਹਾ ਬ੍ਰੇਕ ਲੈ ਲੈਣ ਤਾਂ ਕਿ ਯੰਗ ਬੱਚੇ ਆ ਸਕਣ। ਸ਼੍ਰੇਆ ਘੋਸ਼ਾਲ ਜੀ ਆਪਣੇ ਬੜੀ ਸਾਰੀ ਐਲਬਮਸ ਕਰ ਰਹੇ ਨੇ। ਮੋਨੀ ਮਾਈ ਟੀਵੀ ਦੀ ਟੀਮ ਪ੍ਰਮੋਟ ਕਰਨ ਦੇ ਚੱਕਰ ਚ ਲੱਗੀ ਹੈਗੀ। ਮਾਈ ਟੀਵੀ ਜਿੰਦਾਬਾਦ। ਬਿਲਕੁਲ ਬਿਲਕੁਲ ਹੈ ਨਾ। ਤੇ ਕਿਉਂਕਿ ਪਿੱਛੇ ਜੇ ਅਸੀਂ ਤਾਨੀਆ ਦੀ ਵੌਇਸ ਸੁਣੀ ਕਿੱਡੀ ਖੂਬਸੂਰਤ ਔਰ ਯੂ ਨੋ ਬੁਲੰਦ ਆਵਾਜ਼ ਮੁੜ ਕੇ ਇਹਦੀ ਕਿੰਨੀ ਤਰਾਸ਼ੀ ਹੋਈ ਆਵਾਜ਼। ਅਤੇ ਜ਼ਰੂਰ ਚਾਹਾਂਗੇ ਕਿ ਸਾਡੀ ਫੀਮੇਲ ਜਿਹੜੀ ਆਡੀਅੰਸ ਹੈ ਕਿਉਂਕਿ ਜੇ 10 ਸਿੰਗਰ ਮੇਲ ਆਉਂਦੇ ਨੇ ਤਾਂ ਇੱਕ ਫੀਮੇਲ ਆਉਂਦੀ ਹੈ। ਐਂਡ ਆਫ ਦਾ ਡੇ ਪਤਾ ਕੀ ਹੈ, ਇਹਨਾਂ ਦਾ ਸਾਰਾ ਕ੍ਰੈਡਿਟ ਨਾ ਫਿਰ ਉੱਥੇ ਹੀ ਜਾਂਦਾ ਪੇਰੈਂਟਸ ਨੂੰ। ਜੀ ਜੀ ਸਰ, ਪੇਰੈਂਟਸ ਨੂੰ ਔਰ ਸਪੋਰਟ ਔਰ ਬ੍ਰਦਰਸ ਦਾ ਇਹ ਸਪੋਰਟ, ਜਦ ਤੱਕ ਅਸੀਂ ਆਪਣੀ ਆਉਣ ਵਾਲੀ ਧੀਆਂ ਨੂੰ ਇਹ ਸਪੋਰਟ ਦੇਵਾਂਗੇ ਤਦ ਤੱਕ ਇਹ ਬਹੁਤ ਅੱਗੇ ਤੱਕ ਜਾਣਗੇ। ਔਰ ਐਨੀ ਫੀਲਡ, ਡਸਨਟ ਮੈਟਰ ਕਿਹੜੀ ਫੀਲਡ ਹੈ, ਹਰ ਫੀਲਡ ਦੇ ਵਿੱਚ ਭਾਵੇਂ ਉਹ ਮੇਰੀ ਫੀਲਡ ਹੋਵੇ ਯੂ ਨੋ ਟੀਵੀ ਹੋਸਟ ਔਰ ਜਾਂ ਫਿਰ ਮਿਊਜ਼ਿਕ ਫੀਲਡ ਹੋਵੇ ਜਾਂ ਡਾਂਸ ਫੀਲਡ ਹੋਵੇ। ਅੱਜ ਕੱਲ੍ਹ ਤਾਂ ਅਸੀਂ ਇੰਨੇ ਸਾਰੇ ਪ੍ਰੋਗਰਾਮਸ ਦੇਖਦੇ ਹਾਂ ਜਿੱਥੇ ਡਾਂਸ ਹੋ ਗਏ ਜਾਂ ਸਿੰਗਿੰਗ ਹੋ ਗਏ ਔਰ ਉਹਦੇ 'ਚ ਅਸੀਂ ਦੇਖਦੇ ਹਾਂ ਅਤੇ ਉਹਦੇ 'ਚ ਵੀ ਸੇਮ ਉਹੀ ਆਉਂਦਾ ਕਿ 10 ਅਗਰ ਮੇਲ ਹੁੰਦੇ ਨੇ ਤਾਂ ਇੱਕ ਫੀਮੇਲ ਆਉਂਦੀ ਹੈ ਕਿਉਂਕਿ ਘਰ ਤੋਂ ਹੀ ਅਪਰੂਵਲ ਨਹੀਂ ਮਿਲਦਾ, ਉਹ ਵਿਚਾਰੀਆਂ ਅੱਧੀਆਂ ਲੜ ਲੜ ਕੇ ਆਉਂਦੀਆਂ ਨੇ। ਜੀ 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 ਬਿਲਕੁਲ। ਸੋ ਇਹ ਬੜੀ ਬਲੈਸਿੰਗਸ ਹੈ ਕਿ ਤੁਸੀਂ ਲੋਕ ਜਿਨ੍ਹਾਂ ਨੂੰ ਮਾਂ ਬਾਪ ਦਾ ਸਪੋਰਟ ਮਿਲਦਾ, ਭੈਣ ਭਰਾਵਾਂ ਦਾ ਸਪੋਰਟ ਮਿਲਦਾ, ਸੋ ਇਹ ਤਾਂ ਹੀ ਹੱਕਦਾਰ ਪੇਰੈਂਟਸ ਬਣਦੇ ਨੇ ਇਹਦੇ ਲਈ ਕਿ ਬਹੁਤ ਸਾਰੀ ਤਾਲੀਆਂ ਉਹਨਾਂ ਵਾਸਤੇ ਮਾਂ ਬਾਪ ਵਾਸਤੇ। ਕਈ ਵਾਰੀ ਸੋਚਣਾ ਕਿੰਨੇ ਪ੍ਰਾਊਡ ਦੀ ਗੱਲ ਹੈ ਨਾ, ਬੇਟੀ ਗਾ ਰਹੀ ਹੈ, ਪਿਤਾ ਜੀ ਤਬਲਾ ਵਜਾ ਰਹੇ ਨੇ, ਭਰਾ ਢੋਲਕੀ ਵਜਾ ਰਿਹਾ ਹੈ, ਚਾਚਾ ਜੀ ਵਾਜਾ ਵਜਾ ਰਹੇ ਨੇ, ਹੈ ਨਾ, ਤਾਂ ਕਿੰਨਾ ਅੱਛਾ ਲੱਗਦਾ ਹੈ। ਅਤੇ ਔਰ ਅੱਗੋਂ ਬੇਟੀ ਨੇ ਵੀ ਐਸਾ ਕਮਾਲ ਗਾਇਆ, ਅੱਗੋਂ ਬੇਟੀ ਨੇ ਵੀ ਨਾਮ ਰੋਸ਼ਨ ਕੀਤਾ ਅਤੇ ਸਾਨੂੰ ਵੀ ਆਰ ਸੋ ਪ੍ਰਾਊਡ ਅਗੈਨ। ਰੂਪਮ ਤੁਹਾਡੇ ਨਾਲ ਅਸੀਂ ਅੱਜ ਬਹੁਤ ਬਹੁਤ ਮੈਂ ਦਿਲੋਂ ਖੁਸ਼ ਹਾਂ ਕਿ ਤੁਸੀਂ ਮਾਈ ਟੀਵੀ 'ਤੇ ਆਏ, ਸਾਡੇ ਧੰਨ ਭਾਗ ਨੇ ਕਿ ਮਾਈ ਪਲੇਜ਼ਰ ਮੈਮ, ਮਾਈ ਪਲੇਜ਼ਰ। ਤੇ ਮੈਨੂੰ ਹੁਣੇ ਤੁਸੀਂ ਹੁਣ ਜਾਂਦੇ ਜਾਂਦੇ ਸਾਡੀ ਆਵਾਮ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਹੋਰ ਯੰਗ ਸਿੰਗਰ ਨੇ ਤੁਹਾਡੇ ਵਾਂਗੂ ਬੜੇ ਸਾਰੇ ਕੰਪੀਟੀਸ਼ਨ 'ਚ ਗਾ ਰਹੇ ਨੇ ਜਾਂ ਗਾਉਂਦੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਜੀ ਮੈਮ, ਮੈਂ ਇੱਕੋ ਗੱਲ ਕਹਾਂਗੀ ਕਿ ਅੱਛਾ ਸੰਗੀਤ ਸੁਣੋ, ਅੱਛਾ ਸੰਗੀਤ ਸਿੱਖੋ ਔਰ ਛਾ ਜਾਓ। ਔਸਮ। ਔਰ ਆਪਣੇ ਆਪ ਤੇ ਬਲੀਵ ਕਰੋ। ਤੇ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਤੇ ਬੇਟਾ ਸਾਡਾ ਨਾਮ ਤੁਸੀਂ ਜਾਨ ਨੂੰ ਦੱਸ ਦਿੱਤਾ ਸਭ ਕੁਝ, ਜਾਨ ਨੂੰ ਦਿਲ ਨਹੀਂ ਕਰਦਾ, ਲੇਕਿਨ ਜਾਂਦੇ ਜਾਂਦੇ ਕੋਈ ਐਸੀ ਦੋ ਲਾਈਨਾਂ ਸੁਣਾ ਦਿਓ ਜੋ ਤੁਹਾਨੂੰ ਲੱਗਦਾ ਕਿ ਦਿਸ ਇਜ਼ ਦ ਬੈਸਟ ਥਿੰਗ ਯੂ ਲਵ ਔਰ ਦਿਸ ਇਜ਼ ਜਸਟ ਮੀ ਜਦੋਂ ਮੈਂ ਚਿਲ ਕਰਦੀ ਹਾਂ ਮੈਂ ਆ ਗਾਨੀ ਆ। ਇਹ ਰੂਪਮ ਹੈ ਜੀ। ਮੈਮ ਇੱਕ ਸਾਡੇ ਇੱਧਰ ਪੰਜਾਬ 'ਚ ਸ਼ਾਹਕੋਟ ਤੋਂ ਬਿਲੋਂਗ ਕਰਦੇ ਆ, ਮੈਂ ਉਹਨਾਂ ਤੋਂ ਬਹੁਤ ਇਨਸਪਾਇਰ ਹਾਂ ਜੀ, ਸਾਇਦਾ ਬੇਗਮ ਜੀ। ਅਰੇ ਵਾਹ, ਕੀ ਬਾਤ ਹੈ। ਸਾਇਦਾ ਬੇਗਮ ਜੀ ਔਰ ਮੈਂ ਉਹਨਾਂ ਨੂੰ ਬਹੁਤ ਸੁਣਦੀ ਹਾਂ, ਮੈਨੂੰ ਮੇਰੀ ਇੱਕ ਇੱਛਾ ਹੈ ਕਿ ਮੈਂ ਉਹਨਾਂ ਨੂੰ ਮਿਲਾਂ, ਉਹਨਾਂ ਕੋਲੋਂ ਸੁਣਾ, ਸਿੱਖਾਂ, ਰੂਬਰੂ ਉਹਨਾਂ ਦੇ ਬੈਠਾਂ। ਔਰ ਉਹਨਾਂ ਦੀ ਇੱਕ ਚੀਜ਼ ਹੈ ਜੀ, ਰਾਤ ਕਨੇ ਪੈ ਗਏ ਰਾਈਆਂ ਦੇ, ਪਲੀਜ਼ ਜੇ ਤੁਹਾਡੀ ਇਜਾਜ਼ਤ ਹੋਵੇ। ਬਿਲਕੁਲ ਬਿਲਕੁਲ, ਮੈਂ ਚਾਹਾਂਗੀ ਔਰ ਮੈਂ ਜ਼ਰੂਰ ਚਾਹਾਂਗੀ ਕਿ ਤੁਹਾਨੂੰ ਸੁਣਾ, ਔਰ ਕਿਉਂਕਿ ਕੁੜੀ ਬਹੁਤ ਅੱਛਾ ਗਾਉਂਦੀ ਹੈ, ਮੈਨੂੰ ਲੱਗਦਾ ਤੁਹਾਨੂੰ ਸ਼ਾਗਿਰਦੀ 'ਚ ਵੀ ਲੈ ਲੈਣਗੇ। ਅਰੇ ਅਰੇ, ਥੈਂਕ ਯੂ ਮੈਮ, ਥੈਂਕ ਯੂ। ਏਸ਼ਾ difficult choice hai
जिन किसी का यार बछोड़ दिया वो, जिना किसी का यार बछोड़ दिया दे आ, ओनु वेख्या नहीं सुख पांदे, रफीक ससी क्या बात आज जींदे हो वे, क्या बात रफीक ससी आज जींदे हो वे, होनी मैं पूछ लवा को जेड़े देगने रोग जुदाया दे, रात तकने वे पैगे जेड़े देगने रोग जुदाया दे, रात तकने पैगे दे। अखियां वाले ओ अखियां तुरियो बच के एह माफ किसे नो कर दिया ने, सच अखियां से आने आने सच अखियां सच अखियां सच अखियां से आने आने जो लड़ जड़ जू दिन तेरी याद च रोवा दिन रात वे, कदे आके कर प्यार वाली बात वे, प्यार वाली बात वे है साझा पाते न तोड़ी मिठाइयां दे, साझा पाते न तोड़ी मिठाइयां दे, जेड़े देगने रोग जुदाइयां दे, क्या बात है। और जिन्नी सुनन च सिंपल लगती है ना, उन्ना ही गाना मुश्किल है नू, उन्ना ही मुश्किल है। जी बिल्कुल बिल्कुल मैम, बिल्कुल सही बात। ऐसे सुर ने जड़े के संभाल के लगाने पेंदे आ, व्हाट अ ब्यूटीफुल कंपोजिशन। बहुत ही जी जी वर्ड्स नहीं है गे। उस्ताद नदीम सलामत जी तानू लिख रहे ने। उस्ताद जी बहुत बहुत स्वागत लिख है, रहे बहुत आला गा रही हैं जी, क्या कहने, आप दोनों भी कमाल लग रहे हैं, जींदे रहो। थैंक यू उस्ताद जी।
ਬਹੁਤ ਸ਼ੁਕਰੀਆ ਸਰ, ਬਹੁਤ ਜੀ ਬਹੁਤ ਬਹੁਤ ਸ਼ੁਕਰੀਆ ਸਰ। ਰੂਪਮ, ਆਈ ਡੋਨਟ ਨੋ ਤੁਸੀਂ ਉਸਤਾਦ ਜੀ ਨੂੰ ਕਦੀ ਮਿਲੇ ਕਿ ਨਹੀਂ, ਨਦੀਮ ਨਦੀਮ ਸਲਾਮਤ ਸਲਾਮਤ ਜੀ ਜੀ, ਨੂੰ, ਵਨ ਆਫ ਦ ਵਨ ਆਫ ਦ ਫਾਈਨੈਸਟ ਬੈਸਟ ਮੈਜੀਸ਼ੀਅਨ ਫਾਈਨੈਸਟ ਔਰ ਮਿਊਜ਼ੀਸ਼ੀਅਨ ਆਰਟਿਸਟ ਮਿਊਜ਼ਿਕ ਡਾਇਰੈਕਟਰ ਅਰੇਂਜਰ, ਕੰਪੋਜ਼ਰ ਐਵਰੀਥਿੰਗ। ਕੰਬਾਈਨ ਇੱਕ ਜੀ ਪੈਕੇਜ ਸਰ, ਹੈ। ਮੈਂ ਇੱਦਾਂ ਮਿਲੀ ਨਹੀਂ ਆ, ਬਟ ਯੂਟਿਊਬ ਤੇ ਔਰ ਫੇਸਬੁੱਕ ਤੇ ਸੁਣਦੇ ਹੀ ਰਹਿੰਦੇ ਹਾਂ ਉਹਨਾਂ ਨੂੰ। ਔਰ ਅਸੀਂ ਲੱਕੀ ਹਾਂ ਕਿ ਸਾਡੇ ਨਾਲ ਇਹ ਇੱਕ ਐਸਾ ਫਨਕਾਰ ਬਿਲਕੁਲ ਜੋ ਬਿਲਕੁਲ ਇੰਨਾ ਬਿਲਕੁਲ ਮਲਟੀ ਟੈਲੈਂਟਡ ਹੈ ਕਿ ਸਾਡੇ ਨਾਲ ਹੈਗੇ ਨੇ ਔਰ ਇਸ ਮਤਲਬ ਧਰਤੀ ਤੇ ਨੇ, ਜ਼ਿੰਦਾ ਨੇ, ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ ਯੂ ਨੋ ਮਿਲ ਕੇ ਇਹਨਾਂ ਨੂੰ ਸਿੱਖੀਏ, ਇਹਨਾਂ ਤੋਂ ਮੈਂ ਹੋਰ ਹਰ ਸਿੱਖੀਏ। ਆਰਟਿਸਟ ਨੂੰ ਕਹਿੰਦਾ ਕਦੀ ਜ਼ਿੰਦਗੀ 'ਚ ਮੌਕਾ ਮਿਲੇ ਨਾ, ਇਹਨਾਂ ਤੋਂ ਕੁਝ ਲੈ ਲਈ। ਉਸਤਾਦ ਜੀ, ਮੇਰੀ ਰਿਕੁਐਸਟ ਹੈ ਕਿ ਇਸ ਜੀ ਬੱਚੀ ਜੀ ਨਾਲ ਜ਼ਰੂਰ ਕੁਝ ਕਰਨਾ ਮਿਕਸ ਪਲੀਜ਼, ਕਿਉਂਕਿ ਬਹੁਤ ਸੁਰੀਲੀ ਹੈ, ਬਹੁਤ ਸੁਰਾਲਾ ਗਾਉਂਦੀ ਹੈ ਔਰ ਕਮਾਲ ਦੀ ਗੱਲ ਹੈ ਕਿ ਕਵਾਲੀਆਂ ਵੀ ਗਾ ਲੈਂਦੀ ਹੈ, ਕਿਉਂਕਿ ਐਡੇ ਵੱਡੇ ਘਰਾਣੇ ਤੋਂ ਬਿਲੋਂਗ ਕਰਦੇ ਨੇ ਯੂ ਨੋ, ਅਤੇ ਇਹ ਬਿਲਕੁਲ ਕਵਾਲੀਆਂ ਦੇ ਬਿਲਕੁਲ ਤੇ ਬਿਲਕੁਲ ਸ਼ਹਿਨਸ਼ਾਹ ਸੀਗੇ, ਹਾਲੇ ਵੀ ਨੇ, ਔਰ ਅਸੀਂ ਚਾਹਾਂਗੇ ਕਿ ਜ਼ਰੂਰ ਕੁਛ ਫੀਮੇਲ ਦੇ ਨਾਲ ਮਿਲ ਕੇ ਕੋਈ ਐਸੀ ਤਾਲਮੇਲ ਕੁਛ ਐਸਾ ਬਿਠਾਓ ਤੁਸੀਂ ਕਿ ਅਗੇਨ ਮਾਈ ਟੀਵੀ ਤੇ ਹੈਗਾ ਪ੍ਰਮੋਟ ਵਾਸਤੇ, ਮਾਈ ਟੀਵੀ ਇਜ਼ ਹੇਅਰ ਟੂ ਸਪੋਰਟ ਯੂ ਆਲ ਆਫ ਯੂ, ਔਰ ਮਿਊਜ਼ਿਕ ਨੂੰ ਅਸੀਂ ਆਪਣੇ ਆਪ ਨੂੰ ਵੀ ਸਪੋਰਟ ਕਰਨ ਲਈ, ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋਏਗੀ ਕਿ ਅਸੀਂ ਇੱਕ ਨਵੇਂ ਟੈਲੈਂਟ ਨੂੰ ਕੁਛ ਨਵਾਂ ਕਰਦੇ ਵੇਖੀਏ ਵੀ ਉਸਤਾਦ ਲੋਕਾਂ ਦੇ ਨਾਲ, ਤੇ ਇਹ ਸਾਡੀ ਵੀ ਖੁਆਇਸ਼ ਹੈ। ਸੋ ਬਲੈਸਡ ਮੈਮ ਕਿ ਮੈਨੂੰ ਇੰਨੀਆਂ ਸਾਰੀਆਂ ਬਲੈਸਿੰਗਸ ਉਹ ਵੀ ਇੰਨੇ ਵੱਡੇ ਵੱਡੇ ਗੁਰੂ ਜਣਾ ਕੋਲੋਂ ਮਿਲ ਰਹੀਆਂ, ਸੋ ਬਲੈਸਡ, ਥੈਂਕ ਯੂ ਟੂ ਯੂ, ਕੀਪ ਥੈਂਕ ਯੂ ਸੋ ਮਚ। ਪ੍ਰੈਕਟਿਸਿੰਗ, ਕੀਪ ਰਿਆਜ਼, ਇਦਾਂ ਨਾ ਹੋਵੇ ਕਿ ਕਦੀ ਵੀ ਕਾਮਯਾਬੀ ਆਪਣੇ ਸਿਰ ਤੇ ਚੜਨ ਨਹੀਂ ਦੇਣੀ, ਯੂ ਆਰ ਵੈਰੀ ਯੰਗ, ਬਿਲਕੁਲ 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 ਔਰ ਬਿਲਕੁਲ ਹਮੇਸ਼ਾ ਡਾਊਨ ਟੂ ਅਰਥ ਰਹਿਣਾ ਔਰ ਹਮੇਸ਼ਾ ਆਪਣੇ ਮਾਤਾ ਪਿਤਾ ਦੀ ਸੁਣਦੇ ਰਹਿਣਾ ਜੀ ਮੈਮ, ਔਰ ਬਿਲਕੁਲ ਮੈਮ। ਵੈਸੇ ਬੜੀ ਸਿਆਣੀ ਆਲਰੇਡੀ ਹੈਗੀ ਨਦੀਮ ਹੈ ਜੀ, ਕਮੈਂਟ ਲਿਖ ਰਹੇ ਨੇ, ਹਾਂ ਨਹੀਂ ਜੀ ਕੀ ਬਾਤ ਹੈ, ਜੀ ਬਹੁਤ ਰੂਦਾਰ ਹੈ। ਥੈਂਕ ਯੂ ਨਦੀਮ ਜੀ, ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਓਕੇ, ਸੁਰੀਲੇ ਫਨਕਾਰ ਲੈ ਕੇ ਅਸੀਂ ਆਈਏ ਸੋਚਿਆ ਔਰ ਕਿ ਹਰ ਕਿਸਮ ਦਾ ਰੰਗ ਲੈ ਕੇ ਆਈਏ, ਕਿਉਂ ਨਾ ਮਾਈ ਟੀਵੀ ਦਾ ਪਰਿਵਾਰ ਇੱਕ ਦਿਨ ਇੰਨਾ ਕੁ ਵੱਡਾ ਹੋ ਜਾਏ ਕਿ ਅਸੀਂ ਆਪਸ 'ਚ ਇੱਕ ਦੂਸਰੇ ਦੇ ਕੰਮ ਆਉਣਾ ਸ਼ੁਰੂ ਹੋ ਜਾਈਏ। ਜਿਸ ਦਿਨ ਇਹ ਹੋ ਜਾਏਗਾ ਨਾ, ਅਸੀਂ ਸੋਚਾਂਗੇ ਕਿ ਸੰਗੀਤ ਜਗਤ 'ਚ ਅਸੀਂ ਜੋ ਕਰਨਾ ਚਾਹੁੰਦੇ ਸੀ ਅਸੀਂ ਕਰਤਾ। ਬਿਲਕੁਲ, ਜਿਸ ਦਿਨ ਇੱਕ ਵੱਡਾ ਪਰਿਵਾਰ ਹੋ ਜਾਵਾਂਗੇ ਅਸੀਂ ਸਾਰੇ, ਔਰ ਇਹ ਹੋਏਗਾ ਤਾਂ ਜਦੋਂ ਵੱਡੇ ਵੱਡੇ ਉਸਤਾਦ ਮੇਹਰ ਅਲੀ ਜੀ, ਸ਼ੇਰ ਅਲੀ ਜੀ, ਔਰ ਵੱਡੇ ਨਦੀਮ ਸਲਾਮਤ ਜੀ, ਏਜਾਜ਼ ਭਾਈ, ਸਰਦੂਲ ਭਾਅ ਜੀ, ਜਦੋਂ ਇਹ ਸਾਰੇ ਇਕੱਠੇ ਮਿਲ ਕੇ ਸਾਡੇ ਨਾਲ ਸਾਥ ਦੇਣਗੇ, ਪਲੱਸ ਯੰਗ ਜਨਰੇਸ਼ਨ ਤੁਹਾਡੇ ਵਰਗੀ ਸਿੰਗਰ ਲਾਈਕ ਯੂ, ਲਾਈਕ ਤਾਨੀਆ, ਇਹ ਜਦੋਂ ਸਾਰੀ ਮਿਲ ਕੇ ਇੱਕ ਟੀਮ ਬਣੇਗੀ ਨਾ, ਤੇ ਸੰਗੀਤ ਦੇਖਣਾ ਇਹ ਵੈਸ ਬਿਲਕੁਲ ਬਹੁਤ। ਦੋ ਫੀਮੇਲ ਦਾ ਨਾਮ ਇਸ ਕਰਕੇ ਲੈਣੇ ਅਸੀਂ ਕਿ ਇਹ ਹਲੇ ਫਿਲਹਾਲ ਮਾਈ ਟੀਵੀ ਤੇ ਆਏ ਨੇ, ਇਸ ਕਰਕੇ ਨਹੀਂ, ਬੱਚੀਆਂ ਨੇ, ਵੈਸੇ ਇਹਨਾਂ ਦੀ ਮਦਰ ਵੀ ਆਏ ਹੋਏ ਨੇ। ਅਸੀਂ ਇਸ ਕਰਕੇ ਨਹੀਂ ਕਹਿ ਰਹੇ ਕਿ ਬਾਰ ਬਾਰ ਇਹ ਦੋ ਨਾਮ, ਇਸ ਕਰਕੇ ਕਿਉਂਕਿ ਸਾਡੀ ਅੱਖਾਂ ਦੇ ਅੱਗੇ ਆਏ ਔਰ ਇਹਨਾਂ ਨੇ ਗਾਇਆ ਔਰ ਤੁਹਾਨੂੰ ਇਹਨਾਂ ਨੇ ਆਪਣੀ ਮਿਊਜ਼ਿਕ ਦੇ ਨਾਲ ਇਹਨਾਂ ਨੇ ਤੁਹਾਨੂੰ ਆਨੰਦ ਵੀ ਦਵਾਇਆ, ਤੇ ਇਸ ਕਰਕੇ ਅਸੀਂ ਇਹ ਦੋ ਨਾਮ ਬਾਰ ਬਾਰ ਹੀ ਲੈਂਦੇ, ਲੇਕਿਨ ਇਸ ਬਹੁਤ ਸਾਰੀਆਂ ਯੰਗ ਟੈਲੈਂਟ ਕੁੜੀਆਂ ਨੇ ਜਿਹੜੀਆਂ ਕਿ ਬਹੁਤ ਅੱਛਾ ਗਾ ਰਹੀਆਂ ਔਰ ਯੰਗ ਬੋਇਜ਼ ਵੀ ਗਾ ਰਹੇ ਨੇ, ਤੇ ਅਗੈਨ ਬੈਕ ਟੂ ਯੂ ਰੂਪਮ, ਬਹੁਤ ਹੀ ਖੂਬਸੂਰਤ ਗਾਉਂਦੇ ਹੋ ਬੇਟਾ, ਮੇ ਗੋਡ ਬਲੈਸ ਯੂ, ਔਰ ਇੱਕ ਇੱਕ ਆਪਣਾ ਕੋਈ ਅੰਗ ਫੜ ਲਓ ਗਾਇਕੀ ਦਾ ਕਿ ਮੈਂ ਇਹ ਉਹਦੇ 'ਚ ਜ਼ਿਆਦਾ ਰਿਆਜ਼ ਕਰੋ, ਆਈ ਨੋ ਐਜ਼ ਆਈ ਸੈਡ ਕਿ ਵਰਸਟਾਈਲਿਟੀ ਹੋਣੀ ਜ਼ਰੂਰੀ ਹੈ, ਲੇਕਿਨ ਇੱਕ ਰੂਪ ਫੜ ਲਓ ਜਿਵੇਂ ਜਾਜ਼ਿਮ ਨੇ ਕੀਤਾ ਨਾ, ਨਿਆਪਨ ਰੱਖੋ, ਹਰ ਕੁਛ ਆਉਣੀ ਚਾਹੀਦੀ, ਰੂਹਦਾਰੀ ਤਾਂ ਜ਼ਿੰਦਾ ਹੋਣੀ ਚਾਹੀਦੀ ਹੈ, ਅਤੇ ਇੱਕ ਕੋਈ ਐਸੀ ਲਾਈਨ ਫੜ ਲੈਣਾ ਕਿ ਜਿਹੜਾ ਲੱਗੇ ਕਿ ਓਕੇ ਦਿਸ ਇਜ਼ ਮਾਈ ਪਹਿਚਾਨ, ਯੂ ਨੋ, ਜਿਵੇਂ ਸਤਿੰਦਰ ਜੀ ਜੀ ਲਿਆ ਨੇ, ਸਤਿੰਦਰ ਬੋਦਲ ਨੇ ਖਿਆਲ ਕਲਾਸੀਕਲ ਕਲਾਸੀਕਲ ਨੂੰ ਫੜ ਲਿਆ, ਇੰਜੀ ਇੱਕ ਇੱਕ ਫੀਲਡ। ਸੋ ਜੋ ਜੋ ਵੀ ਮਤਲਬ ਇਹ ਇੱਕ ਇੱਕ ਅਸੀਂ ਆਪਣੀ ਤਰਫੋਂ ਮਤਲਬ ਅਸੀਂ ਇੱਥੇ ਕੋਈ ਗੁਰੂ ਨਹੀਂ ਬੈਠੇ, ਸਜੈਸ਼ਨ ਨਹੀਂ ਦੇ ਰਹੇ ਅਸੀਂ, ਲੇਕਿਨ ਇੱਕ ਇੱਕ ਜਦੋਂ ਕੋਈ ਚੀਜ਼ ਇੱਕ ਇੱਕ ਫੜੋ ਨਾ ਤੇ ਉਹ ਫਿਰ ਹਮੇਸ਼ਾ ਪਾਰ ਲਵਾਉਂਦਾ ਜੀ, ਬਿਲਕੁਲ ਬਿਲਕੁਲ, ਲੇਕਿਨ ਜਦੋਂ ਕੋਈ ਕੰਪੀਟੀਸ਼ਨ ਦੀ ਗੱਲ ਆਵੇ ਤੇ ਆਪਣਾ ਉਹਦਾ ਬੈਸਟ ਦਿਓ, ਆਪਣਾ ਜੋ ਤੁਹਾਨੂੰ ਆਉਂਦਾ ਉਸ ਵਕਤ ਜੋ ਸਿੱਖਿਆ ਬਚਪਨ ਤੋਂ ਲੈ ਕੇ ਹੁਣ ਤੱਕ, ਉਦੋਂ ਤੁਸੀਂ ਵੈਸੇ ਇੱਦਾਂ ਹੀ ਕਰਦੇ ਆ ਰਹੇ ਹੋ, ਮੈਂ ਤੁਹਾਡੇ ਹਰ ਕੰਪੀਟੀਸ਼ਨ ਦੇਖਿਆ ਔਰ ਤੁਸੀਂ ਇੱਦਾਂ ਹੀ ਕਰਦੇ ਆ ਰਹੇ ਹੋ, ਸੋ ਮੇ ਗੋਡ ਬਲੈਸ ਯੂ, ਔਰ ਬਿਲਕੁਲ ਦਿਲ ਨਹੀਂ ਕਰ ਰਿਹਾ ਜਾਣ ਦਾ, ਲੇਕਿਨ ਕੀ ਕਰੀਏ, ਸਮਾਂ ਬਹੁਤ ਲੇਕਿਨ ਹੋ ਅੱਜ ਗਿਆ। ਆਪਣੇ ਪੇਰੈਂਟਸ ਨੂੰ ਕਹਿਣਾ ਕਿ ਕੀ ਕਹਿੰਦਾ, ਨਜ਼ਰ ਉਤਾਰ ਰਹੇ ਹੈ ਆਪਣੀ ਧੀ ਦੀ, ਨਜ਼ਰ ਉਤਾਰ ਬਿਲਕੁਲ, ਥੈਂਕ ਯੂ ਸਰ, ਔਰ ਸੋ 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 ਬਲੈਸਡ, ਦਰਬਾਰ ਸਾਹਿਬ ਗਏ ਤਾਂ ਸਾਡੇ ਵੱਲੋਂ ਮੱਥਾ ਜ਼ਰੂਰ ਟੇਕ, ਜੀ ਜੀ ਸਰ, ਬਿਲਕੁਲ ਬਿਲਕੁਲ, ਜ਼ਰੂਰ ਸਰ, ਜਸਟ ਚਿਲ ਭੁੱਲ ਜਾਣਾ, ਉਹਦਾ ਜਸਟ ਮਿਸਟਰ ਮਿਸਿਸ ਗਿੱਲ ਯਾਦ ਰੱਖਣਾ, ਔਰ ਜ਼ਰੂਰ ਮੈਮ ਜ਼ਰੂਰ, ਅਤੇ ਹੁਣ ਅਸੀਂ ਇਜਾਜ਼ਤ ਲੈਂਦੇ ਹਾਂ ਅਤੇ ਬਹੁਤ ਜਲਦ ਤੁਹਾਡੇ ਪੂਰੇ ਪਰਿਵਾਰ ਦੇ ਨਾਲ ਫਿਰ ਆਵਾਂਗੇ, ਮੇ ਬੀ ਉਦੋਂ ਅਸੀਂ ਇੱਕ ਕਵਾਲੀ ਦਾ ਇੱਕ ਵੱਖਰਾ ਰੰਗ ਵੇਖਾਂਗੇ, ਤੁਹਾਡੇ ਸਾਰਿਆਂ ਦੀ ਪਰਫੋਰਮੈਂਸ ਜੀ ਜੀ ਦੇਖਾਂਗੇ, ਜ਼ਰੂਰ ਮੈਮ ਜ਼ਰੂਰ, ਉਦੋਂ ਅਸੀਂ ਚਾਹਾਂਗੇ ਕਿ ਤੁਹਾਡੇ ਬ੍ਰਦਰ ਵਜਾਉਣ ਵੀ, ਢੋਲਕੀ ਵੀ ਵਜਾਉਣ ਔਰ ਗਾਉਣ ਵੀ, ਜੀ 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 ਮੈਮ, ਸੋ ਯੰਗ ਬੋਇਜ਼ ਨੂੰ ਵੀ ਅਸੀਂ ਮੌਕਾ ਦੇਵਾਂਗੇ, ਆਫ ਕੋਰਸ ਕਿਉਂ ਨਹੀਂ, ਵਾਈ ਨਾਟ। ਸਤਵੀਰ ਸਿੰਘ ਰਾਜਨ ਲਿਖ ਰਹੇ ਨੇ, ਮਾਈ ਟੀਵੀ ਨੂੰ ਰੱਬ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਮਹਾਰਾਜ ਬਹੁਤ ਸੋਹਣਾ ਉਪਰਾਲਾ ਕਰ ਰਹੇ ਆਪ ਜੀ, ਥੈਂਕ ਯੂ ਜੀ, ਵੈਰੀ ਥੈਂਕ ਯੂ ਸੋ ਮਚ, ਥੈਂਕ ਯੂ ਯੂ।
ਔਰ ਬਿਲਕੁਲ ਬਿਲਕੁਲ ਇਸੇ ਨੋਟਸ ਤੇ ਬੇਟਾ ਅਸੀਂ ਸਾਰੀਆਂ ਦੁਆਵਾਂ ਤੈਨੂੰ ਲੱਗਣ, ਤੂੰ ਕਾਮਯਾਬ ਹੋਵੇਂ, ਆਲ ਦੀ ਬਲੇਸਿੰਗਸ ਫॉर ਯੂ ਤੂੰ ਔਰ ਤੂੰ ਮੇ ਗੋਡ ਬਲੇਸ ਅੰਮ੍ਰਿਤਸਰ ਯੂ, ਦਾ, ਆਪਣੇ ਮਾਂ-ਬਾਪ ਦਾ, ਪੰਜਾਬ ਇੰਡੀਆ ਦਾ, ਦਾ, ਇੰਡੀਆ ਦਾ ਨਾਮ ਦਾ, ਰੋਸ਼ਨ ਕੀਤਾ, ਸੰਗੀਤ ਦਾ ਨਾਮ ਰੋਸ਼ਨ ਕਰੇ। ਸ਼ੁਕਰੀਆ ਸਰ, ਬਹੁਤ ਸ਼ੁਕਰੀਆ। ਆਮ ਸੋ ਸੋ ਬਲੇਸਡ, ਗ੍ਰੇਟਫੁਲ, ਥੈਂਕਫੁਲ ਟੂ ਯੂ ਕਿ ਤੁਸੀਂ ਮੈਨੂੰ ਇਹ ਮੌਕਾ ਦਿੱਤਾ, ਔਰ ਇਜਾਜ਼ ਸ਼ੇਰ ਅਲੀ ਸਰ ਦਾ ਜਿਨ੍ਹਾਂ ਨੇ ਮੈਨੂੰ ਤੁਹਾਡੇ ਨਾਲ ਮਿਲਵਾਇਆ, ਔਰ ਬਸ ਤੁਸੀਂ ਆਪਣਾ ਆਸ਼ੀਰਵਾਦ ਇੱਦਾਂ ਹੀ ਬਣਾਏ ਰੱਖੋ। ਬਹੁਤ ਆਲਵੇਸ ਬਹੁਤ ਸ਼ੁਕਰੀਆ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਅਸੀਂ ਤੇ ਲੱਗਿਆ। ਤੁਹਾਨੂੰ ਆਸ਼ੀਰਵਾਦ ਦੇ ਹੀ ਰਹੇ ਹਾਂ, ਡੋਲੀ ਦੀਦੀ ਵੀ ਆਪਣਾ ਆਸ਼ੀਰਵਾਦ ਦੇ ਰਹੀ ਤਾਂ ਵਾਹ, ਦੇਖੋ ਕੀ ਬਾਤ ਹੈ। ਗੋਡ ਬਲੈਸ ਯੂ, ਥੈਂਕ ਯੂ ਡੋਲੀ ਮਾ, ਥੈਂਕ ਯੂ ਸੋ ਮਚ। ਸੋ ਇਸੇ ਨੋਟ ਤੇ ਬੇਟਾ ਅਸੀਂ ਤੁਹਾਡੇ ਤੋਂ ਅਲਵਿਦਾ ਲੈਣੇ ਹਾਂ, ਤੁਹਾਡੇ ਪੇਰੈਂਟਸ ਨੂੰ ਸਤਿ ਸ਼੍ਰੀ ਅਕਾਲ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਬਿਲਕੁਲ ਦਿਲ ਨਹੀਂ ਕਰ ਰਿਹਾ, ਵੂਮੈਨ ਪਾਵਰ ਨੂੰ ਕਿਆ ਕੁੜੀ ਨੇ ਰਿਪ੍ਰੈਜ਼ੈਂਟ ਕੀਤਾ, ਔਰ ਮੈਂ ਜਿੱਦਾਂ ਕਿਹਾ ਨਾ ਕਿ ਇਹ ਸਰਸਵਤੀ ਵੀ ਹੈ ਔਰ ਲਕਸ਼ਮੀ ਵੀ ਹੈ, ਜਿੱਥੇ ਸਰਸਵਤੀ ਹੋਏਗੀ ਨਾ ਲਕਸ਼ਮੀ ਆਪਣੇ ਆਪ ਆਏਗੀ, ਅਤੇ ਇਹ ਇਹ ਕੰਬੀਨੇਸ਼ਨ ਹੈ ਇਹ ਦੋ ਚੀਜ਼ਾਂ ਦਾ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਬੱਚਿਆਂ ਨੂੰ ਅਗਰ ਅਸੀਂ ਇਸ ਪਾਸੇ ਵੇਖਦੇ ਹਾਂ ਗਾਉਂਦੇ ਹੋਏ, ਔਰ ਮਿਹਨਤ ਨਜ਼ਰ ਆਉਂਦੀ ਹੈ ਉਹਨਾਂ ਦੀ ਖੁਦ ਦੀ, ਪੇਰੈਂਟਸ ਦੀ ਤਾਂ ਹੁੰਦੀ ਹੁੰਦੀ ਹੈ, ਲੇਕਿਨ ਅੱਗੋਂ ਬੱਚੇ ਦੇ ਵੀ ਰੂਹਦਾਰੀ ਹੋਣੀ ਚਾਹੀਦੀ ਕਿ ਮੈਂ ਵੀ ਇਹੀ ਕਰਨਾ ਹੈ ਨਾ, ਅਤੇ ਤਾਂ ਜਾ ਕੇ ਉਹ ਮਿਹਨਤ ਹੈ ਨਾ ਤਾਂ ਹੀ ਕਾਮਯਾਬ ਹੁੰਦੀ ਹੈ, ਜਦੋਂ ਦੋਨੋਂ ਤਰਫਾਂ ਹੋਵੇ, ਤਾਲੀ ਹੱਥ ਨਾਲ ਨਹੀਂ ਵੱਜਦੀ ਨਾ, ਸੋ ਤਾਲੀ ਵਾਸਤੇ ਦੂਸਰਾ ਹੱਥ ਵੀ ਹੋਣਾ ਚਾਹੀਦਾ, ਅਤੇ ਉਹ ਦੋਨਾਂ ਦੀ ਮਿਹਨਤ ਹੈ, ਪੇਰੈਂਟਸ ਦੀ ਵੀ ਔਰ ਬੱਚੇ ਦੀ ਖੁਦ ਦੀ ਲਗਨ, ਔਰ ਉਹ ਤੋਂ ਬਾਅਦ ਉਹਦੀ ਮਿਹਨਤ। ਸੋ ਜਿਵੇਂ ਉਹਨੇ ਕਿਹਾ ਮੈਂ ਵਾਜਾ ਵੀ ਆਪਣੇ ਆਪ ਸਿੱਖਿਆ, ਸੋ ਇਟਸ ਕਮੈਂਡੇਬਲ ਜੋਬ, ਅਗੈਨ ਵੀ ਫੀਲ ਸੋ ਪ੍ਰਾਊਡ, ਸੋ ਪ੍ਰਾਊਡ ਜਦੋਂ ਇਸ ਤਰ੍ਹਾਂ ਦਾ ਵੇਖਦੇ ਹਾਂ ਯੰਗ ਬੱਚਿਆਂ ਨੂੰ। ਐਂਡ ਆਫ ਦ ਡੇ ਅਸੀਂ ਜਿੰਨੇ ਸਾਡੇ ਦੇਖਣ ਵਾਲੇ ਨੇ, ਬਹੁਤ ਬਹੁਤ ਥੈਂਕ ਯੂ ਤੁਹਾਡਾ। ਅਗਰ ਸਾਡੇ ਚੈਨਲ ਤੇ ਤੁਸੀਂ ਨਵੇਂ ਹੋ, ਪਲੀਜ਼ ਡੂ ਸਬਸਕ੍ਰਾਈਬ ਆਰ ਚੈਨਲ, ਔਰ ਯੂਟਿਊਬ ਨੂੰ ਵੀ ਸਬਸਕ੍ਰਾਈਬ ਕਰੋ, ਕਿਉਂਕਿ ਯੂਟਿਊਬ ਤੇ ਵੀ ਤੁਹਾਡੇ ਪਿਆਰ ਦੀ ਲੋੜ ਹੈ। ਸੋ ਔਰ ਹੁਣ ਅਸੀਂ ਜਿਹੜਾ ਨੈਕਸਟ, ਜਿਹੜੇ ਹੁਣ ਹੋਰ ਵੀ ਨੈਕਸਟ ਸਾਡੇ ਪ੍ਰੋਗਰਾਮ ਹੋ ਰਹੇ ਨੇ, ਉਹਨਾਂ ਦਾ ਵੀ ਬਿਊਰੋ ਦੇ ਦਿੰਦੇ ਹਾਂ। ਜਿਹੜੇ ਸਾਨੂੰ ਨੈਕਸਟ ਜੁਆਇਨ ਕਰ ਰਹੇ ਨੇ ਉਹ ਹੈਗੇ ਨੇ ਜੀ ਤੁਫੈਲ ਨਿਆਜ਼ੀ ਜੀ ਦਾ ਨਾਮ ਲਿੱਤਾ, ਅਤੇ ਉਹਨਾਂ ਦੀ ਫੈਮਿਲੀ ਦੇ ਵਿੱਚੋਂ ਹੀ ਆ ਰਹੇ ਨੇ ਜੀ, ਤੁਫੈਲ ਨਿਆਜ਼ੀ ਦੇ ਫੈਮਿਲੀ ਦੇ ਵਿੱਚੋਂ ਹੀ ਅਸੀਂ ਆ ਰਹੇ ਨੇ। ਅਜ਼ੀਮ ਨਿਆਜ਼ੀ ਬਹੁਤ ਹੀ ਬਿਹਤਰੀਨ ਵਾਇਲਨ ਪਲੇਅਰ ਨੇ, ਔਰ ਅਸੀਂ ਸੋਚ ਰਹੇ ਹਾਂ ਕਿ ਕਿਉਂ ਨਾ ਮਿਊਜ਼ੀਸ਼ੀਅਨਸ ਨੂੰ ਵੀ ਇਹ ਪਲੈਟਫਾਰਮ ਦਿੱਤਾ ਜਾਵੇ, ਜਿਵੇਂ ਅਸੀਂ ਸ਼ਗੋਟੋ ਰੋਏ ਚੌਧਰੀ ਨੂੰ, ਮੇਰਾ ਭਰਾ ਹੈ, ਲਵ ਯੂ ਬ੍ਰਦਰ, ਆਲ ਦਾ ਵੇ ਫਰੋਮ ਕਲਕੱਤਾ, ਅਤੇ ਉਹਨਾਂ ਨੂੰ ਵੀ ਮੇਰਾ ਬਹੁਤ ਸਾਰਾ ਪਿਆਰ, ਕਿਉਂਕਿ ਐਸੇ ਫਨਕਾਰ ਜੁੜਦੇ ਨੇ, ਇੱਕ ਆਪਣਾ ਹੀ ਰਿਸ਼ਤਾ ਬਣ ਗਿਆ, ਮਤਲਬ ਭੈਣ ਭਰਾ ਮਿਲ ਗਏ ਨੇ, ਐਸੇ ਫੈਂਟੈਸਟਿਕ ਆਰਟਿਸਟ ਮਿਲ ਗਏ ਨੇ। ਅਤੇ ਇਹ ਅਗੈਨ ਬੈਕ ਟੂ ਹਿਮ ਕਿ ਇਹਨਾਂ ਨਾਲ ਅਸੀਂ ਵਾਇਲਨ, ਔਰ ਇਹਨਾਂ ਦਾ ਤੋਂ ਸੁਣ ਕੇ ਹੈਰਾਨ ਹੋ ਗਏ, ਜਦੋਂ ਇਹ ਐਸੀ ਐਸੀ ਕੰਪੋਜੀਸ਼ਨਸ ਵਜਾਉਂਦੇ ਕਲਾਸੀਕਲ ਤੋਂ ਲੈ ਕੇ ਬਾਲੀਵੁੱਡ ਤੋਂ ਲੈ ਕੇ, ਮਤਲਬ ਲਾਈਟ ਮਿਊਜ਼ਿਕ ਤੋਂ ਲੈ ਕੇ ਕਲਾਸੀਕਲ ਮਿਊਜ਼ਿਕ, ਸਾਰਿਆਂ 'ਚ ਮਾਹਿਰ ਨੇ। ਅਤੇ ਇਹਦੇ ਨਾਲ ਹੀ ਅਸੀਂ ਇੱਕ ਹੋਰ ਉਪਰਾਲਾ ਸ਼ੁਰੂ ਕੀਤਾ ਹੈ, ਤੇ ਗੁਰਬਾਣੀ ਵੀ ਸੁਰੀਲੇ ਤਰੀਕੇ ਦੀ ਲੈ ਕੇ ਆ ਰਹੇ ਹਾਂ ਜੀ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਵਸ ਹੈਗਾ ਨਵੰਬਰ 3 ਨੂੰ, ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ ਜਿਸ 'ਚ ਗੁਰਬਾਣੀ ਕੀਰਤਨ ਰਾਗਾਂ ਨੂੰ ਬਹੁਤ ਮਹਾਨਤਾ ਦਿੱਤੀ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ, ਅਤੇ ਉਹ 'ਚ ਉਹੀ ਰਾਗੀ ਜਿਹੜੇ ਰਾਗਾਂ 'ਚ ਜਿਹੜੇ ਮਹਾਰਥੀ ਜਿਹਨਾਂ ਨੂੰ ਕਿਹਾ ਜਾਂਦਾ, ਅਤੇ ਹੌਲੀ ਹੌਲੀ ਕਰਕੇ ਅਸੀਂ ਉਹ ਤੁਹਾਡੇ ਸਾਹਮਣੇ ਲੈ ਕੇ ਆਉਂਗੇ। ਅਤੇ ਇਸ ਪ੍ਰੋਗਰਾਮ ਨੂੰ ਜਿਹੜੇ ਹੋਸਟ ਕਰ ਰਹੇ ਨੇ ਉਹ ਨੇ ਭਾਈ ਭੁਪਿੰਦਰ ਸਿੰਘ ਪਾਰਸ, ਉਹ ਖੁਦ ਬਹੁਤ ਵੱਡੇ ਰਾਗੀ ਨੇ, ਬਹੁਤ ਵਧੀਆ ਔਰ ਕਲਾਸੀਕਲੀ ਟ੍ਰੇਨਡ ਨੇ। ਅਤੇ ਜੀ ਨਵੰਬਰ 3 ਨੂੰ ਹੋ ਰਿਹਾ ਇਹ ਹੈਗਾ ਜੀ 9 ਵਜੇ ਸਵੇਰੇ USA ਈਸਟਰਨ ਟਾਈਮ ਐਂਡ ਕੈਨੇਡਾ ਟਾਈਮ, 7:30 PM ਇੰਡੀਆ ਐਂਡ 2 PM UK। ਸੋ ਨਵੰਬਰ 3 ਨੂੰ ਆ ਰਿਹਾ ਜੀ ਇਹ ਪ੍ਰੋਗਰਾਮ, ਔਰ ਮੈਂ ਵਾਪਸ ਜਿਹੜੀ ਸਾਡੀ ਆਡੀਅੰਸ ਹੈ ਉਹਨਾਂ ਨੂੰ ਕਹਾਂ ਥੈਂਕ ਯੂ ਸੋ ਮਚ ਗਾਇਸ, ਤੁਸੀਂ ਇੰਨਾ ਸਾਰਾ ਪਿਆਰ ਔਰ ਆਪਣਾ ਆਸ਼ੀਰਵਾਦ ਦਿੰਦੇ ਹੋ ਸਾਨੂੰ। ਮਾਈ ਟੀ ਵੀ ਬਹੁਤ ਨਵਾਂ ਹੈ, ਅਸੀਂ ਵੀ ਬਹੁਤ ਨਵੇਂ ਹਾਂ, ਕਿਸੇ ਕਮੈਂਟ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹਾਂਗੇ, ਕੋਈ ਕਮੈਂਟ ਨਾ ਪੜਿਆ ਗਿਆ ਤਾਂ ਮਾਫੀ ਚਾਹਨਾ, ਹੌਲੀ ਹੌਲੀ ਪੜ੍ਹਨੇ ਸ਼ੁਰੂ ਕਰ ਦਾਂਗੇ। ਇਸੇ ਨੋਟ ਤੇ ਅਸੀਂ ਥੈਂਕ ਯੂ ਕਹਿੰਦੇ ਹਾਂ, ਸਤਿ ਸ਼੍ਰੀ ਅਕਾਲ, ਰੱਬ ਰੱਖਾ, ਮਿਲਦੇ ਹਾਂ 22 ਨੂੰ। ਸੋ ਜੀ ਅਸਤੇ ਲਾ ਵਿਸਤਾ, ਸਤਿ ਸ਼੍ਰੀ ਅਕਾਲ, ਅਲਵਿਦਾ। ਟਾਈਮ ਹੋ ਗਿਆ, ਕਿਆ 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 ਐਡਵਰਟਾਈਜ਼ਿੰਗ, ਪੈਸੇ ਵੀ ਚਾਹੀਏ। ਸੋ ਜੇਕਰ ਤੁਸੀਂ ਆਪਣੇ ਬਿਜ਼ਨਸ ਨੂੰ ਸਪੋਰਟ ਕਰਨਾ ਚਾਹੁੰਦੇ ਹੋ, ਪ੍ਰਮੋਟ ਕਰਨਾ ਚਾਹੁੰਦੇ ਹੋ, ਕੰਸੀਡਰ ਮਾਈ ਟੀਵੀ। ਇਫ ਯੂ ਆਰ ਨਿਊ ਸਿੰਗਰ, ਯੂ ਵਾਂਟ ਟੂ ਪ੍ਰਮੋਟ ਯੂਅਰ ਸੌਂਗ, ਕੰਸੀਡਰ ਮਾਈ ਟੀਵੀ, ਰਾਈਟ? ਸੋ ਲਓ ਜੀ, ਸਤਿ ਸ਼੍ਰੀ ਅਕਾਲ, ਅਲਵਿਦਾ। Virginia offers reliable and practical astrology solutions to all of life's problems. Confidentiality promise.
Hi, Deep Gill. I'm broker of Sky Realty. The reason we are so successful because client trust us. I've been doing this my whole life. My team is my wife, my office manager, and my agents. We look forward to earn your business, and we do speak your language. Thank you.